Good afternoon. ਪਹਿਲਾਂ ਤਾਂ ਡਾਕਟਰ ਮਹਿੰਦਰ ਸਿੰਘ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਫੈਸਿਲਿਟੇਟ ਕੀਤਾ ਹੈਗਾ ਇਸ ਕਨਵਰਸੇਸ਼ਨ ਨੂੰ। ਸਾਡੀ ਹੁਣ ਐਕਚੁਅਲੀ ਰਿਲੇਸ਼ਨਸ਼ਿਪ ਬਣੀ ਗਈ ਹੈ ਸਦਨ ਦੇ ਨਾਲ। ਸੋ ਉਸ ਰਿਲੇਸ਼ਨਸ਼ਿਪ ਵਿੱਚ ਭਾਈ ਸਾਹਿਬ ਦੇ ਜਿਹੜੇ ਨਾਟ ਸੋ ਵੈਲ ਨੋਨ ਐਲੀਮੈਂਟਸ ਨੇ ਔਰ ਮੇ ਬੀ ਵੈਲ ਨੋਨ ਤੋਂ ਇਲਾਵਾ ਸ਼ਾਇਦ ਛੁਪੇ ਹੋਏ ਨੇ। ਹੁਣ ਮੈਂ ਆਪ ਉਹਦੀ ਸਟੱਡੀ ਹੋਰ ਕਰ ਰਿਹਾ ਅਤੇ ਮੈਨੂੰ ਲੱਗਿਆ ਕੁਝ ਸ਼ੇਅਰ ਕਰਾਂ ਉਹਦੇ 'ਚੋਂ। ਸੋ ਇਹਨਾਂ ਨੂੰ ਫਿਰ ਕਿਹਾ ਕਿ ਇਸ ਵਾਰ ਉਹਨਾਂ ਦੇ ਜਿਹੜੇ ਇਤਿਹਾਸਿਕ ਪਰਪੇਖ ਤੋਂ ਜੋ ਉਹਨਾਂ ਨੇ ਪ੍ਰੈਜ਼ੈਂਟ ਕੀਤਾ ਉਹ ਸ਼ੇਅਰ ਕਰੀਏ। ਸੋ ਥੈਂਕ ਯੂ ਫॉर ਆਰਗੇਨਾਈਜ਼ਿੰਗ ਦਿਸ ਐਂਡ ਹੈਵਿੰਗ ਮੀ ਹੇਅਰ। ਐਂਡ ਡਾਕਟਰ ਰਵੇਲ ਸਿੰਘ ਉਹਨਾਂ ਦਾ ਜਿਹੜੇ ਤਾਂ ਉਹ ਐਕੈਡੈਮਿਕ ਲੈਵਲ 'ਤੇ ਕਿਤੇ ਜ਼ਿਆਦਾ ਇਹ ਮੈਂ ਤਾਂ ਇਹਦਾ ਸਟੂਡੈਂਟ ਵੀ ਨਹੀਂ ਕਹਿ ਸਕਦਾ ਆਪਣੇ ਆਪ ਨੂੰ, ਕਿਉਂਕਿ ਮੈਂ ਇਹਨੂੰ ਐਕੈਡੈਮਿਕਲੀ ਨਹੀਂ ਪੜ੍ਹਿਆ, ਬਟ ਪਿਛਲੇ 20 ਸਾਲਾਂ ਦੇ ਸਫ਼ਰ 'ਚ ਇਹਨਾਂ ਚੀਜ਼ਾਂ ਨੂੰ ਪੰਜਾਬੀ ਵਿੱਚ ਵੀ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ। ਸੋ ਆਈ ਵੁੱਡ ਸੇ ਕਿ ਉਸ ਨਜ਼ਰੀਏ ਤੋਂ ਜਿਹੜੇ ਤੁਸੀਂ ਰਿਸਪੌਂਸ ਦਿਓਗੇ, ਆਈ ਲੁੱਕ ਫਾਰਵਰਡ ਟੂ ਦੈਟ ਐਜ਼ ਵੈਲ। ਕਪਲ ਆਫ ਥਿੰਗਸ ਬਿਫੋਰ ਆਈ ਸਟਾਰਟ, ਕਿਉਂਕਿ ਇਹ ਟੌਪਿਕ ਡਿਫਰੈਂਟ ਹੈ। ਤੁਸੀਂ ਦੇਖਿਆ ਇੱਥੇ ਲਿਖਿਆ ਵੀ ਹੋਇਆ ਸਿੱਖੀ ਐਂਡ ਹਿਸਟਰੀ ਭਾਈ ਵੀਰ ਸਿੰਘ's perspective। ਸੋ ਇਹ ਕਿਉਂ ਕਰ ਰਿਹਾ ਮੈਂ, ਉਹਦੇ 'ਚ ਮੈਨੂੰ ਨਾ ਥੋੜ੍ਹੀ ਜਿਹੀ ਆਪਣੀ ਜਰਨੀ ਵੀ ਦੱਸਣੀ ਪੈਣੀ ਹੈ। ਐਂਡ ਮੈਂ ਸ਼ੁਰੂ ਵਿੱਚ ਅੰਗਰੇਜ਼ੀ ਪੰਜਾਬੀ ਮਿਕਸ ਕਰ ਰਿਹਾ ਅਤੇ ਸੈਕਿੰਡ ਪੁਆਇੰਟ ਵਿੱਚ ਮੈਂ ਦੱਸ ਦਾਂਗਾ ਫਿਰ ਮੈਂ ਅੰਗਰੇਜ਼ੀ 'ਚ ਕਿਉਂ ਕਰ ਰਿਹਾ ਜਾਂ ਹਾਂਜੀ ਨਹੀਂ, ਬਟ ਆਲ ਟੈਲ ਯੂ ਵਾਈ ਆਮ ਆਲਸੋ ਡੂਇੰਗ ਇਟ, ਕਿਉਂਕਿ ਥੋੜ੍ਹੇ ਤੁਸੀਂ ਛੋ ਵੀ ਦਿੱਤਾ ਉਸ ਗੱਲ ਨੂੰ ਅੱਜ ਥੋੜ੍ਹਾ ਜਿਹਾ, ਕਿਉਂਕਿ ਕਈ ਵਾਰ ਇਹ ਮੁੱਦਾ ਬਣ ਜਾਂਦਾ। ਸੋ ਪਲੀਜ਼ ਮੈਂ ਪਹਿਲਾਂ ਹੀ ਤੁਹਾਡੇ ਕੋਲੋਂ ਗੁਸਤਾਖੀ ਦੀ ਮਾਫੀ ਚਾਹੁੰਦਾ। ਦੇਰ ਇਜ਼ ਅ ਰੀਜ਼ਨ ਮੈਂ ਉਹਦੇ 'ਚ ਕਿਉਂ ਅੰਗਰੇਜ਼ੀ ਵੀ ਪਾ ਰਿਹਾ। ਸੋ ਪਹਿਲੀ ਗੱਲ ਹੈ ਕਿ ਜਿਹੜੀ ਮੇਰੀ ਜਰਨੀ ਹੈਗੀ ਹੈ ਸਿੱਖ ਇਤਿਹਾਸ ਦੀ, ਸਿੱਖੀ ਦੀ ਰੈਦਰ, it started out as a lay person, primarily in English. My first language was Hindi. ਮੈਂ ਪਾਠ ਵੀ ਹਿੰਦੀ ਦੇ ਗੁਟਕਿਆਂ ਤੋਂ ਹੀ ਸਿੱਖਿਆ। ਅੰਗਰੇਜ਼ੀ ਦਾ ਜਿਵੇਂ ਤੁਹਾਨੂੰ ਪਤਾ ਸਕੂਲਾਂ ਜਿਵੇਂ ਪੜ੍ਹਾਈ ਜਾਂਦੀ ਸੀ ਉਹ ਅਸੀਂ ਵੀ ਸਿੱਖ ਲਈ। ਸੋ 12ਵੀਂ ਤੱਕ ਮੇਰਾ 12 ਸਾਲ ਦੀ ਉਮਰ ਤੱਕ ਇੱਦਾਂ ਰਿਹਾ, 9th grade ਤੱਕ। ਐਂਡ ਦੈਨ ਮਾਈ ਲੈਂਗੁਏਜ ਬਿਕੇਮ ਵਿਦਿਨ ਅ ਈਅਰ ਇੰਗਲਿਸ਼। ਸੋ ਜਿਹੜਾ ਨੌਨ ਕਰਿਕੂਲਮ ਬੁੱਕਸ ਨੂੰ ਪੜ੍ਹਨਾ ਨਾ ਉਹ ਮੈਂ ਅੰਗਰੇਜ਼ੀ 'ਚ ਕੀਤਾ। From the age of 13 till now, it's continuing. So, when I started reading Sikh history or Sikh books at large, I also went through my own journeys of मैं उत्थे Western understandings लईयां, the Ernest Carr बहुत बड़ा historian बनया गया, वो angle की है history दा। Then while I was doing my aerospace engineering, फिर मैं ਜਿਹੜੀਆਂ ਹਿਸਟਰੀ ਦੀਆਂ ਕਾਲਜ ਵਿੱਚ ਕਲਾਸਿਸ ਨੇ ਉਹ ਲਈਆਂ ਫॉर ਫਨ। ਯੂ ਡਿਸਕਵਰ ਕਿ ਕਿਹੜੇ ਨਜ਼ਰੀਏ ਤੋਂ ਕੌਣ ਕੀ ਲਿਖ ਰਿਹਾ, ਉਹ ਤੁਹਾਡਾ ਬਾਅਦ 'ਚ ਡਿਵੈਲਪ ਹੁੰਦਾ। ਪਹਿਲਾਂ ਤਾਂ ਤੁਹਾਨੂੰ ਸਮ ਮੈਥਡਸ ਹੀ ਦੇਖਣੇ ਹੁੰਦੇ ਨੇ, ਬਿਕਾਜ਼ ਆਈ ਵਾਜ਼ ਆਲਰੇਡੀ ਗੈਟਿੰਗ ਟ੍ਰੇਨਡ ਇਨ ਮੈਥਡਸ ਐਜ਼ ਐਨ ਐਰੋਸਪੇਸ ਇੰਜੀਨੀਅਰ। ਐਂਡ ਦੈਨ ਵਟ ਆਈ ਰੀਅਲਾਈਜ਼ਡ 96 onwards, 95 ਮੋਸਟ ਲਾਈਕਲੀ ਮੈਂ ਜੇ ਕੈਂਸਸ ਵਿੱਚ ਹੀ ਸੀਗਾ, ਕਿ ਜਿਹੜੇ ਸਾਡੇ ਸਰੋਤ ਨੇ ਨਾ ਹਿਸਟਰੀ ਦੇ ਸੋਰਸਿਸ ਨੇ, ਉਹ ਤਾਂ ਪੰਜਾਬੀ ਵਿੱਚ ਵੀ ਹੈ ਨਹੀਂ ਐਕਚੁਅਲੀ, ਜਿਹੜੇ ਜਿਨ੍ਹਾਂ ਨੂੰ ਅਸੀਂ ਪ੍ਰਾਇਮਰੀ ਜਾਂ ਸੈਕੰਡਰੀ ਆਖ ਸਕਦੇ ਹਾਂ। ਉਹ ਤਾਂ ਫਾਰਸੀ ਦੇ ਹਿਸਟਰੀ ਦੇ ਜਾਂ ਬ੍ਰਜ ਵਿੱਚ ਨੇ, ਫਾਰਸੀ ਜਾਂ ਬ੍ਰਜ। ਬਾਅਦ ਵਿੱਚ ਜਦੋਂ ਗੁਰਮੁਖੀ ਸਕ੍ਰਿਪਟ ਵੀ ਵਰਤ ਰਹੇ ਨੇ, ਈਵਨ ਦੈਨ ਦੇ ਆਰ ਰਿਟਨ ਪ੍ਰਾਇਮਰੀਲੀ ਇਨ ਬ੍ਰਜ। ਐਂਡ ਮਚ ਲੇਟਰ at the end of early 19th century, you are beginning to see the Punjabi language introduction. ਸੋ ਉਹ ਲੈਂਗੁਏਜ ਵੀ ਪੜ੍ਹਨੀ ਪਊ। ਉਹਦੇ ਲਈ ਫਿਰ ਮੈਂ ਪਹਿਲਾਂ ਪੰਜਾਬੀ ਪੜ੍ਹੀ, ਕਿਉਂਕਿ ਉਹ ਜਿਹੜੇ ਫਾਰਸੀ ਦੇ ਲਕਮ ਸੀ ਉਹਦੀ ਇੱਕ ਅੱਧੀ ਕਿਤਾਬ ਆਈ ਸੀ ਅਜੇ, ਬਹੁਤ ਰਫ ਕੰਮ ਆਏ ਸੀ ਜਿਵੇਂ ਡਾਕਟਰ ਗੱਡਾ ਸਿੰਘ ਨੇ ਕੰਪਾਈਲ ਕਰਕੇ ਲਿਖਦੇ ਸੀ। ਸੋ ਆਈ ਵੈਂਟ ਥਰੂ ਦੈਟ। ਦੈਨ ਫਿਰ ਮੈਂ ਪੰਜਾਬੀ ਵੱਲ ਗਿਆ ਕਿ ਪੰਜਾਬੀ 'ਚ ਇਹਨਾਂ ਨੂੰ ਪੜ੍ਹਾਂ। ਫਿਰ ਮੈਂ ਉਹਦੇ 'ਚ ਭਾਈ ਵੀਰ ਸਿੰਘ ਨੂੰ ਵੀ ਪੜ੍ਹਿਆ, ਅਤੇ ਜਦ ਮੈਂ ਉਹਨਾਂ ਦਿਨਾਂ ਵਿੱਚ ਫੋਰ ਐਗਜ਼ਾਮਪਲ ਚਮਤਕਾਰਸ ਪੜ੍ਹਨੇ ਸ਼ੁਰੂ ਕੀਤੇ ਜਾਂ ਨਾਵਲਸ ਪੜ੍ਹਨੀਆਂ ਸ਼ੁਰੂ ਕੀਤੀਆਂ। And I was coming from a very Descartesian bent. Everything has to be logical, everything has to be chronological, everything has to have a citation. वो सारा disperse हो गया उस वेले जाके, and then I realized कि when I even read the postmodernist Punjabi authors like Sardar Harinder Singh Mehboob, whatever one may think of it, मैं उधर वाल नहीं जा रहा, मैं तो जा रहा कि क्यों कम केड़ा आ रहा सी उन्हां दिनां 'ਚ। ਮੈਂ ਉਹਨਾਂ ਦੀ ਸਹਿਜੇ ਰਚਿਓ ਖਾਲਸਾ ਲੈ ਲਈ ਅਤੇ ਡਿਕਸ਼ਨਰੀ ਲੈ ਕੇ ਬੈਠਾ ਰਹਾਂ, ਮੈਨੂੰ ਤਾਂ ਸਮਝ ਹੀ ਨਾ ਆਵੇ। ਉਹਦੀ ਇੰਟਰੋਡਕਸ਼ਨ ਮੈਨੂੰ ਅੱਜ ਵੀ ਨਹੀਂ ਸਮਝ ਆਉਂਦੀ। ਫਿਰ ਮੈਂ ਉਹਨਾਂ ਕੋਲ ਗਿਆ ਅਤੇ ਉਹਨਾਂ ਕੋਲ ਮੈਂ ਬੈਠਾ ਰਿਹਾ ਕਈ ਦਿਨ ਜਾ ਕੇ ਗੜਦੀਵਾਲਾ 'ਚ। ਫਿਰ ਉਹਨਾਂ ਨੇ ਮੈਨੂੰ ਫਰੇਮਿੰਗ ਦਿੱਤੀ ਜਿਹੜੀ ਮੈਨੂੰ ਸਮਝ ਆਵੇ।
फिर मैं उन्होंने मैंने कहा कि तू पहला चौथी किताब पढ़, सब तो सौखी हो समझण लई, कलगियां वाला नीले वाला जिहड़ा 10वें पातशाह दी है. Then I read the whole book and I understood somewhat. So वो भी जर्नीज कीतियां. फिर obviously English and Punjabi ਵਿੱਚ ਜਿਹੜੀਆਂ reference books ਆਈਆਂ ਨੇ ਉਹ ਪੜ੍ਹੀਆਂ ਨੇ. And I went through this conversation ਜਿੱਥੇ ਮੈਂ ਸੁਣਿਆ ਆਪ ਕੋਈ ਕਹਿੰਦਾ ਜੀ ਇਹ ਤਾਂ ਲੌਜੀਕਲੀ ਹੈ ਨਹੀਂ, ਸਿੱਖਾਂ ਦੇ ਵਿੱਚ ਐਕੈਡੈਮਿਕ ਨਜ਼ਰੀਏ 'ਚ ਨਹੀਂ ਮੈਂ ਕਹਿ ਰਿਹਾ, ਕੋਈ ਕਹਿੰਦਾ ਜੀ ਇਹ ਤਾਂ ਐਵੇਂ ਬੜਾ ਮਿਸ਼ਨਰੀ ਸਟਾਈਲ ਆ, ਇਹ ਤਾਂ ਬੜਾ ਕਥਾ ਸਟਾਈਲ ਆ. And I would participate in some of those conversations, but ਪਿਛਲੇ 15 ਸਾਲ 'ਚ ਮੈਂ ਉਹਦੇ 'ਚ ਪਾਰਟੀਸਿਪੇਟ ਕਰਨਾ ਬੰਦ ਕਰਤਾ ਕਿ ਯਾਰ ਮੈਂ ਪੜ੍ਹਿਆ ਤਾਂ ਕੁਛ ਹੈ ਨਹੀਂ ਓਰੀਜਨਲ ਫਾਰਮ ਵਿੱਚ, ਮੈਂ ਕੀ ਬੋਲੀ ਜਾਂਦਾ ਹਾਂ, ਨਾ ਮੈਂ ਉਸ ਫਰੇਮਿੰਗ ਨੂੰ ਸਮਝਿਆ ਅਜੇ. ਈਵਨ Cornel West ਨੂੰ if you want to read today, it doesn't make sense. So there's a Cornel West reader because you don't understand his language, his vocabulary. ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਮੁਹਾਵਰਾ ਕੀ ਹੈ ਗੱਲ ਕਰਨ ਦਾ, ਕਿਸ ਸੰਦਰਭ ਵਿੱਚ ਗੱਲ ਹੋ ਰਹੀ ਹੈ. ਸੋ ਉਸ ਜਰਨੀਜ਼ ਵਿੱਚ I realized that at some point I need to get better on my whole historical journey, which I just shared with you. And then in last couple of years, rather last 10 years, मैं notice किया कि भाई वीर सिंह ने इन्हू किस तरह लिया. So मैं पढ़िया सी बड़े चिर पहला when I started, I remember maybe 25 साल पहला, but for preparing for this lecture, I went back to his framing. So I'm not going to discuss any historical account. I want to understand his framing. And I was ਪਹਿਲਾਂ ਮੈਂ ਪੜ੍ਹੀ ਸੀਗੀ ਜਿਵੇਂ ਆਮ ਕਿਤਾਬ ਮੈਂ ਪੜ੍ਹਦਾ ਸੀ, ਥੋੜ੍ਹਾ ਬਹੁਤ ਸਮਝਣ ਲਈ. I'm one of those nerds who like to read preface, forward, ਸਾਰਾ ਕੁਛ ਹੀ, ਕਿਉਂਕਿ ਉੱਥੋਂ ਫਰੇਮਿੰਗ ਦਾ ਬਹੁਤ ਪਤਾ ਲੱਗਦਾ. For this part then, ਫਿਰ ਮੈਂ ਕਿਹਾ let me try to do this topic, and that's how I'm sharing with you his framing. What is his understanding, what he knew, and then how did he frame Sikh history in the context of Indic and Western history. So that's the first part. मैं लंबा दस्या क्योंकि जरूरी है दसना. Second, ये framing ਦੇ ਵਿੱਚ ਹੁਣ ਕਿਹੜੀ ਗੱਲ ਆਏਗੀ, last 20 years I've been involved for 22 years with Sikh Research Institute. ਉਸ ਤੋਂ ਪਹਿਲਾਂ ਮੈਂ ਇੱਕ ਫਤਿਹ ਆਰਗੇਨਾਈਜੇਸ਼ਨ ਸੀਗੀ, ਫੈਲੋਸ਼ਿਪ ਆਫ ਐਕਟਿਵਿਸਟ ਟੂ ਐਮਬ੍ਰੇਸ ਹਿਊਮੈਨਿਟੀ, 5 ਸਾਲ ਉਹਦੇ ਨਾਲ ਰਿਹਾ. ਉਸ ਤੋਂ ਪਹਿਲਾਂ 5 ਸਾਲ US ਕੈਨੇਡਾ ਵਿੱਚ I was part of Sikh activist network, Sikh network actually ਕਿਹਾ ਜਾਂਦਾ ਸੀ ਉਹਨੂੰ. And we were looking into how do you transfer the knowledges in English. Translation work ਤਾਂ ਹੋ ਹੀ ਰਹੇ ਨੇ, you can, ਉਹ secondary ਗੱਲ ਹੁੰਦੀ ਹੈ ਕਿੰਨਾ ਚੰਗਾ, but primary ਹੁੰਦਾ ਕਿ knowledge transfer ਨਹੀਂ ਹੋ ਰਿਹਾ. So in that knowledge transfer, in last 15 years or so, even at Sikh Research Institute, I was part of a group. We had to come up with what constitutes Gurmat, which means what is Sikhi essentially, ਜਿਹਨੂੰ ਅਸੀਂ ਗੁਰਮਤ ਆਖਦੇ ਹਾਂ. ਉਹਦੇ ਵਿੱਚ we came up with a model, and the model was that nothing compares to the Bani, the utterances, literally the voice, ਜਿਹਨੂੰ ਬਾਣੀ ਕਿਹਾ ਜਾਂਦਾ. And then secondarily there is history, and the third comes the codification of lifestyle, what we call Rahat. And ਉਹਦੀ intersectionality ਜਿੱਥੇ ਆ ਉੱਥੇ ਅਸੀਂ ਕਹਿ ਸਕਦੇ ਹਾਂ this is a Sikh opinion. It cannot be just philosophical, it cannot be just historical, and it has to make sense today, And it's very interesting. So for English which is karke bhi gal kar rahe, because knowledge transfer even in India, whether you like it or not, वो अंग्रेजी च हो रहा. This is a global language. मैंने याद है एक बार मैं डॉक्टर गुलवंत सिंह ਨੂੰ ਮਿਲਿਆ ਤੇ ਡਾਕਟਰ ਗੁਲਵੰਤ ਸਿੰਘ ਗਰੇਵਾਲ ਨੂੰ ਵੀ, ਦੋਨੋਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਹੁੰਦੇ ਸੀ, ਇੱਕ ਪਬਲੀਕੇਸ਼ਨ ਬਿਊਰੋ ਦੇ ਇੰਚਾਰਜ ਸੀ, ਇੱਕ ਫਾਰਸੀ ਦੇ ਪ੍ਰੋਫੈਸਰ ਸੀ. ਤੇ ਉਹਨਾਂ ਦੀ ਕਨਵਰਸੇਸ਼ਨ ਮੈਨੂੰ ਅੰਗਰੇਜ਼ੀ 'ਚ ਹੀ ਕਹਿੰਦੇ ਹੋਏ ਇੱਕ ਦਿਨ, this was late 90s ਦੀ ਗੱਲ ਆ, 98 ਸ਼ਾਇਦ, ਕਹਿੰਦੇ whether we like it or not, English is now the commercial language of the world. We better figure out how to talk in it. So this is not about putting down Punjabi or Hindi or any other language. ਸਾਡਾ ਤਾਂ ਸਾਰਾ ਲਿਟਰੇਚਰ ਪੁਰਾਣਾ ਹੀ, ਤੁਸੀਂ ਦੱਸ ਰਹੇ ਸੀਗੇ ਕਿ ਹਾਏ ਬ੍ਰਜ ਵਿੱਚ ਤੇ ਫਾਰਸੀ 'ਚ, ਫਿਰ ਪੰਜਾਬੀ 'ਚ ਆਇਆ, ਫਿਰ ਹੁਣ ਅੰਗਰੇਜ਼ੀ 'ਚ ਵੀ ਆ ਗਏ. ਜੋ ਡਾਕਟਰ ਗੰਡਾ ਸਿੰਘ ਦੀ ਵੀ ਤੁਸੀਂ ਗੱਲ ਕੀਤੀ, ਤੇ ਉਹਨਾਂ ਨੇ ਵੀ ਚੀਜ਼ਾਂ ਕੀਤੀਆਂ ਨੇ ਤੇ ਹੋਰਾਂ ਨੇ ਵੀ. So this is why English is important. But it has to utilize ਜੋ ਸਿੱਖ ਸਰੋਤ ਨੇ ਉਹਨਾਂ ਦੇ ਕੰਟੈਕਸਟ ਵਿੱਚ ਉਹਨੂੰ ਅੰਗਰੇਜ਼ੀ 'ਚ ਕਿਵੇਂ ਦੱਸਿਆ ਜਾਵੇ. So that's why I mix it. ਪਹਿਲਾਂ ਤਾਂ ਮੈਂ ਇਹਨੂੰ ਮਿਕਸ ਕਰਦਾ ਸੀਗਾ ਫॉर ਆਪਣੀ, ਤੁਸੀਂ ਕਹ ਲਓ colloquial ਅੰਡਰਸਟੈਂਡਿੰਗ ਲਈ, ਅੱਜ ਕੱਲ੍ਹ ਦਾ ਸਮਾਜ ਦੇ ਵਿੱਚ ਕਿਵੇਂ ਵਰਤੀ ਜਾ. ਬਟ ਹੁਣ ਜੇ ਸਮਝਾਉਣਾ ਹੈਗਾ ਤੇ ਗਲੋਬਲੀ ਵੀ ਇਹਨੂੰ ਦੱਸਣਾ, ਬਿਕੋਜ਼ ਦੇਰ ਇਜ਼ ਲੋਟ ਆਫ ਇੰਟਰਸਟ ਅਬਾਊਟ ਸਿੱਖਸ. ਬਟ
most of the sources they don't know how to take them. So there is an audience ਤੁਸੀਂ ਬੈਠੇ ਹੋ, ਮੈਂ ਤੁਹਾਨੂੰ ਵੀ ਸਮਝਾਉਣਾ ਹੋ ਰਿਹਾ, but ਇਹਨੂੰ ਮੈਂ for a record I want to do it lot of it in English as well, because this is firstly for all of you, ਜਿਹੜੇ Sikhs ਨੇ ਜਾਂ seekers ਨੇ. You don't have to be a Sikh. You can be a seeker and wanting to know many things. Jigyasu ਜਿਹਨੂੰ ਕਹਿੰਦੇ ਆਪਾਂ. Second is those who are studying the Sikhs. They don't have to be a Sikh. But many are students of Sikhi and have become academics and are writing about Sikhs, and we are getting in trouble from their writings because they do not rely on Sikh sources. मैं नहीं कह रहा कि सिर्फ Sikh sources देखो, but उन्हों ਨੂੰ देखना ਤਾਂ बहुत लाजमी है ना. So I'm going to, that's why I focus in English as well. But मैं जिथे important words ने जिन्ना दी कोई सिद्धी translation नहीं मिलती हिंदुस्तानी परंपरा विच या Sikh स्रोतां विच, फिर मैं वो लफ्ज़ भी वरतांगा. ठीक है जी. So those are my two submissions to you कि मेरी अपनी जर्नी विच मैं की देखा, तो दूसरा अंग्रेजी क्यों जरूरी है ਉਹਦੀ करनी नॉलेज ट्रांसफर ਦੇ ਲੈਵਲ ਤੇ. सो पहली गल ਇਹਦੇ 'ਚ ਹੈ कि मैं इस this conversations basis is the first volume जो भाई वीर सिंह ने आप लिखिਆ ਹੈਗਾ, ਜਿਹਦਾ ਫਾਰਵਰਡ ਆਫ ਕਵੀ ਚੂੜਾਮਣੀ ਅਸੀਂ ਪੰਜਾਬੀ 'ਚ ਆਖਦੇ ਆ ਭਾਈ ਸੰਤੋਖ ਸਿੰਘ, ਤੇ ਉਹਨਾਂ ਦਾ ਜਿਹੜੀ ਗੁਰਪ੍ਰਤਾਪ ਸੂਰਜ ਗ੍ਰੰਥ ਹੈਗਾ, ਦਿਸ ਇਜ਼ ਨਾਟ ਅ ਡਿਸਕਸ਼ਨ ਔਨ ਦੈਟ. ਉਹਦਾ ਲੇਕਿਨ ਜਿਹੜਾ ਫਾਰਵਰਡ ਆ ਫਸਟ ਵੋਲਿਊਮ ਵਿੱਚ, ਪੂਰਾ ਵੋਲਿਊਮ ਹੀ ਉਹਨਾਂ ਨੇ ਉਹਦਾ ਕੰਟੈਕਸਟ ਦਿੱਤਾ ਪਹਿਲਾਂ ਤਾਂ. ਸੋ ਆਈ ਡੋਂਟ ਨੋ ਜਿਹੜੇ ਉਸ ਗ੍ਰੰਥ ਨੂੰ ਡਿਸਕਸ ਕਰਦੇ ਨੇ ਕਦੇ ਉਹਨਾਂ ਨੇ ਉਹ ਪੜ੍ਹਿਆ ਵੀ ਹੈ ਕਿ ਨਹੀਂ. ਉਹਦੇ ਵਿੱਚ ਪੇजेस 27 through 83 ਮੁਖਬੰਦ ਹੈਗਾ, ਉਹਦੀ ਬੇਸ ਤੇ ਮੈਂ ਗੱਲ ਕਰ ਰਿਹਾ ਐਂਡ ਨਥਿੰਗ ਐਲਸ. So I'm making it very clear because we are trying to understand Bhai Vir Singh's perspective on Sikh history, right? History and then within Sikh history. So this is based on that, how I've gathered जो उन्होंने लिखा, ते उन्होंने मैं एक level ते present करने की कोशिश कर रहा हूँ. So ਉਹਦੇ 'ਚ ਪਹਿਲੀ ਗੱਲ, the first supposition he has is, or statement rather is, कि Sikh ईमान निरा इतिहास आश्रित नहीं. That's his first statement. This we all must understand, that Sikh faith is not dependent on only history. This will change the way you think about Sikh history, what is important or not. Because a lot of people, my perspective is, history is essential for inspiration, but it is not catalytic in Sikhi. एक तो बगैर तो ਅਸੀਂ ਮਰ ਜਾਾਂਗੇ, but ਦੂਸਰੇ ਤੋਂ ਬਗੈਰ ਮਰਾਂਗੇ ਨਹੀਂ, but ਸ਼ਾਇਦ ਕਈ inspirations ਨਾ ਮਿਲ ਪਾਣ. ਉਸ ਤਰ੍ਹਾਂ ਦੀ ਕੁਛ ਗੱਲ ਹੈ, ਨਾਲ ਐਕਸਪਲੇਨ ਔਨ ਦਾ ਵੇ ਹਾਊ ਹੀ ਹੈਜ਼ ਰਿਟਨ ਇਸ. ਸੋ ਉਹਦੀ ਮੈਂ ਸਮਰੀ ਕੀਤੀ ਹੈ ਥੋੜ੍ਹੀ ਜਿਹੀ ਕਿ ਜਿਹੜੀ ਨੀਂਹ ਹੈਗੀ ਨਾ ਸਿੱਖੀ ਦੀ, ਉਹ ਦੈਵੀ ਗਿਆਨ ਤੇ ਆ. ਦੈਟਸ ਹਿਸ ਫਰੇਜ਼, ਦੈਵੀ ਗਿਆਨ, ਡਿਵਾਈਨ ਵਿਜ਼ਡਮ. ਦ ਫਾਊਂਡੇਸ਼ਨ ਆਫ ਸਿੱਖੀ ਇਜ਼ ਔਨ ਡਿਵਾਈਨ ਵਿਜ਼ਡਮ, ਦੈਵੀ ਗਿਆਨ, ਐਂਡ ਦ ਐਕਸਪੀਰੀਅੰਸ ਆਫ ਦ ਵਨ ਬੇਸਡ ਆਨ ਦੈਟ. ਐਕਸਪੀਰੀਅੰਸ ਆਫ ਇੱਕ ਓਂਕਾਰ ਅਸੀਂ ਸਿੱਖ ਟ੍ਰੈਡੀਸ਼ਨ 'ਚ ਕਹਿ ਦਿੰਦੇ ਹਾਂ, ਬਟ ਐਕਸਪੀਰੀਅੰਸ ਆਫ the one force which is creative and pervasive everywhere. So this is why doesn't matter how important, how critical any episode is, it cannot replace that, including episodes, divas or din or event in the life of any guru. So मैं counter नहीं कर रहा उस गल, but foundation दस रहा. This is how you will see कि Sikhi cannot be presented in the way we present other world traditions or other world literature of religious traditions, क्योंकि साडी डिपेंडेंसी इतिहास ते नहीं है, किसी भी एक पर्टिकुलर इतिहासिक तथ्य या पहलू ते नहीं है, वो बाणी ते है ਜਿਹੜਾ दैवी ज्ञान दिंदी है, डिवाइन विजडम दिंदी है. सैकेंड गल, ਹੁਣ ਇਹ ਗੱਲ ਇਹਦਾ ਇੱਕ ਐਗਜ਼ਾਮਪਲ ਉਹਨਾਂ ਨੇ ਬੜਾ ਵਧੀਆ ਦਿੱਤਾ, ਮੈਂ ਉਹਨੂੰ ਇੱਥੇ ਥੋੜ੍ਹਾ ਜਿਹਾ ਦੱਸਦਾ. ਉਹ ਕਹਿੰਦੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਜੋਤੀ ਜੋਤ ਦੀ ਸਾਖੀ ਸੁਣੀ ਹੋਣੀ ਹੈ, ਹਾਊ ਦ ਲਾਸਟ thing we know of Guru Nanak on this earth. You know what happened, ਤੁਸੀਂ ਇੱਥੇ ਕਰਤਾਰਪੁਰ ਸਾਹਿਬ ਗਏ ਹੋ, ਜੇ ਨਹੀਂ ਗਏ ਸਾਖੀ ਤਾਂ ਸੁਣੀ ਆ, ਚਾਦਰ ਦੇ ਥੱਲੇ ਫੁੱਲ ਮਿਲੇ. ਹੁਣ ਗੱਲ ਉਹ ਇਹ ਕਹਿ ਰਹੇ ਨੇ ਉਹਦੇ 'ਚ, if you believe this ਸਾਖੀ, it will not disturb your faith. But if you don't believe it, the faith still stands. This is the point. And our debate, and I have been part of those debates, whether you believe, sometimes it sounds like a miracle or extraordinary thing. The debate is not about that, whether you believe it or not. It will not change any element of the divine wisdom that we get. ਇਸ ਤਰ੍ਹਾਂ ਇਹਨੂੰ ਥੋੜਾ nuanced ਕਰਕੇ ਸਾਨੂੰ ਸਮਝਣਾ ਪੈਣਾ ਇਸ context ਨੂੰ.
ਸੋ ਵਾਈ ਗੋ ਆਫਟਰ ਪੀਪਲ ਜੇ ਨਹੀਂ ਬਿਲੀਵ ਕੋਈ ਕਰਦਾ, ਹੈ ਨਾ। ਫਿਰ ਮੈਂ ਅੱਗੇ ਗੱਲ ਕਰਾਂਗੇ ਇਹਦੀ ਹੋਰ ਵੀ ਜਾ ਕੇ। ਸੋ ਬੇਸਿਕਲੀ ਬਾਣੀ ਦਾ ਪਰਪਸ ਕੀ ਸੀ, ਉਹਦੇ 'ਚ ਪ੍ਰਗਾਸ ਕਰਨਾ ਸੀ। ਉਹਨੇ ਵਰਡ ਨਾਲ ਸਿੱਖ ਪਰੰਪਰਾਵਾਂ ਨੇ ਬਹੁਤ ਯੂਜ਼ ਕੀਤਾ ਅਰਲੀ ਡੇਜ਼ ਵਿੱਚ। ਅੱਜ ਕੱਲ੍ਹ ਅਸੀਂ ਘੱਟ ਯੂਜ਼ ਕਰਦੇ ਹਾਂ। ਅਸੀਂ ਇਲੂਮੀਨੇਸ਼ਨ ਭਾਲ ਹੀ ਨਹੀਂ ਰਹੇ, ਕਿਉਂਕਿ ਅੱਜ ਕੱਲ੍ਹ ਅਸੀਂ ਤਾਂ ਉਹ 'ਤੇ ਇੱਕ ਬਹਿਸ ਭਾਲ ਰਹੇ। ਯੂ ਨੋ ਈਵਨ ਆਈ ਵਾਜ਼ ਰੀਡਿੰਗ, ਜਿਹੜਾ ਹਿਸਟੋਰੀਕਲ ਟੈਕਸਟ ਪਹਿਲਾ ਮੰਨਿਆ ਜਾਂਦਾ ਹੈਗਾ 10ਵੇਂ ਪਾਤਸ਼ਾਹ ਦੇ ਵੇਲੇ ਲਿਖਿਆ ਗਿਆ ਅਤੇ ਉਹਨਾਂ ਦੇ ਜੋਤੀ ਜੋ ਸਮਾਨ ਤੋਂ ਬਾਅਦ ਪਬਲਿਸ਼ ਹੋ ਗਿਆ, ਸ੍ਰੀ ਗੁਰਸੋਭਾ, ਉਹਦਾ ਪਹਿਲਾ ਚੈਪਟਰ, ਦੂਸਰਾ ਚੈਪਟਰ, ਤੀਸਰਾ ਚੈਪਟਰ, ਦੇਰ ਇਜ਼ ਅ ਫਰੇਜ਼ ਦਾ ਲਾਸਟ ਵਰਡ ਇਜ਼ ਪ੍ਰਗਾਸ। ਉਹ ਅਪਰੋਚ ਦੇਖੋ ਕਿਵੇਂ ਆ ਗਈ ਸੀ ਇਹ ਗੱਲਾਂ, ਬਿਕੋਜ਼ ਬਾਣੀ ਨੇ ਸਾਨੂੰ ਪ੍ਰਗਾਸ ਦੇਣਾ। So our purpose had been the illumination, according to Bhai Vir Singh, which I agree with as well, because illumination of Bani was the same purpose back then and it is the same purpose now. History's purpose keeps changing. It might be for evidence, to prove a point, to end a debate. It's not to illuminate. ਅਗਲੀ ਗੱਲ, ਸੋ ਸਿੱਖੀ essentially ਇਹਦੇ 'ਚੋਂ ਨਿਕਲਦਾ ਹੈ ਕਿ ਸਿੱਖੀ is not dependent on any history or any historical account. History is again, if I have to explain this in contemporary way, you can say history is a fraction of knowledge, but not the knowledge itself or the complete knowledge based on Sikh paradigm of Bani. So ਇਹ ਗੱਲ ਬਹੁਤ ਸਮਝਣੀ ਜ਼ਰੂਰੀ ਹੈ। ਇਸ ਕਰਕੇ ਹਿਸਟਰੀ ਪਿਓਰ ਐਪਿਸਟੀਮ ਨਹੀਂ ਹੋ ਸਕਦੀ, ਜਿਹਨੂੰ ਅਸੀਂ ਕਹਿੰਦੇ ਹਾਂ ਅੱਜ ਕੱਲ੍ਹ ਐਕੈਡੈਮਿਕਲੀ ਵੀ। ਓਕੇ, ਇਹਦੇ ਬਾਰੇ ਉਹਨਾਂ ਨੇ ਨਾ ਇੱਕ ਲਾਈਨ ਲਿਖੀ ਹੈ, ਮੈਂ ਉਹਨੂੰ ਡਾਇਰੈਕਟਲੀ ਕੋਟ ਕੀਤਾ। ਇਨ ਸਿੱਖ ਕੌਨਟੈਕਸਟ ਹਿਸਟਰੀ ਹੋਲਡਸ ਅ ਸਟੇਟਸ ਲੋਅਰ ਦੈਨ ਗੁਰਬਾਣੀ ਐਂਡ ਗੁਰੂਜ਼ ਹੁਕਮ। ਸਿੱਖੀ ਦੇ ਵਿੱਚ ਬਾਣੀ ਤੇ ਜਿਹੜੇ ਹੁਕਮ ਨੇ ਗੁਰੂ ਦੇ, ਉਸ ਤੋਂ ਅਗਲਾ ਸਟੈਪ ਆ ਹਿਸਟਰੀ। ਸੋ ਦਿਸ ਇਜ਼ the way today he didn't reuse this was I am using, ਕਿ ਉਹਨਾਂ ਨੇ ਆਪਣੀਆਂ ਇਹ ਗੱਲਾਂ ਸ਼ੁਰੂ 'ਚ ਹੀ ਲਿਖਤੀਆਂ ਕਿ ਇਹ ਸਮਝ ਆ ਮੇਰੀ ਸਿੱਖੀ ਦੀ, ਜਿਹਦੇ ਵਿੱਚ ਬਾਣੀ ਮੈਟਰਸ ਮੋਸਟ। ਦੈਨ ਉਹਨਾਂ ਨੇ ਫਿਰ ਹਿਸਟਰੀ ਦੇ 3 ਮੀਨਿੰਗਸ ਤੁਸੀਂ ਕਹਿ ਲਓ ਜਾਂ ਸੈਂਟੀਮੈਂਟਸ, ਰਸ ਵਰਡ ਜਿਹੜਾ ਨਾ ਉਹਨੂੰ ਟਰਾਂਸਲੇਟ ਕਰਨਾ ਔਖਾ। ਅਸੀਂ ਹਰ ਚੀਜ਼ 'ਚੋਂ ਸਵਾਦ ਵੀ ਲੈਂਦੇ ਹਾਂ ਨਾ, ਜਿਵੇਂ ਸੰਗੀਤ ਵਿੱਚ ਵੀ ਇਹ ਵਰਡ ਯੂਜ਼ ਹੁੰਦਾ, ਰਾਗਾਂ ਵਿੱਚ ਰਸ। ਇਸੇ ਤਰ੍ਹਾਂ ਤੁਸੀਂ ਲਿਟਰਰੀ ਕੰਮ ਕੁਛ ਕਰੋ, ਸਾਹਿਤਿਕ ਕੰਮ ਕਰੋ, ਉਹਦੇ ਵਿੱਚ ਵੀ ਇੱਕ ਰਸ ਹੁੰਦਾ। ਸੋ ਉਹ ਉਸ ਚੀਜ਼ ਨੂੰ ਲੈ ਕੇ ਉਹ ਬਿਆਨ ਕਰਦੇ ਨੇ ਕਿ ਇੱਕ ਹੈਗਾ ਲਿਟਰਰੀ ਕੰਮ, ਸਾਹਿਤਿਕ ਕੰਮ। ਇਹਦੇ ਵਿੱਚ ਉਹਨਾਂ ਨੇ ਬੜੀ ਇੰਟਰਸਟਿੰਗਲੀ ਅੰਗਰੇਜ਼ੀ ਦੀ ਕੋਟ ਪਾਈ, ਉਹਦਾ ਤਰਜਮਾ ਕੀਤਾ, ਐਸਟਰਿਕ ਲਾ ਕੇ ਥੱਲੇ ਇੰਗਲਿਸ਼ 'ਚ ਦਿੱਤਾ। ਲੈਟ ਮੀ ਰੀਡ ਯੂ ਦ ਕੋਟ, ਦਿਸ ਵਿਲ ਟੈਲ ਯੂ ਹਾਊ ਮਚ ਹੀ ਵਾਜ਼ ਅਵੇਅਰ ਆਫ। ਐਂਡ ਲੈਟ ਮੀ ਟੈਲ ਯੂ, ਵੈਨ ਆਈ ਰੈਡ ਦਿਸ, I did not know who this person was. I had to Google the person. Then I read the whole thing, because ਉਹਨਾਂ ਨੇ ਇੱਕ excerpt share ਕੀਤਾ, then I read the whole context, and it is in context, which means he was aware of the whole thing. He's not like us cutting and pasting and just fulfilling his PhD thesis or paper. Okay, so what is he written? The quote is, facts are not what we want to know in poetry. In history, in the lives of individual men, in satire or panegyric, they are the mere divisions, the arbitrary points on which we hang and to which we refer those delicate and evanescent hues of mind which language delights and instructs us in precise proportion as it expresses. Percy Bysshe Shelley, English poet ਹੈ। ਉਹ ਪੋਇਟਰੀ ਅਤੇ ਹਿਸਟਰੀ ਦੀ ਇੱਕ ਡਿਸਟਿੰਕਸ਼ਨ ਉਸ ਪੋਇਟ ਨੂੰ ਕੋਟ ਕਰਕੇ ਦੱਸ ਰਹੇ ਨੇ, which means he is very aware of ਕਿ ਇਹ ਸਿਰਫ ਹਿੰਦੁਸਤਾਨ ਦੀ ਪਰੰਪਰਾ 'ਚ ਨਹੀਂ ਹੈ, ਹੋਰ ਥਾਵਾਂ 'ਤੇ ਵੀ ਇਹ ਗੱਲਾਂ ਹੋ ਰਹੀਆਂ ਨੇ। ਹੁਣ ਇਹਦੇ ਵਿੱਚ ਉਹਨਾਂ ਨੇ ਫਿਰ ਇਹ ਦੱਸਿਆ ਕਿ ਜਿਸ ਕਲਚਰ 'ਚ ਤੁਸੀਂ ਹੁੰਦੇ ਹੋ, ਤੁਸੀਂ ਉਹ ਓਬਵੀਅਸਲੀ ਇਫੈਕਟ ਤਾਂ ਹੁੰਦਾ ਹੀ ਹੈ। ਤੁਸੀਂ ਉਸ ਪਰੰਪਰਾ ਵਿੱਚ ਵੀ ਰਹਿੰਦੇ ਹੋ ਅਤੇ ਉਸ ਪਰੰਪਰਾ ਵਿੱਚ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੇ ਹੋ, ਬਿਕਾਜ਼ ਦੈਟਸ ਦ ਕਲਚਰਲ ਕੰਟੈਕਸਟ। ਤੁਹਾਡੇ ਸਮਾਜ ਦਾ ਸੰਦਰਭ ਹੋਏਗਾ ਉਹਦੇ 'ਚ। ਉਹ ਕਹਿੰਦੇ ਦੇਖੋ ਫਿਰ ਹਿੰਦੁਸਤਾਨ ਦੇ ਵਿੱਚ ਨਾ, ਜਾਂ ਗਲੋਬਲੀ ਵੀ, ਦੇਰ ਆਰ 2 ਕਾਈਂਡ ਆਫ ਲਿਟਰਰੀ ਥਿੰਗਸ ਵਿਚ ਕਮ ਦੇਅਰ। ਇੱਕ ਹੈਗੀ ਸ਼ਬਦਾਂਬਰ। ਸ਼ਬਦਾਂਬਰ ਨੂੰ ਤੁਸੀਂ ਅੰਗਰੇਜ਼ੀ 'ਚ ਕਹਿ ਸਕਦੇ ਹੋ, ਉਹਨਾਂ ਨੇ ਅੰਗਰੇਜ਼ੀ ਨਹੀਂ ਕੀਤੀ ਇਹਦੀ। ਆਈ ਐਕਚੁਅਲੀ ਰੋਡ ਇਟ ਮੈਗਨੀਲੋਕੁਐਂਸ, ਵੇਅਰ ਬੇਸਿਕ ਆਪਾਂ ਕਹਿੰਦੇ ਨੇ ਬੜੇ ਸੁੰਦਰ ਤਰੀਕੇ ਨਾਲ ਸ਼ਬਦਾਂ ਦੀ ਪਰੋ ਕੇ ਪ੍ਰੈਜ਼ੈਂਟ ਕਰਨਾ ਚੀਜ਼ਾਂ ਨੂੰ। ਯੂਜ਼ ਆਫ ਹਾਈ ਫਲੋਨ ਲੈਂਗੁਏਜ ਅੱਜ ਕੱਲ੍ਹ ਲੋਕੀ ਕਹਿ ਦਿੰਦੇ ਆ, ਜਿਨ੍ਹਾਂ ਨੂੰ ਗੱਲ ਸਮਝ ਨਹੀਂ ਆਉਂਦੀ, ਬਟ ਇਟਸ ਨਾਟ ਜਸਟ ਹਾਈ ਫਲਾਈ, ਔਰ it's basically a very nice and serene way to present things. ਸ਼ਬਦਾਂਬਰ ਤਾਂ ਹਿੰਦੁਸਤਾਨੀ ਪਰੰਪਰਾ ਦਾ ਹੀ ਵਰਡ ਹੈ, ਉਹਨਾਂ ਨੇ ਯੂਜ਼ ਕੀਤਾ। ਅਤੇ ਦੂਸਰਾ ਉਹ ਕਹਿੰਦੇ ਨੇ ਹੈਗਾ ਮਿਤਾਕਸ਼ਰ, ਜਿਹਦੇ ਵਿੱਚ ਤੁਸੀਂ ਕਮੈਂਟਰੀ ਲਿਖਦੇ ਹੋ ਮੋਰ ਫਰੋਮ ਅ ਲੀਗਲ ਪਰਸਪੈਕਟਿਵ। ਫਿਰ ਉਹ ਕਿਸੇ ਵੇਲੇ ਕੋਡੀਫਾਈ ਹੋ ਜਾਂਦੀ ਹੈ,
फिर उन्होंने एग्जाम्पल दिता जिमें हिंदू लॉस ते सिमरती लिखे गए. So he's very aware of Shabdambar and Mitakshar as two techniques of Sahityak or literary traditions of writing history. So this is all within history. History which भी ये चीज़ें आ रही हैं these aspects. And then he also says कि जो Western history है, it started more as a Mitakshar, but went more into Shabdambar. ਜਿਹੜਾ ਹੁਣ ਮੇਰੇ ਵਰਗਿਆਂ ਨੇ ਪਹਿਲਾਂ ਵੈਸਟ ਹੀ ਜ਼ਿਆਦਾ ਪੜ੍ਹੀ ਸੀ, ਆਪਾਂ ਇੱਥੇ ਵੀ ਅੱਜ ਵੀ ਪਿਛਲੇ ਹਫਤੇ ਦਾ ਰੌੜਾ ਇੱਕ ਵੈਸਟਰਨ ਬੰਦੇ ਨੇ ਇੰਡੀਆ ਦੀ ਪੁਰਾਣੀ ਹਿਸਟਰੀ ਲਿਖੀ ਉਹਦਾ ਹੀ ਪੈ ਰਿਹਾ ਨਾ. So you guys should check it out. I recommend you read all of it and see what makes sense or not. But he's also saying ki this is not just about India, that it used to be commentary style codification writing earlier. Now think when you read Bible or other old things, or Western or Semitic or European or English things or Arabian things, वो भी West manne janda na India the comparison to. And then eventually it went into Shabdambar, that became a beautiful writing, serene writing. That was a later adaptation in the West. Second ਜਿਹੜਾ ਉਹ ਤਰੀਕਾ ਦੱਸ ਰਹੇ ਨੇ, there is a narrative, ਔਰ ਉਹਨਾਂ ਨੇ ਲਫ਼ਜ਼ ਵਰਤਿਆ ਬ੍ਰਿਤਾਂਤਿਕ, ਬ੍ਰਿਤਾਂਤ ਖਿੱਚਣਾ, ਇੱਕ narrative ਸਿਰਜਣਾ ਜਿਹਨੂੰ ਆਪਾਂ ਕਹਿੰਦੇ ਹਾਂ. What's the narrative essentially as we say today? ਉਹਦੇ ਵਿੱਚ ਉਹ ਦੱਸਦੇ ਨੇ ਕਿ ਦੋ ਚੀਜ਼ਾਂ ਫਿਰ ਹੁੰਦੀਆਂ ਨੇ, ਇੱਕ ਹੁੰਦਾ ਲੌਕਿਕ ਤੇ ਇੱਕ ਹੁੰਦਾ ਅਲੌਕਿਕ, worldly and divine. ਥੋੜਾ ਜਿਹਾ bear with me, work with me, because ਥੋੜਾ ਜਿਹਾ ਜ਼ੋਰ ਲਾਉਣਾ ਪੈਣਾ ਤੁਹਾਨੂੰ ਵੀ ਮੇਰੇ ਨਾਲ ਸਮਝਣ 'ਚ, ਫਿਰ ਮੈਂ ਸਿੱਧਾ ਇਹਦਾ ਆਨਸਰ ਲੈ ਕੇ ਆਵਾਂਗਾ ਐਂਡ ਤੇ, ਕਿਉਂਕਿ ਉਹਨਾਂ ਦੀ ਫਰੇਮਿੰਗ ਦੇਖੋ ਕਿੰਨੀ ਤਗੜੀ ਹੈ. ਮੈਂ ਤਾਂ ਇਸ ਗੱਲ ਤੇ ਹੈਰਾਨ ਸੀਗਾ, ਕਿਆ ਕਮਾਲ ਹੈਗੀ. ਸੋ ਇਸ ਸੇਇੰਗ ਕਿ ਨੈਰੇਟਿਵ ਟ੍ਰੈਡੀਸ਼ਨ, ਬ੍ਰਿਤਾਂਤਿਕ ਟ੍ਰੈਡੀਸ਼ਨ, ਇਹਦੇ ਵਿੱਚ ਜਿਹੜਾ ਲੌਕਿਕ ਤੇ ਅਲੌਕਿਕ, ਵਰਲਡਲੀ ਐਂਡ ਡਿਵਾਈਨ ਦੋਨੋਂ ਗੱਲਾਂ ਹੁੰਦੀਆਂ ਨੇ. ਤੇ ਉਹ ਫਿਰ ਉਹਦੇ ਵਿੱਚ ਫਿਰ ਉਹਨਾਂ ਨੇ ਐਗਜ਼ਾਮਪਲ ਦਿੱਤੇ ਕਿ ਜਿਹੜਾ ਸਨਾਤਨ ਰਿਸ਼ੀਜ਼ ਨੇ, ਉਹਨਾਂ ਨੇ ਪਹਿਲਾਂ ਹਿਸਟੋਰੀਕਲ ਨੈਰੇਟਿਵ ਕਿਹਾ ਤੇ 5th ਵੇਦਾ ਇੱਦਾਂ ਲਿਖਿਆ ਹੈ. ਸੋ ਹੀ ਇਜ਼ ਟੈਲਿੰਗ ਅਸ ਕਿ ਇੰਡੀਆ ਦੀ ਪਰੰਪਰਾ 'ਚ ਕਿਵੇਂ ਹੋ ਰਿਹਾ ਆਲਰੇਡੀ, ਐਂਡ ਸਾਰੀਆਂ ਪਰੰਪਰਾਵਾਂ ਇੱਕੋ ਜਿਹੀਆਂ ਨਹੀਂ, ਐਂਡ ਯੂ ਵਿਲ ਬੀ ਏਬਲ ਟੂ ਰਿਲੇਟ ਟੂ ਸਮ ਆਫ ਦੈਮ. ਫਿਰ ਜੋ ਵੇਦਾਂ ਤੋਂ ਬਾਅਦ ਆਇਆ, ਆਫਟਰ ਦ ਵੇਦਾਸ ਦੇ ਪਲੇਸਡ ਮਨੂ ਸ਼ਾਸਤਰ ਐਂਡ ਦੈਨ ਯਾਗਵਲਕ ਐਂਡ ਦੈਨ ਪੁਰਾਣਾਸ ਵਿੱਚ ਫਿਰ ਸ਼ੈਵਾਈਟ ਟ੍ਰੈਡੀਸ਼ਨ, ਵੈਸ਼ਨਵ ਤੇ ਸ਼ਕਤਿਕ, ਉਸ ਤਰ੍ਹਾਂ ਦੀਆਂ ਚੀਜ਼ਾਂ ਆਈਆਂ. ਮੋਸਟਲੀ ਵਟ ਵੀ ਆਰ ਅਵੇਅਰ ਆਫ ਜਿਹੜਾ ਪੋਪੂਲਰ ਕਲਚਰ 'ਚ ਇਸ ਵੇਲੇ ਆਇਆ ਹੋਇਆ, ਉਹ ਜਿਹੜੀਆਂ ਵੈਸ਼ਨਵ ਟ੍ਰੈਡੀਸ਼ਨ ਦੀਆਂ ਪੁਰਾਣਿਕ ਚੀਜ਼ਾਂ ਨੇ. ਬਾਣੀ ਦੇ ਕੌਂਟੈਕਸਟ ਵਿੱਚ ਵੀ ਗੁਰੂਆਂ ਵੇਲੇ ਉਹ ਜ਼ਿਆਦਾ ਸੀ, ਇਸ ਕਰਕੇ ਵੀ ਆਰ ਫੈਮਿਲੀਅਰ ਵਿਦ ਦੈਟ ਸਟਾਈਲ ਆਫ ਰਾਈਟਿੰਗ which are entered the popular history version as we call it today. But he'll use that term later. ਉਹ ਕਹਿੰਦੇ ਸ਼ੁਰੂ ਇੱਥੋਂ ਆਇਆ, but then he says even within the larger Indic traditions of Hinduism, Arya Samaj makes fun of Ramayana and Mahabharata because they believe it is not in a good narrative tradition. So he's very aware of, ਜਿਹਨੂੰ ਅੱਜ ਕੱਲ੍ਹ ਦੀ vocabulary if I'm using, the healthy tensions within the Indian ideas of history, within the Indian ideas or Indic ideas or Hindu ideas of various traditions of India, primarily what we generally now call Hinduism, but these were actually various other traditions. So ਇਹ ਹੋ ਗਿਆ second part. Third ਉਹਨਾਂ ਨੇ ਕਿਹਾ ਹੈਗਾ ਅਧਿਆਤਮਿਕ, ਜਿਹਨੂੰ ਅੱਜ ਕੱਲ੍ਹ today we like to call it spiritual. And that tradition, he says, the historical tradition which is adhyatmic, it elaborates more on principles, dharam. Dharam lai I'm using the word principle just so you know, because dharam, the dictionary meaning, etymological meaning, it can mean law, it can mean religion with a capital lowercase r, it can also mean custom, it can also, it has many different meanings. It can also mean the lifestyle you're following. Jame varna ashram dharam, it's a codification of that, right? Grist dharam. So in this context, I feel principle is the right word. So when you are elaborating on principles and morality, that's when Adhyatmic style of history is written. And in that style, he quotes, it's very interesting, in English again. And he quotes, Christianity makes itself probable by referring to supreme religious moments in history, Alfred North Whitehead. मतलब उनका उत्थे भी ये डिबेट चल रही है कि जब क्रिश्चियन अपनी हिस्ट्री लिखण तो किस तरह लिखण, एक की बनाता असी तां ही बाइबल की भी बहस होंदी है ना, लिटरली लोग लै लैंदे हैं तो क्योंकि वो कोडिफाइड रूप च आई सी पहला, बाद विच बनी है वो शब्दात्मक, पहला मिताक्षक सीगी. सो ही इज एसेंशली फिर ਉਹਦੇ 'ਚ ਉਹ ਕਹਿੰਦੇ ਨੇ, इन हिस्टोरिकल वंडर ट्रूथ कैंट बी फाउंड. ਇਹ ਗੱਲ ਸਮਝਣ ਵਾਲੀ ਹੈ, ਸੱਚ ਵਰਡ ਉਹਨਾਂ ਨੇ ਯੂਜ਼ ਕੀਤਾ, ਮੈਂ ਟਰੂਥ ਵਿਦ ਅ ਕੈਪੀਟਲ ਟੀ, ਔਰ ਆਈ ਵੁੱਡ ਲਾਈਕ ਟੂ ਸੇ ਟੂਡੇਜ਼ ਕੰਟੈਕਸਟ ਵਿੱਚ ਇਟਸ ਇਟਰਨੈਲਿਟੀ, because now we are in a post-truth world. The word truth is also getting disrupted. But eternality is still eternality, the thing which stands the test of time. ਕਹਿੰਦੇ in history ਦੇ ਵਿੱਚ ਤੁਸੀਂ ਜਦ ਸਫ਼ਰ ਕਰ ਰਹੇ ਹੁੰਦੇ ਨਾ,
ਉਹ ਤੁਸੀਂ ਉਹਦੇ 'ਚ ਸੱਚ ਦੀ ਭਾਲ ਕਿੱਥੇ ਖੜੀ ਹੈ ਉਹ ਨਹੀਂ ਪਛਾਣ ਸਕਦੇ ਜਸਟ ਹਿਸਟਰੀ 'ਚੋਂ। ਦਿਸ ਇਜ਼ ਭਾਈ ਵੀਰ ਸਿੰਘ ਸਟੇਟਮੈਂਟ, ਬਟ ਦੈਨ ਹੀ ਸੇਜ਼ ਉਹ ਲੱਭ ਕਿਵੇਂ ਸਕਦਾ, ਹਾਊ ਕੈਨ ਯੂ ਗ੍ਰਾਸਪ ਦੈਟ ਸੱਚ ਔਰ ਇਟਰਨੈਲਿਟੀ, ਐਂਡ ਹੀ ਸੇਜ਼ ਟੂ ਗ੍ਰਾਸਪ ਦ ਟਰੂਥ you have to pay attention to things that are constant in the historical changes. ਹੁਣ ਇਹ ਗੱਲ ਸਮਝਣ ਵਾਲੀ ਆ, ਹਿਸਟੋਰੀਕਲ ਚੇਂਜ ਹੋ ਰਿਹਾ, ਤੁਸੀਂ ਗੁਰੂ ਪੀਰੀਅਡ ਹੀ ਦੇਖ ਲਓ, ਵਿਦਨ ਸੇਮ ਗੁਰੂ ਦੇਖ ਲਓ, ਵਿਦਨ ਦ ਸੇਮ ਇੰਡੀਵਿਜੂਅਲ ਹੂਜ਼ ਅ ਗੁਰੂ ਬਿਫੋਰ ਦ ਗੁਰੂ ਐਂਡ ਆਫਟਰ ਦ ਗੁਰੂ ਦੇਖ ਲਓ, ਕਿੰਨੇ ਚੇਂਜਸ ਆ ਰਹੇ ਨੇ ਉਹਨਾਂ ਦੇ ਆਪਣੇ ਬਿਹੇਵੀਅਰ ਦੇ ਵਿੱਚ ਹੀ, ਆਪਣੇ ਲਾਈਫ ਸਟਾਈਲ ਦੇ ਵਿੱਚ ਹੀ। ਸੋ ਹੀ ਸੇਇੰਗ ਯੂ ਹੈਵ ਟੂ ਫਾਈਂਡ ਦ ਕੌਨਸਟੈਂਟ ਵਿਦਨ ਦੈਟ, ਕੌਨਸਟੈਂਟ ਇਨ ਹਿਸਟੋਰੀਕਲ ਚੇਂਜਸ। ਉੱਥੋਂ ਤੁਹਾਨੂੰ ਅਧਿਆਤਮਕ ਐਂਗਲ ਮਿਲੂਗਾ, ਸਪਿਰਿਚੁਅਲ ਐਂਗਲ ਮਿਲੂਗਾ। ਐਂਡ ਦੈਨ ਹੀ ਕੋਟਸ ਅਗੇਨ ਹੇਗਲ। ਅੱਜ ਕੱਲ੍ਹ ਕਈਆਂ ਨੂੰ ਲੱਗਦਾ ਕਿ ਭਾਈ ਉਹਨਾਂ ਨੇ ਪੜ੍ਹ ਲਿਆ ਹੇਗਲ ਤੇ ਭਾਈ ਵੀਰ ਸਿੰਘ ਦੇ ਅਗੇਂਸਟ ਲਿਖ ਵੀ ਦਿੰਦੇ ਨੇ ਪੂਰੇ ਆਰਟੀਕਲ, ਮੈਂ ਪੜ੍ਹੇ ਨੇ। ਭਾਈ ਵੀਰ ਸਿੰਘ is quoting Hegel because he understands Hegel. Those of you may not be familiar, it's okay, he's a big man, you have to understand the Europe ਦੇ ਵਿੱਚ ਇਹ ਚੀਜ਼ਾਂ ਕਿਵੇਂ ਡੀਲ ਕੀਤੀਆਂ ਜਾ ਰਹੀਆਂ ਸੀ। And he says Hegel said philosophy is history, but Croce Italian, history is philosophy। ਕਹਿੰਦੇ ਉੱਥੇ ਵੀ ਕੰਟਰਡਿਕਸ਼ਨ ਆ, ਤੁਸੀਂ ਕਿਵੇਂ ਇੱਕ ਦੀ ਗੱਲ ਮੰਨ ਲਓਗੇ? ਇੱਕ ਕਹਿ ਰਿਹਾ philosophy is history ਉਸੇ ਯੂਰੋਪੀਅਨ ਪੀਰੀਅਡ ਵਿੱਚ, ਦੂਸਰਾ ਕਹਿ ਰਿਹਾ history is philosophy। ਮਤਲਬ ਤੁਸੀਂ ਕਿਸੇ ਦੀ ਗੱਲ ਸੁਣੋ, ਸਮਝੋ, but don't just copy it। ਉਹ ਬਹੁਤ ਹੋ ਰਿਹਾ ਸਿੱਖਾਂ 'ਚ। ਸਿੱਖ ਵੀ ਬੜੇ, ਮੈਂ ਆਪ ਸੁਣਾ ਕਿ ਸਿੱਖੀ ਬੜਾ ਵੱਡਾ ਫਲਸਫਾ। Is it? It has philosophical elements. The whole word is not found in Gurbani. I mean, philosophy does not have to be a lived experience. It can be a mental fortification of a great idea. So we have to be careful with these words. Philosophy is very important to understand. I love reading that stuff too. It is incredible intellectual high. But that doesn't mean it's a lived reality of eternality. फर्क है दो चीज़ों च बहुत बड़ा। Okay, and then he says, hence Sikhi is Sikh ਜਿਹੜਾ ਧਰਮ ਦੇ ਵਰਡ ਤੁਸੀਂ ਯੂਜ਼ ਕਰਨਾ, ਮੈਂ ਫੇਥ ਵਰਡ ਯੂਜ਼ ਕਰ ਰਿਹਾ ਸੀਗਾ, ਉਹਦੇ ਪ੍ਰਿੰਸੀਪਲਸ ਉਹ ਕਹਿੰਦੇ ਨੇ ਜੇ ਇਹਦੇ ਸਮਝਣਾ ਨਾ ਇਹਨੂੰ ਧਰਮ, ਇਹ ਤਾਂ ਸਾਗਰ ਵਾਂਗੂ ਆ। ਇਟਸ ਲਾਈਕ ਐਨ ਓਸ਼ਨ ਵਿਚ ਡਜ਼ਨਟ ਨੀਡ ਟੂ ਬੀ ਮੋਰ ਡੀਪ ਔਰ ਮੋਰ ਬਿਗ। ਮਤਲਬ ਇਹ ਕੰਪਲੈਕਸ 'ਚ ਬਾਹਰ ਆ ਜਾਓ ਕਿ ਸਾਨੂੰ ਕਿਸੇ ਵੀ ਇੰਡਿਕ ਜਾਂ ਵੈਸਟਰਨ ਸਪੋਰਟ ਦੀ ਲੋੜ ਹੈ ਟੂ ਪ੍ਰੈਜ਼ੈਂਟ ਸਿੱਖੀ। Those who are saying it, they have not understand the school of thoughts behind these words and the politics of all these words. Everything is political. Every single thing is political. Do not be misled about that. ਅੱਜ ਵੀ ਤੇ ਪਹਿਲਾਂ ਵੀ ਤੁਹਾਡੀ word choice political ਹੁੰਦੀ ਹੈ। The way you translate is political. ਤੁਸੀਂ ਛੁਪਾ ਵੀ ਸਕਦੇ ਹੋ, ਤੁਸੀਂ ਉਭਾਰ ਵੀ ਸਕਦੇ ਹੋ। Everything is political. So ਉਹ ਤਾਂ ਡਿਸਕਸ਼ਨ ਹੈ ਹੀ ਨਹੀਂ, ਇੱਥੇ ਤਾਂ ਗੱਲ ਹੈਗੀ ਫਿਲਾਸਫੀ ਤੇ ਹਿਸਟਰੀ ਦੇ ਵਿਚਾਰੇ ਗੱਲ ਆ ਗਈ ਸੀ। So those are the three elements he describes as he understood at his time. ਹੁਣ ਉਹ ਜ਼ਿਕਰ ਕਰਦੇ ਨੇ ਕਿ ਸਿੱਖ ਧਰਮ ਵਿੱਚ ਇਤਿਹਾਸ, ਹਿਸਟਰੀ ਐਂਡ ਸਿੱਖੀ। ਇਹ ਬੜੀ ਇੰਟਰਸਟਿੰਗ ਗੱਲ ਆ। ਉਹਨਾਂ ਨੇ 3 phrases use ਕੀਤੀਆਂ, and I want to explain those here. He says gurus came into this world. I mean, this is my understanding the way he did it. They engaged with the world and gifted the world. ਦਾਨ ਦਿੱਤਾ ਉਹਨਾਂ ਨੇ, 3 ਦਾਨ ਦਿੱਤੇ, and he uses the word ਜੀ ਦਾਨ। being, not soul. soul ਕੋਈ ਹੋਰ ਚੀਜ਼ ਹੈ। ਜੀ ਅੰਦਰ ਵਾਲਾ being, ਲੋਅਰ ਕੇਸ ਵਾਲਾ being, ਅਪਰ ਕੇਸ ਵਾਲਾ being ਅਕਾਲ ਪੁਰਖ ਵਾਲਾ ਫਿਰ ਕੈਪੀਟਲ ਵੀ ਹੋ ਜਾਂਦਾ। ਅੰਗਰੇਜ਼ੀ ਵਿੱਚ ਸਾਨੂੰ ਇਹ ਦੱਸਣਾ ਪੈਂਦਾ। ਸੋ ਜੀ ਦਾਨ ਦਿੱਤਾ ਕਿ ਤੁਹਾਡੇ ਵਿੱਚ ਹੀ ਉਹ being ਹੈਗਾ। think about this, ਕਿੰਨੀ ਪਾਵਰਫੁਲ ਗੱਲ ਹੈ, which is considered blasphemy in many religions even today. Second, ਨਾਮ ਦਾਨ, that this is how you get to identify with that one, that being. ਸੋ ਪੁਰਖ, ਉਹ ਬਾਣੀਆਂ ਦੇ ਨਾਲ ਐਵੇਂ ਨਹੀਂ ਬਣੇ। ਸੋ ਦਰ ਦਾ ਇੱਕ ਗਲਿੰਪਸ ਦੇ ਕੇ, ਸੋ ਪੁਰਖ ਦੀ ਗਲਿੰਪਸਿਸ ਨੇ, ਪਹਿਲਾਂ 5 ਸ਼ਬਦਾਂ 'ਚ ਫਿਰ 4 ਸ਼ਬਦਾਂ 'ਚ। ਸੋ ਸੈਕਿੰਡ ਦਾਨ ਇਜ਼, ਤੀਸਰਾ ਹੈ ਉਪਦੇਸ਼ ਦਾਨ, ਟੀਚਿੰਗਸ ਬੇਸਡ ਔਨ ਦੀਜ਼ ਅਦਰ 2 things, not teachings based on some other historical fact. ਸੋ ਉਹ ਕਹਿ ਰਹੇ ਨੇ ਕਿ ਸਿੱਖੀ ਵਿੱਚ ਇਤਿਹਾਸ ਇੱਥੋਂ ਪੈਦਾ ਹੋਇਆ। these 3 things created narratives, ਬ੍ਰਿਤਾਂਤ। ਬਹੁਤ ਇੰਪੋਰਟੈਂਟ ਹੈ ਇਹ ਗੱਲ, ਨੈਰੇਟਿਵ ਦੀ ਗੱਲ ਅੱਜ ਵੀ ਬਹੁਤ ਜ਼ਿਆਦਾ ਹੈ ਨਾ, ਇਸੇ ਕਰਕੇ ਇਨਕਲੂਡਿੰਗ ਇਨ ਪੋਲੀਟੀਕਲ ਅਰੀਨਾ। He says in Sikhi, these 3 things, according to Bhai Vir Singh, these 3 things created Britant, narratives, and this memory was written or orally transmitted. ਕਿਉਂਕਿ ਹਿੰਦੁਸਤਾਨੀ ਪਰੰਪਰਾ ਵਿੱਚ ਸਿਮਰਤੀ ਤੇ ਸ਼ਰੂਤੀ ਗਿਆਨ ਚੱਲਦਾ। ਸ਼ਰੂਤੀ ਹੈਗੀ ਸੁਣੀ ਹੋਈ, ਸਿੰਪਲੀਫਾਈ ਕਰ ਰਹੇ ਹਾਂ ਥੋੜ੍ਹਾ ਜਿਹਾ, ਸਿਮਰਤੀ ਹੈ ਜਿਹੜੀ ਯਾਦ ਵਿੱਚ ਆ। ਕਹਿੰਦੇ ਸਿੱਖਾਂ ਦੀ ਯਾਦ ਵਿੱਚ ਉਹ ਚੀਜ਼ਾਂ ਨੇ ਜਿਹੜੀਆਂ ਇੰਨੀ ਚੀਜ਼ਾਂ 'ਚੋਂ ਪੈਦਾ ਹੋਈਆਂ ਨੇ।
ਉਹ ਲਿਖੀਆਂ ਗਈਆਂ ਕਿਸੇ ਲੈਵਲ ਤੇ, ਫਿਰ ਜਾਂ ਉਹ ਸੀਨਾ ਬਸੀਨਾ ਚੱਲੀਆਂ ਤੇ ਬਾਅਦ 'ਚ ਲਿਖਤੀਆਂ। Now Guru shared teachings, you know, basically ਆਪਾਂ ਕਹਿ ਰਹੇ ਹਾਂ ਗੁਰੂਆਂ ਨੇ ਸ਼ੇਅਰ ਕੀਤੀਆਂ, ਫਿਰ ਇੰਟਰੈਕਸ਼ਨ, they interacted with people, you know, they showered grace, ਕਿਰਪਾ ਵੀ ਕੀਤੀ, ਜਿਵੇਂ ਪੰਜਾਬੀ 'ਚ ਕਹਿੰਦਾ ਉਹਨਾਂ ਨੇ ਹੀ ਲਫ਼ਜ਼ ਕੀਤਾ। ਬਟ ਨਾਲ ਨਾਲ ਪਤਾ ਕੀ ਲਿਖਿਆ ਉਹਨਾਂ, they addressed challenges, they endured pains and sorrows, lived the principles, offered themselves, brought people out of darkness or ignorance, going through their lives, and people witnessed extraordinary episodes of self-sacrifice। ਉਹ ਇਨ ਤਿੰਨ ਚੀਜ਼ਾਂ ਵਿੱਚੋਂ ਲੋਕਾਂ ਨੇ ਵਿਟਨੈਸ ਕੀਤਾ ਕਿ ਗੁਰੂ ਤਾਂ ਆਪ ਕਰਕੇ ਦਿਖਾ ਰਿਹਾ ਸਾਰਾ ਕੁਝ। ਸੋ ਦੈਟਸ ਆਰ ਹਿਸਟਰੀ ਇਨ ਦ ਗੁਰੂ ਪੀਰੀਅਡ forming now. Okay, then he says all this became Britantic narrative history. It took a Sahityak literary form too. ਥੋੜਾ ਜਿਹਾ ਉਹਦੇ 'ਚ ਲਿਟਰੀ ਟ੍ਰੈਡੀਸ਼ਨ ਫਿਰ ਸ਼ੁਰੂ ਹੋਇਆ, ਉਹਦੀਆਂ ਝਲਕੀਆਂ ਦਿੱਤੀਆਂ ਥੋੜ੍ਹੀ ਜਿਹੀਆਂ। ਫੋਰ ਐਗਜ਼ਾਮਪਲ ਉਹਨਾਂ ਨੇ ਕਿਹਾ ਪੁਰਾਤਨ ਜਨਮ ਸਾਖੀ, though its literary form is simple, it's very simple, it's an early draft as we call it today, but reading it one may not enjoy its flight or depth। ਰਸ ਨਹੀਂ ਮਿਲੂਗਾ ਤੁਹਾਨੂੰ ਜੋ ਲਿਟਰੀ ਵਰਦਾ। its simplicity shines and conveys its essence। ਇਹ ਗੱਲ ਸਮਝਣ ਵਾਲੀ ਹੈ, ਲਾਈਕ ਜਿਹੜਾ ਜਨਮ ਸਾਖੀ ਟ੍ਰੈਡੀਸ਼ਨ ਵਿੱਚ ਨਹੀਂ ਸਮਝ ਪਾਇਆ ਕਿ ਉਹਦੇ ਵਿੱਚ ਉਹਦਾ ਪਰਪਸ ਹੀ ਹੈ ਨਹੀਂ ਲਿਟਰਰੀ ਫਾਰਮ ਨੂੰ ਦੇਣਾ, ਬਟ ਉਹਦੇ ਐਂਗਲ ਥੋੜ੍ਹਾ ਜਿਹਾ ਮਿਲਦਾ, ਇਟਸ ਪ੍ਰਾਇਮਰੀਲੀ ਨੈਰੇਟਿਵ, ਐਸੈਂਸ ਨੂੰ ਦੇਣਾ ਤੇ ਸਿੰਪਲਿਸਿਟੀ ਨੂੰ ਦੇਣਾ। ਸੋ ਇਸ ਤਰ੍ਹਾਂ ਉਹਨਾਂ ਨੇ ਕਿਹਾ ਜਿਹੜੀ ਹਿਸਟਰੀ ਹੈਗੀ ਆ ਉਹ ਰੈਫਰੈਂਸ ਸਭ ਤੋਂ ਪਹਿਲਾਂ ਗੁਰਬਾਣੀ 'ਚੋਂ ਆਉਂਦੀ ਹੈ ਜਿਹਦੀ। ਗੁਰਬਾਣੀ foreshadows history and Sikhi. Remember, everything is Bani, then he comes to that. And he says, or if it's not found there, then the early Janam Shakis or other historical texts. Narrative is present, narrative is available, but narrative is focused on adhyatmic or spiritual aspect. And this is why in Gurbani and other Banis also, Sikh traditions they which in Janam Sakhis and other historical texts written by Sikhs, Bhai Nand Lal, Bhai Gurdas, ਉਹਨਾਂ ਸਾਰਿਆਂ ਵਿੱਚ ਜਿਹੜਾ spiritual element ਦੀ presence ਨੂੰ ਮੁੱਖਤਾ ਦਿੱਤੀ ਗਈ ਹੈ। So his main thesis is ਕਿ ਜਿਹੜੇ ਸਾਰੀਆਂ ਚੀਜ਼ਾਂ available ਨੇ ਇੰਡਿਕ ਤੇ non-Indic traditions ਦੇ ਵਿੱਚ, ਉਹਨਾਂ ਦੇ elements ਤੁਹਾਨੂੰ ਮਿਲਣਗੇ Sikh historical narratives ਵਿੱਚ, but ਉਹਨਾਂ ਦਾ ਮਕਸਦ ਅਧਿਆਤਮ ਸੀਗਾ। And other forms are coming in some simpler form or later forms. Essentially he's saying कि क्योंकि in adhyatmic form of the history it is concerned with one thing which is the lived realities of the Guru's hukum, the command in Gurbani। ਉਹਨਾਂ ਦਾ purpose ਉਹ ਆ ਕਿ ਜੋ command ਦੀ ਗੱਲ ਆਈ ਆ ਉਹ ਕਿਵੇਂ ਜੀ ਗੁਰੂਆਂ ਨੇ, ਉਹ ਸਾਡਾ narrative ਬਣਿਆ ਸਿੱਖੀ ਦਾ। That's why it is not about trying to show other things about the Gurus. Okay. Now, ਇਹਦਾ ਇੱਕ example ਹੈਗਾ ਕਿ how it's foreshadowed in Bani, ਹੈ ਨਾ। In fact, we recently in our Guru Granth Sahib team did a work on ਪੱਟੀ ਲਿਖੀ ਬਾਣੀ, and now we are working on ਪੱਟੀ 3, ਮਤਲਬ ਮਹਿਲਾ ਤੀਜਾ ਵਾਲੀ ਬਾਣੀ। ਹੁਣ ਪੱਟੀ ਲਿਖੀ is the part of the title of Guru Nanak's Bani, which means literally tablet written। ਟੈਬਲੇਟ ਅੱਜ ਕੱਲ੍ਹ ਤਾਂ ਅਸੀਂ ਆਨਲਾਈਨ ਹੈ ਨਾ, ਜਿਹੜੇ ਤੁਸੀਂ ਪੁਰਾਣੇ ਫੱਟੀਆਂ ਨੂੰ ਪੱਟੀਆਂ ਤੇ ਉਸ 'ਤੇ ਲਿਖਦੇ ਸੀ, ਉਹ ਟੈਬਲੇਟਸ ਹੀ ਵਰਲੀ, ਦੈਟਸ ਵਾਟ ਟੈਬਲੇਟਸ ਆਰ। ਸੋ ਟੈਬਲੇਟ ਰਿਟਨ, ਸੋ ਹੁਣ ਫੋਰਸ਼ੈਡੋਇੰਗ ਹੋ ਗਈ ਨਾ, ਉਹਦੇ ਨਾਲ ਫਿਰ ਸਾਖੀਆਂ ਜੁੜੀਆਂ ਹੋਈਆਂ ਨੇ ਨਨਕਾਣਾ ਸਾਹਿਬ ਦੀਆਂ। ਸੋ ਦੈਟਸ ਦਾ ਆਈਡੀਆ ਕਿ ਬਾਣੀ ਵਿੱਚੋਂ ਸਾਨੂੰ ਇੰਡੀਕੇਸ਼ਨ ਮਿਲਦੀ ਹੈ, ਕੁਛ ਸ਼ੈਡੋਇੰਗ ਮਿਲਦੀ ਹੈ, ਐਂਡ ਵੈਨ ਦੈਟ ਸ਼ੈਡੋਇੰਗ ਫਿਰ ਜਿਹੜਾ ਪੰਡਿਤ ਐਟ ਦ ਟਾਈਮ the shadowing about what the Bani is saying and what the narratives, early Janam Sakhis are saying, the conversations with Pandit, but which are really about not an expert or a teacher, although he had one. It was more about the teachings through that. So this was not about ki Pandit di biography likhi jaogi. It was a conversations with Pandit about what is the utterance. Remember teaching di gal aai earlier. Oh purpose aa janda. Is karke a teaching form in Bani becomes the spiritual basis of the spiritual aspect of the history among Sikhs. ਇਹਦੇ ਵਿੱਚ ਉਹ ਕਹਿੰਦੇ ਕਈ ਰੰਗ ਨੇ ਫਿਰ ਵੀ। ਹੁਣ ਰੰਗ ਨੂੰ literally you say color, but everyone knows in music and poetry it means love. This is why it's important to see ਨਾ ਕਈ ਵਾਰ literally ਤਾਂ ਤੁਹਾਡਾ ਗਵਾਚ ਜੂਗਾ ਸਾਰਾ ਕੁਝ। ਸੋ ਉਹ ਜਿਹੜਾ ਰੰਗ ਹੈਗਾ ਨਾ ਸਿੱਖ ਹਿਸਟਰੀ ਦਾ, ਉਹ ਬਾਣੀ ਦੀ ਫੋਰਸ਼ੈਡੋਇੰਗ 'ਚੋਂ ਫਿਰ ਬਾਹਰ ਆਉਂਦਾ। ਜੇ ਤੁਸੀਂ ਸ਼ੁਰੂ ਹਿਸਟਰੀ ਤੋਂ ਕਰੋਗੇ ਫਿਰ ਉਹ ਰੰਗ ਨਹੀਂ ਆਊਗਾ, ਉਹ ਕਿਸੇ ਇੱਕ ਹੋਰ ਹਿਸਟੋਰੀਕਲ ਟ੍ਰੈਡੀਸ਼ਨ ਦੇ ਹਿੱਸੇ 'ਚੋਂ ਬਾਹਰ ਆਊਗਾ। ਸੋ ਇਸ ਤਰ੍ਹਾਂ he continues in many things. In the interest of time, I'll share about कि गुरु दी history फिर show की कर दी है। What does the history show?
and he uses 3 phrases. I want to focus on that. He says the Guru's history shows iman, faith, ਭਰੋਸਾ, trust, ਸਿਦਕ, conviction. ਹੁਣ ਇਹ ਬੜੇ ਵੱਡੇ ਵਰਡ ਨੇ, ਸਾਡੇ ਅਰਦਾਸ ਵਿੱਚ ਵੀ ਆਏ ਹੋਏ ਨੇ ਇਸੇ ਕਰਕੇ। ਅਸੀਂ ਇਹ ਮੰਗਦੇ ਹਾਂ, ਅਸੀਂ ਕਿਤੇ ਅਰਦਾਸ ਵਿੱਚ ਜਿਹੜੀ ਸਿੱਖਾਂ ਨੇ ਆਪ ਬਣਾਈ ਹੈ 100 ਸਾਲ ਪਹਿਲਾਂ based on oral traditions and earlier drafts of early history, nowhere it says ਕਿ ਸਾਨੂੰ historical clarity ਚਾਹੀਦੀ ਹੈ। ਇਹ ਬਹੁਤ important ਹੈ, what we as a community and people, what is the number one thing for us? We are after from history the faith, the conviction, the trust. And it says कि ਜਿਹੜੇ ਫਿਰ history ਲਿਖੀ ਗਈ based for this purposes, ਉਹਦੇ ਵਿੱਚ 2 ਰਸ ਕੰਬਾਈਨ ਹੋ ਗਏ, ਸ਼ਾਂਤ ਰਸ ਤੇ ਬੀਰ ਰਸ, peace and warrior elements. Even in Bani you find this, that's why. In history ਵਿੱਚ ਵੀ ਦੋਨੋਂ ਮਿਲਦੇ ਨੇ ਇਸੇ ਕਰਕੇ। ਇਹ ਬੜੀ ਯੂਨੀਕ ਅਪਰੋਚ ਹੈ ਨਾ, after you see ਕਿ ਇੰਡਿਕ ਟ੍ਰੈਡੀਸ਼ਨ ਕੀ ਹੈ, ਵੈਸਟਰਨ ਟ੍ਰੈਡੀਸ਼ਨ ਕੀ ਹੈ, ਤੇ ਸਿੱਖ ਟ੍ਰੈਡੀਸ਼ਨ ਦੇ ਵਿੱਚ ਕਿਸ ਤਰ੍ਹਾਂ ਉਜਾਗਰ ਹੋ ਰਿਹਾ, how is this coming together in Sikh tradition? And within this that's why you see ਕਿ ਜਿਹੜਾ ਹੁਕਮ ਆ ਇੱਕ ਆਈਡੀਆ ਤੇ ਇਟਰਨੈਲਿਟੀ ਦਾ ਸੀ, ਉਹ ਪ੍ਰੈਕਟਿਸ ਇੱਕ ਹਿਸਟੋਰੀਕਲ ਇਵੈਂਟ ਆਫ ਦਾ ਵਿਸਾਖੀ 1609 ਐਂਡ ਖਾਲਸੇ ਦੇ ਰੂਪ ਵਿੱਚ ਵੀ ਕਿਵੇਂ ਬਾਹਰ ਆਇਆ, ਬਿਕਾਜ਼ ਦਾ ਪਰਪਸ ਆਫ ਆਲ ਦਿਸ ਵਾਸ ਟੂ ਫਰੀ ਪੀਪਲ, ਐਂਡ ਇੰਸਟੀਟਿਊਸ਼ਨਲਾਈਜ਼ੇਸ਼ਨਸ ਆਲਸੋ ਹੈਪਨ ਟੂ ਫਰੀ ਪੀਪਲ. The idea of mukti is always there in a classical sense, in an interpretive sense, and everything in history then became about mukti from spiritual or political traditions as well. ਬਹੁਤ ਵੱਡੀ ਗੱਲ ਹੈ ਇਹਦੇ 'ਚ ਕੀਤੀ, ਤੇ ਇਹਦਾ ਬਾਣੀ ਦੇ ਵਿੱਚ ਫਿਰ ਕਲੀਅਰ ਆ ਗਿਆ ਨਾ, ਫਿਰ then which history will you tell? This is the kind of question I also face. ਮੈਂ ਪਹਿਲਾਂ ਤਾਂ ਸਾਰੀਆਂ ਗੱਲਾਂ ਹੀ ਕਰ ਲੈਂਦਾ ਹੁੰਦਾ ਸੀ when I didn't know much, ਹੁਣ ਮੈਂ ਬੜਾ ਸੋਚ ਕੇ ਕਰਦਾ ਹੁਣ ਕਿਹੜੀ ਸਾਖੀ ਦੱਸੀ ਜਾਵੇ. You know, because we found a litmus test for it in Guru Granth Sahib, because Bani matters most, and Bhai Vir Singh quotes that line as well, because Bani says, Babaniya kahaniya put saput kare. This is our litmus test. Babbe di oh kahani, that narrative, which transforms an average progeny, average child into a progeny. Put saput kar de. Which means that transformative power has to deal with the essence. Otherwise, historical things are good for other things, but not necessarily transformative. ਇਹ ਬਹੁਤ ਵੱਡੀ ਗੱਲ ਆ, ਤੇ ਉਹਨਾਂ ਨੇ ਫਿਰ ਭਾਈ ਗੁਰਦਾਸ ਦਾ ਹਵਾਲਾ ਵੀ ਦਿੱਤਾ, ਇਸ ਕਰਕੇ ਉਹਨਾਂ ਨੇ ਵੀ ਲਿਖਿਆ ਗੁਰਮੁਖ ਸਾਖੀ ਸ਼ਬਦ ਸਿੱਖ ਸੁਣਾਈਆ। ਹੁਣ ਸ਼ਬਦ ਦੇ ਬਾਣੀ ਦੇ ਬੇਸ ਤੇ ਜਿਹੜੀਆਂ ਸਾਖੀਆਂ ਨੇ ਨਾ ਉਹ ਸੁਣਾਈਆਂ ਜਾਣਗੀਆਂ। ਫਿਰ ਉਹਨਾਂ ਨੇ ਦੱਸਿਆ ਕਿ ਇਤਿਹਾਸ ਦੇ ਵਿੱਚ 3 ਵੱਡੇ ਫਾਰਮ ਆਉਂਦੇ ਨੇ, ਮੈਂ ਉਹਦੀ ਸਮਰੀ ਦੇ ਕੇ ਕੁਛ ਐਗਜ਼ਾਮਪਲ ਦਿੰਦਾ। ਉਹਨਾਂ ਨੇ ਕਿਹਾ ਫਿਰ ਲਿਖਿਆ ਕਿਵੇਂ ਗਿਆ, ਕਹਿੰਦੇ ਇੱਕ ਹੁੰਦਾ ਸਾਰਾਂਸ਼ਿਕ ਇਤਿਹਾਸ, essential or brief, globally ਲਿਖਿਆ ਜਾਂਦਾ ਇਸ ਤਰ੍ਹਾਂ ਹੀ, forms of history ਵਿੱਚ ਉਹਨਾਂ ਨੇ ਦੇ ਦਿੱਤੀ ਹੈ। ਸੋ ਬਟ ਸਿੱਖਾਂ ਲਈ ਉਹ ਬਣ ਗਿਆ, ਸਿੱਖ ਟ੍ਰੈਡੀਸ਼ਨ ਵਿੱਚ ਬਣ ਗਿਆ what is in Bani and how it was lived, as I mentioned. ਸੋ ਜਿਹਨੂੰ ਅਸੀਂ ਸਾਖੀ ਟ੍ਰੈਡੀਸ਼ਨ ਕਹਿ ਦਿੰਦੇ ਆ, ਆਈ ਵਿਟਨੈਸ ਐਂਡ ਐਵੀਡੈਂਸ ਲਿਆਉਣਾ ਸ਼ੁਰੂ ਹੋ ਗਿਆ। ਸਾ ਅਕਸ਼, ਜਿਹੜੀ ਵਿਟਨੈਸ ਕੀਤੀ ਗਈ ਗੱਲ, ਐਵੀਡੈਂਸ ਹੈਗਾ ਮਤਲਬ ਉਹਦਾ, ਵਿਟਨੈਸ ਔਰ ਐਵੀਡੈਂਸ। Primary source became Guru Granth Sahib, even for historical foreshadowing. ਜਿਵੇਂ ਸੁਲਹੀ ਤੇ ਨਾਰਾਇਣ ਰਾਖ is another example, I'm just adding, I'm thinking few things. Foreshadowing ਹੈਗੀ, ਫਿਰ ਉਹਨੂੰ ਲੈ ਕੇ elaborate ਕੀਤਾ ਗਿਆ for the essence. And looking for authenticated ਸਾਖੀ became very big, because all sorts of ਸਾਖੀs are being written. ਅੱਜ ਕੱਲ੍ਹ ਵੀ ਇੰਨੀਆਂ ਕਿਤਾਬਾਂ ਆਉਂਦੀਆਂ ਨੇ, ਫਿਰ ਆਪਾਂ ਕਹਿੰਦੇ ਨੇ is it corroborative or not? In Sikh case, we never said corroborative earlier, we would say is it standing the test of Guru Granth Sahib? ਇੱਥੋਂ ਬੜਾ ਕੁਝ ਕਲੀਅਰ ਹੁੰਦਾ ਹੈਗਾ ਕਿ ਸਾਡੇ ਕੀ ਕਰਨ ਦੀ ਲੋੜ ਆ ਹੋਰ। ਫਿਰ ਇਹਦੇ ਬਾਰੇ ਉਹਨਾਂ ਨੇ ਕਈ ਹੋਰ ਐਗਜ਼ਾਮਪਲ ਦਿੱਤੇ। ਫੋਰ ਐਗਜ਼ਾਮਪਲ ਢਾਡੀ ਸੱਚਾ ਮਹਿਲ ਖਸਮ ਬੁਲਾਇਆ। ਸੋ ਵੀ ਹੀਅਰ ਅਬਾਊਟ ਗੁਰੂ ਨਾਨਕ ਪਾਤਸ਼ਾਹ's debatable, if I may call it, what happened under Vein Nadi. So remember earlier about Jyoti Jyot, it will not change your faith either way, but indication is something like that happened, something not about river, ਕਿ ਖਸਮ ਨੇ ਬੁਲਾਇਆ ਸੀ ਤੇ ਮੈਂ ਗਿਆ ਸੀ, ਸੱਚਾ ਹੈ ਨਾ। ਇੱਦਾਂ ਦੀ ਇੱਕ ਹੋਰ ਇੰਡੀਕੇਸ਼ਨ ਹੈ, ਹਾਂ ਆਪੋ ਬੋਲਣਾ ਜਾਣਦਾ ਮੈਂ ਕਹਿਆ ਸਭ ਹੁਕਮਾਏ ਜੀਓ। This is why Sikh tradition maintained this is not just poetry, although it has poetic elements, because poetry can be imagination. We all actually write poetries. ਜੇ ਨਹੀਂ ਵੀ ਲਿਖੀ ਉਹ ਕਾਲਜ ਦੇ ਦਿਨਾਂ ਵਿੱਚ ਤਾਂ ਉਹਦਾ ਕੋਸ਼ਿਸ਼ ਕੀਤੀ ਹੋਣੀ ਹੈ ਕਿਸੇ ਕੁੜੀ ਨੂੰ ਲਿਖਣ ਲਈ, right? Doesn't mean it's a real experience. Sometimes it's a manufactured experience. Sometimes it's an assignment. Sometimes I know people write poetry so they can use it for someone else. But ਇੱਥੇ ਕੀ ਹੈਗਾ, ਜਿਹੜੀ ਇਹ ਗੱਲ ਆਈ ਨਾ ਕਿ ਹੁਕਮਾਏ ਜੀਓ, ਇਲਹਾਮ ਦੇ ਨਾਲ ਨੇੜੇ ਤੇੜੇ, ਇਟਸ ਦਾ ਵਰਡ ਇਲਹਾਮ ਸਾਡਾ ਨਹੀਂ ਹੈ, ਪੱਛਮੀ ਹੈਗਾ, ਸਮੈਟਿਕ ਟ੍ਰੈਡੀਸ਼ਨ ਦਾ।
बट समथिंग लाइक दैट कि बई जो ਉਹਦਾ ਹੁਕਮ ਹੋਇਆ ਮੈਂ ਤਾਂ ਉਹ ਬੋਲ ਰਿਹਾ। ਸੋ ਸਿੱਖਾਂ ਨੇ ਉਹਨੂੰ ਅਪਣਾਇਆ, ਇਸ ਕਰਕੇ ਬਾਣੀ ਨੂੰ ਇਕੱਲਾ ਲਿਟਰੇਚਰ ਨਾ ਮੰਨ ਲਿਓ। ਜੇ ਲਿਟਰੇਚਰ ਲਿਖਣਾ ਬਾਣੀ ਤੋਂ ਸੇਧ ਲੈ ਕੇ ਲਿਖਿਓ, ਉਹਦਾ ਮਤਲਬ ਇਹ ਬਣਦਾ ਇੰਕਲੂਡਿੰਗ ਹਿਸਟਰੀ। ਸੈਕਿੰਡ ਗੱਲ ਇਹਦੇ 'ਚ ਹੋਰ ਉਹਨਾਂ ਨੇ ਕੀਤੀ ਕਿ so now when you look at poets, even the court poets of the Guru, Saraswat Brahmins who were well trained to write, today we will call them Nobel laureates. Okay? Their training was to that, and how it changed what they wrote in Guru Granth Sahib. Allegory is same, construction is same. That's why we don't understand it and we get caught up in it by taking it too literally. But ਉਹਦੇ ਜੋ ਮਹਿਮਾ ਹੋ ਰਹੀ ਹੈ ਉਹ ਐਸੈਂਸ ਵੱਲ ਲੈ ਕੇ। ਸਿਮਿਲਰਲੀ ਜੋ ਫਿਰ ਸੱਤੇ ਬਲਵੰਡ ਨੇ ਲਿਖਿਆ, ਭਾਈ ਸੱਤਾ ਤੇ ਭਾਈ ਬਲਵੰਡ, ਬਾਬਾ ਸੁੰਦਰ ਜੀ ਨੇ ਲਿਖਿਆ, ਉਹਦੇ ਵਿੱਚ ਐਸੈਂਸ ਦੀਆਂ ਗੱਲਾਂ ਆਉਣਗੀਆਂ ਜਿਹਨੂੰ ਅਸੀਂ ਬਾਇਓਗ੍ਰਾਫਿਕਲ ਔਰ ਆਟੋਬਾਇਓਗ੍ਰਾਫਰ ਕਹਿੰਦੇ ਨੇ। ਉਹਦਾ ਵੱਲ ਇਸ਼ਾਰਾ ਹੋ ਕਿਸੇ ਐਪੀਸੋਡ ਵੱਲ, ਬਟ ਉਹਦਾ ਐਸੈਂਸ ਦਾ ਵੱਲ ਸਾਰਾ ਧਿਆਨ ਆ। ਓਕੇ, ਸੋ ਦੂਸਰਾ ਹੋਏਗਾ ਸਵਸਥਾਰਿਕ। ਸਵਸਥਾਰਿਕ ਹੁੰਦਾ ਡੀਟੇਲਡ। ਦਿਸ ਇਜ਼ ਵੇਅਰ ਮੋਸਟ ਆਫ ਅਸ ਰੀਡ ਬੁੱਕਸ ਨਾਓ, ਹੈ ਨਾ। ਹੁਣ ਸਵਸਥਾਰਿਕ ਵਿੱਚ ਹੁੰਦਾ ਡੇਟਸ ਕੀ ਆ, ਈਅਰਸ ਕੀ ਆ, ਕ੍ਰੋਨੋਲੋਜੀ ਕੀ ਆ, ਉਹਦੇ ਵਿੱਚ ਜਿੰਨੀ ਜ਼ਬਰਦਸਤ ਜ਼ਿਆਦਾ ਇਨਫੋਰਮੇਸ਼ਨ ਹੋਵੇ ਉਹਦੀ ਇਲੈਬੋਰੇਸ਼ਨ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਡੀਟੇਲਸ ਚਾਹੀਦੇ ਨੇ ਜਿਹਨੂੰ ਅਸੀਂ ਕਹਿੰਦੇ ਹਾਂ। ਹਿਸਟੋਰੀਅਨਸ ਰਾਈਟ ਥੀਸ। ਸੈਡਲੀ ਨਥਿੰਗ ਰਿਟਨ ਇਨ ਕੰਪਲੀਟਨੈਸ ਇਜ਼ ਫਾਊਂਡ ਇਨ ਗੁਰੂ ਪੀਰੀਅਡ ਇਨ ਦਿਸ ਕੈਟੇਗਰੀ। ਇਹ ਉਹਨਾਂ ਦਾ ਮੈਂ ਥੋੜ੍ਹਾ ਜਿਹਾ ਪੈਰਾਫਰੇਜ਼ ਕਰਕੇ ਲਿਖਿਆ ਟੂ ਮੇਕ ਸੈਂਸ। ਉਹਨਾਂ ਨੇ ਵੀ ਉਦਾਸ ਵਰਡ ਯੂਜ਼ ਕੀਤਾ, ਉਹ ਕਹਿੰਦੇ ਨਹੀਂ ਲੱਭਿਆ। ਅਤੇ ਉਹਨਾਂ ਨੇ ਜੋ ਲਿਖਿਆ ਉਹਨਾਂ ਨੇ ਆਪ ਉਹਦੇ ਫਾਰਵਰਡ ਲਿਖਿਆ ਕਿ ਜਿਹੜਾ ਮੈਨੂੰ 1900 ਤੱਕ ਪਤਾ ਸੀ ਮੈਂ ਉਹਦੇ ਬਾਰੇ ਲਿਖਦਾ। ਸੋ ਇਜ਼ ਵੈਰੀ ਕੇਅਰਫੁਲ ਇਨ ਨਾਟ ਮੇਕਿੰਗ ਅ ਬਲੈਂਕਟ ਸਟੇਟਮੈਂਟ ਕਿ ਜੋ ਉਪਲਬਧ ਅਤੇ ਲੱਭ ਇਹ ਵਰਡ ਯੂਜ਼ ਕੀਤੇ ਨੇ। ਜੋ ਉਪਲਬਧ ਆ, ਅਵੇਲੇਬਲ ਆ, ਜੋ ਲੱਭ ਲਿਆ, ਖੋਜ ਲਿਆ ਗਿਆ, ਉਹਦੇ ਬੇਸ 'ਤੇ ਸਟੇਟਮੈਂਟ ਹੈਗਾ ਐਜ਼ ਆਫ 1900। ਬਟ ਥਿੰਗਸ ਆਰ ਅਵੇਲੇਬਲ ਵਿਚ ਹੈਲਪ ਐਂਡ ਦੇ ਨੀਡ ਟੂ ਬੀ ਟੈਸਟਡ ਅਗੇਂਸਟ ਗੁਰਬਾਣੀਜ਼ ਟੈਸਟ। ਸੋ ਕੀ ਅਵੇਲੇਬਲ ਹੈ? ਜਨਮ ਸਾਖੀ ਅਵੇਲੇਬਲ। ਐਕੈਡੈਮਿਕਸ ਨਾਓ ਕਾਲ ਇਟ ਹੇਗਿਓਗ੍ਰਾਫੀ। ਇਟਸ ਨਾਟ ਜਸਟ ਹੇਗਿਓਗ੍ਰਾਫੀ। ਦੇਖੋ ਇਹ ਜਨਮ ਹੁੰਦਾ ਸੀ ਫਰਮ ਬਰਥ, ਇਵੈਂਚੁਅਲੀ ਵੀ ਵਰ ਇਨ ਲਾਈਫ। ਇਨ ਸਿੱਖੀ ਇਟ ਬਿਕੇਮ ਮੋਰ ਆਫ ਅ ਲਾਈਫ ਰੈਦਰ ਦੈਨ ਬਰਥ। ਦੈਟਸ ਵਾਈ ਉਹ ਲਾਈਫ ਸਕੈਚਿਸ ਨੇ ਅਰਲੀ ਡਰਾਫਟ ਦੇ, ਉਹ ਸਾਨੂੰ ਮਿਲਣੇ ਸ਼ੁਰੂ ਹੋ ਗਏ। ਉਹਦੇ ਪਹਿਲੇ ਵਰਜ਼ਨ ਦਾ ਸਾਨੂੰ ਕੁਛ ਨਹੀਂ ਪਤਾ, ਉਹਨਾਂ ਨੇ ਡੇਟ ਤੇ ਕਰ ਦਿੱਤੀਆਂ, ਕਹਿੰਦੇ ਬਟ ਵੀ ਹੈਵ ਲੇਟਰ ਡੇ ਵਰਜ਼ਨਸ। ਸੋ ਐਨੀਥਿੰਗ ਵਿਚ ਇਜ਼ ਨਾਟ ਇਨ ਗੁਰੂ ਪੀਰੀਅਡ, obviously you have to take it with a grain of salt. That's the point. And he says कि 1716 but पहले ਜਿਹੜੇ versions ਮਿਲੇ ਵੀ, and then he mentions the year कि ਬਾਬਾ ਬੰਦਾ ਸਿੰਘ ਬਹਾਦਰ ਦੀ ਜਦ ਸ਼ਹਾਦਤ ਹੋਈ, ਉਸ ਤੋਂ ਬਾਅਦ 18ਵੀਂ ਸ਼ਤਾਬਦੀ ਵਿੱਚ ਸਪੈਸ਼ਲੀ ਲਖਪਤ ਰਾਏ ਨੇ ਸਿੱਖਾਂ ਦੇ ਕਈ ਪੋਥੀਆਂ ਸਾੜੀਆਂ ਜਾਣ ਕੇ। ਹੁਣ ਇਹ ਨਾ ਕਿਹਾ ਕਰੋ ਕਿ ਸਿੱਖਾਂ ਨੇ ਕੁਝ ਲਿਖਿਆ ਨਹੀਂ। ਸਾਨੂੰ ਆਪ ਪਤਾ ਕਿ ਸਰਸਾ ਦਾ ਵਿਛੋੜਾ ਇੱਕ ਲਿਟਰਰੀ ਵਿਛੋੜਾ ਵੀ ਉਹਦੇ 'ਚ ਬਹੁਤ ਆ। ਉੱਥੇ ਪੁਆਇੰਟ ਇਹ ਹੈ ਕਿ ਅਸੀਂ ਸਭ ਕੁਝ ਦੇ ਸਕਦੇ ਹਾਂ, ਪਰਿਵਾਰ ਵੀ ਉਹਦੇ ਜਾਓ, ਲਿਟਰੇਚਰ ਵੀ ਜਾ ਸਕਦਾ, ਬਟ ਉਹਦੇ ਨਾਲ ਜਿਹੜਾ ਨਾ ਰਿਸ਼ਤਾ ਨਹੀਂ ਟੁੱਟਣਾ ਚਾਹੀਦਾ। ਉੱਥੇ ਹੈਗਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਦੇ ਨਾਲ ਰਿਸ਼ਤਾ ਕਾਇਮ ਰਹਿਣਾ ਚਾਹੀਦਾ। ਐਵਰੀਥਿੰਗ ਐਲਸ ਇਨ ਸਿੱਖ ਹਿਸਟੋਰੀਕਲ ਟ੍ਰੈਡੀਸ਼ਨ can be given, can be lost, because we are not relying on history. Bani cannot be lost, that's why it was kept and safeguarded over and over. So ਉਹ ਐਂਗਲ ਤੋਂ ਦੱਸ ਰਹੇ ਨੇ ਕਿ ਜੇ ਸਵਸਥਾਰਿਕ ਡਿਟੇਲ ਜਾਂ ਡਿਟੇਲ ਹਿਸਟਰੀ ਸਾਨੂੰ ਨਹੀਂ ਮਿਲ ਰਹੀ, ਉਹਦੇ ਕੁਝ ਹਿਸਟੋਰੀਕਲ ਰੀਜ਼ਨਸ ਨੇ। ਵੀ ਆਲਸੋ ਹੈਵ ਲੋਸਟ ਮੈਨੀ ਥਿੰਗਸ। ਮੈਂ ਅਲੈਗਜ਼ੈਂਡਰੀਆ ਦੀ ਲਾਇਬ੍ਰੇਰੀ ਗਿਆ ਸੀਗਾ ਈਜਿਪਟ ਦੇ ਵਿੱਚ, ਕਿਉਂਕਿ ਪੜ੍ਹਿਆ ਸੀ ਹਿਸਟਰੀ ਵਿੱਚ, ਵਾਸ ਵਨ ਆਫ ਦ ਫਰਸਟ ਵਨਸ ਟੂ ਬੀ ਬਰਨਡ ਬਾਈ ਡਿਜ਼ਾਈਨ। ਸਾਡੀਆਂ ਵੀ ਬਣੀਆਂ ਹੋਈਆਂ ਨੇ, ਵੀ ਫੋਰਗੈਟ, ਅਸੀਂ ਭੁੱਲ ਗਏ ਹਾਂ। ਲਖਪਤ ਰਾਏ ਨੇ ਸਪੈਸ਼ਲੀ ਆਰਡਰ ਦਿੱਤਾ ਸੀ ਇੱਕ ਬਰਨ ਕਰਨ ਲਈ ਕਿ ਜਿੰਨੀਆਂ ਵੀ ਇਹਨਾਂ ਦੀਆਂ ਕੋਈ ਪੁੱਥੀਆਂ ਮਿਲਦੀਆਂ ਸਾਰੀਆਂ ਸਾੜ ਦਿਓ। 84 ਦੇ ਨਾਲ ਵੀ ਇਹ ਗੱਲ ਜੁੜੀ ਹੋਈ ਆ ਥੋੜ੍ਹੀ ਜਿਹੀ, ਬਟ ਉਹ ਇੱਕ ਕੰਟੈਸਟਡ ਹੈਗੀ, ਬਟ ਉਹਦੇ ਵੱਲ ਵੀ ਨਹੀਂ ਜਾਂਦਾ। ਬਟ ਇਟਸ ਅ ਹਿਸਟੋਰੀਕਲ ਫੈਕਟ, ਦਿਸ ਹੈਪਨਸ ਹਿਸਟੋਰੀਕਲੀ, ਇਟ ਹੈਪਨਸ ਗਲੋਬਲੀ, ਇਟ ਹੈਪਨਸ। ਉਸ ਵੇਲੇ ਦਾ ਮੰਨਿਆ ਜਾਂਦਾ ਸੀਗਾ ਕਿ ਬਾਬਾ ਬੁੱਢਾ ਜੀ ਦੀ ਲਿਨੀਏਜ ਰੋਡ ਦਾ ਫਰਸਟ ਵਰਜ਼ਨਸ ਆਫ ਡਿਟੇਲ ਹਿਸਟਰੀ, ਬਟ ਨੋਬਡੀ ਕੈਨ ਫਾਈਂਡ ਇਟ ਫਰੋਮ ਗੁਰੂ ਅੰਗਦ ਪਾਤਸ਼ਾਹ ਔਨਵਰਡ, ਨਾਟ ਗੁਰੂ ਨਾਨਕਸ। ਗੁਰੂ ਅੰਗਦ ਥਰੂ 10ਵੇਂ ਪਾਤਸ਼ਾਹ ਗੱਲ ਇਹ ਮੰਨੀ ਜਾਂਦੀ ਆ ਕਿ ਬਾਬਾ ਬੁੱਢਾ ਜੀ ਲਿਨੀਏਜ ਲਿਖੀ ਸੀ, ਬਟ ਉਹਦਾ ਕੋਈ ਵੀ ਸਰਵਾਈਵਿੰਗ ਸਪੈਸੀਮਨ ਸਾਡੇ ਕੋਲ ਨਹੀਂ ਹੈ ਇਸ ਵੇਲੇ। ਓਕੇ, ਦੈਨ ਹੀ ਰਾਈਟਸ ਦਿਸ, ਮੈਂ ਉਹਨੂੰ ਟ੍ਰਾਂਸਲੇਟ ਕੀਤਾ, ਕਹਿੰਦੇ ਲੇਕਿਨ ਇਨਕੰਪਲੀਟ ਔਰ ਅਡਲਟਰੇਟਡ ਵਰਜ਼ਨਸ ਆਰ ਅਵੇਲੇਬਲ। ਹੁਣ ਸਮਝਣ ਵਾਲੀ ਇਹ ਗੱਲ ਹੈ ਕਿ ਗੱਲ ਮਗ ਇੱਦਾਂ ਦਾ ਕੁਛ ਮਲਗਬ ਇੱਦਾਂ ਦਾ ਕੋਈ ਵਰਡ ਯੂਜ਼ ਕੀਤਾ, ਮੈਨੂੰ ਭੁੱਲ ਰਿਹਾ। ਕਹਿੰਦੇ ਇੱਦਾਂ ਤੁਸੀਂ ਸਾਨੂੰ ਉਹਦੇ 'ਚੋਂ ਫਿਰ ਕੱਢਣਾ ਪੈਣਾ ਕੀ ਠੀਕ ਆ। ਐਂਡ ਹੀ ਯੂਜ਼ਸ ਦਾ ਵਰਡ 100 ਸਾਖੀ ਫॉर दैट। ਕਹਿੰਦੇ ਇੱਕ ਹੋਰ ਪੋਥੀ ਮਿਲਿਓ ਜਿਹਦੇ 'ਚ 120 ਸਾਖੀਆਂ ਨੇ, ਦਾ 9ਵੇਂ ਤੇ 10ਵੇਂ ਪਾਤਸ਼ਾਹ ਦੀ। ਪਰਚੀਆਂ ਸੇਵਾ ਦਾਸ ਆ, ਵਾਰਤਕ ਮਹਿਮਾ ਪ੍ਰਕਾਸ਼ ਆ, ਸੈਕਿੰਡ ਮਹਿਮਾ ਪ੍ਰਕਾਸ਼ ਆ,
and all of these are between 1796 and 1833. मतलब we lost basically everything of 18th century, क्योंकि सिखां ਦਾ ਵੱਡਾ ਘੱਲੂਕਾਰਾ ਹੋਇਆ, ਛੋਟਾ ਘੱਲੂਕਾਰਾ ਹੋਇਆ, ਮਲਟੀਪਲ ਜੈਨੋਸਾਈਡਲ ਕੈਂਪੇਨਸ ਹੋ ਰਹੀਆਂ ਨੇ। ਜਦੋਂ 1765 ਵਿੱਚ ਲਾਹੌਰ ਵਿੱਚ ਰਾਜ ਡਿਕਲੇਅਰ ਕਰਤਾ ਜੱਸਾ ਸਿੰਘ ਆਹਲੂਵਾਲੀਆ ਨੇ ਭੰਗੀ ਸਰਦਾਰਾਂ ਨਾਲ ਰਲ ਕੇ, ਉਸ ਤੋਂ ਬਾਅਦ ਸਾਰਾ ਲਿਖਿਆ ਗਿਆ। ਇਹ ਗੱਲ ਕੀਤੀ ਜਾ ਰਹੀ ਹੈ, ਇਨਕਲੂਡਿੰਗ ਜਿਨ੍ਹਾਂ ਨੂੰ ਅਸੀਂ ਭਾਈ ਗੁਰਦਾਸ ਦੂਜੇ ਦੀ ਵਾਰ ਕਹਿ ਦਿੰਦੇ ਹਾਂ, ਉਹ ਚੌਥੇ ਭਾਈ ਗੁਰਦਾਸ ਨੇ, ਗੁਰਦਾਸ ਸਿੰਘ। ਰਾਮਕਲੀ ਕੀ ਵਾਰ ਪਾਤਸ਼ਾਹੀ 10ਵੀਂ ਕੀ ਹੈ ਉਹਦਾ ਪੂਰਾ ਨਾਮ, ਉਹ 1783 ਚ ਲਿਖੀ ਗਈ ਸੀ। You can tell by the vocabulary, it is a vocabulary of that time, not of Guru Gobind Singh Maharaj's time. So ਇਹ ਚੀਜ਼ਾਂ ਇਹ ਸਮਝਣ ਵਾਲੀਆਂ ਨੇ। ਐਂਡ ਭਾਈ ਵੀਰ ਸਿੰਘ ਬਾਦਲ has also edited that in ਭਾਈ ਗੁਰਦਾਸ ਵਾਰਾਂ ਦੇ ਸਟੀਕ ਦੇ ਅਖੀਰ ਦੇ ਵਿੱਚ ਉਹਨਾਂ ਨੇ ਪੂਰਾ ਫੁੱਟਨੋਟ ਦਿੱਤਾ ਇਹਦਾ ਲੰਬਾ, ਕਿ ਉਹਨਾਂ ਨੇ ਕੀ ਇਹਦੇ ਬਾਰੇ ਲੱਭਿਆ ਸੀ ਇਹ ਲਿਖਣ ਤੋਂ ਪਹਿਲਾਂ। ਓਕੇ, ਫਿਰ ਉਹ ਦੱਸ ਰਹੇ ਨੇ ਕਿ ਜਦ ਇਹ ਸਾਰਾ ਕੁਝ ਹੋ ਗਿਆ, ਖਤਮ ਹੋ ਗਿਆ, ਫਿਰ ਜੋ ਕਿਹਾ ਜਾਂਦਾ ਪਾਤਸ਼ਾਹੀ 6ਵੀਂ 10ਵੀਂ ਭਾਈ ਮਨੀ ਸਿੰਘ ਦਾ ਬਾਰੇ ਲਿਖਿਆ ਹੋਇਆ ਹੈਗਾ, ਗੁਰਬਿਲਾਸ, ਜਾਂ ਸੁੱਖਾ ਸਿੰਘ ਦਾ ਪਾਤਸ਼ਾਹੀ 10ਵੀਂ ਹੈਗਾ ਲਿਖਿਆ ਹੋਇਆ, ਉਹਨਾਂ ਦੀ ਕਹਿੰਦੇ ਅਸੈਸਮੈਂਟ ਨਹੀਂ ਹੋਈ ਅਜੇ। ਉਹ ਮੰਨਿਆ ਜਾਂਦਾ ਬਟ ਅਸੈਸ ਨਹੀਂ ਹੋਇਆ। ਉਹਨਾਂ 'ਚੋਂ ਅੰਸ਼ ਮਿਲਣਗੇ ਜਿਹੜੇ ਬਾਣੀ ਨਾਲ ਜੁੜਨਗੇ। ਸੋ ਦਿਸ ਇਜ਼ ਹਾਊ ਵੀ ਹੈਵ ਟੂ ਲੁੱਕ ਐਟ ਹਿਸਟਰੀ, ਹੈ ਨਾ। ਦਿਸ ਇਜ਼ ਵਾਈ ਹੀ ਟਾਕਡ ਅਬਾਊਟ ਵਾਈ ਆਰ ਹਿਸਟਰੀ ਇਜ਼ ਨਾਟ ਐਜ਼ ਡੀਟੇਲਡਲੀ ਅਵੇਲੇਬਲ ਫॉर ਵੇਰੀਅਸ ਰੀਜ਼ਨਸ। ਉਹ ਇਹ ਕਹਿੰਦੇ ਨੇ, ਇੱਥੇ ਪਹਿਲੀ ਵਾਰ ਗੁਰਪ੍ਰਤਾਪ ਸੂਰਜ ਗ੍ਰੰਥ ਦਾ ਨਾਮ ਲਿਆ, ਦੈਟ ਗੁਰਪ੍ਰਤਾਪ ਸੂਰਜ ਗ੍ਰੰਥ ਇਨਕਲੂਡਸ ਥਿੰਗਸ ਫਾਊਂਡ ਟਿਲ 1900। ਇਸ ਸੰਮਤ ਈਅਰ ਹੈ 1900, ਕਿਉਂਕਿ ਉਸ ਤੋਂ ਪਹਿਲਾਂ ਲਿਖਤਾ ਸੀਗਾ। ਐਂਡ ਦੈਨ ਰਤਨ ਸਿੰਘ ਭੰਗੂ ਆਲਸੋ ਯੂਜ਼ ਸਮ ਆਫ ਦੈਟ। ਉਸ ਤੋਂ ਇਲਾਵਾ ਫਿਰ ਕਹਿੰਦੇ ਉਹਨਾਂ ਨੇ ਨੌਨ ਸਿੱਖ ਸੋਰਸਿਸ ਯੂਜ਼ ਕੀਤੇ, ਸੈਰੁਲ ਮੁਤਾਖਿਰੀਨ, ਖੁਲਾਸਾ ਓ ਤਾਰੀਖ, ਤੁਸਕੇ ਜਹਾਂਗੀਰੀ, ਮੋਹਨ ਸਾਨੀ, ਉਮਤਾ ਤਾਰੀਖ। ਪੁਆਇੰਟ ਬੀਇੰਗ ਫਿਰ ਪਰਸ਼ੀਅਨ ਸੋਰਸਿਸ ਨੂੰ ਲੈ ਕੇ ਜੋ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਰਾਈਟਰ ਮਹਾਕਵੀ ਸੰਤੋਖ ਸਿੰਘ ਸੀਗੇ, ਉਹਨਾਂ ਨੇ ਪੁਰਾਣੀਆਂ ਇਹ ਚੀਜ਼ਾਂ ਦੇਖੀਆਂ, knowing what the issues are, and then looked into the Persian sources available, including the memoirs of the Mughal emperors, and then they wrote something else. And what did they write? That's the third thing ਜਿਹੜੀ ਉਹ ਗੱਲ ਕਰਨਾ ਚਾਹੁੰਦੇ ਨੇ, ਕਿ ਜਦ ਡੀਟੇਲ ਹਿਸਟਰੀ ਲਿਖੀ ਜਾਂਦੀ ਹੈ ਇੱਕ ਸਾਇੰਟੀਫਿਕ ਤਰੀਕੇ ਨਾਲ, ਵਿਗਿਆਨਿਕ ਵਰਡ ਉਹਨਾਂ ਨੇ ਯੂਜ਼ ਕੀਤਾ, ਵਿਚ ਮੀਨਸ ਵਿਗਿਆਨਿਕ ਦਾ ਮਤਲਬ ਤੁਸੀਂ ਇਕੱਲਾ ਸਾਇੰਟੀਫਿਕ ਨਾ ਲਾਓ, ਮੈਥਡੋਲੋਜੀ ਜਿਸ ਯੂਜ਼ ਹੋਈ ਹੈ, ਜਿਹਨੂੰ ਅੱਜ ਕੱਲ੍ਹ ਸਾਨੂੰ ਟ੍ਰੇਨ ਕੀਤਾ ਜਾਂਦਾ ਪਿਛਲੇ 100 ਸਾਲਾਂ 'ਚ। The Western approach is to writing history essentially. And he says they're quite different. Indic Hindu account and the Western accounts are written differently when they write it from a Vijnanic, because it doesn't mean that the Indic tradition didn't have a method. They had a different method. ਇਹ ਹੁਣ ਸਮਝਣਾ ਬਹੁਤ ਜ਼ਰੂਰੀ ਹੈ, ਬਿਕੋਜ਼ ਜਦ ਸਿੱਖਾਂ ਦਾ ਡੀਟੇਲ ਇਤਿਹਾਸ ਆਇਆ ਉਹ ਇੰਡਿਕ ਮੈਥਡ ਵਿੱਚ ਆਇਆ। ਹੁਣ ਇੰਡਿਕ ਮੈਥਡ ਵਿੱਚ ਕੀ ਸੀਗਾ, ਸਾਰੇ ਈਸਟ ਵੈਸਟ ਦੀਆਂ ਲਾਈਨਸ ਹੀ ਬੜੀਆਂ ਡਿਫਰੈਂਟ ਨੇ। Arabs and Europeans write historical account chronologically and they give it a literary form. But they try to give it a literary form, but it is hard to write history without it, which has very few literary elements. That's why. So writers ਜਿਹੜੇ opinions ਨੇ ਉਹ ਕਲਰ ਕਰ ਦਿੰਦੇ ਨੇ, ਉੱਥੇ ਦਿੰਦੇ ਨੇ, ਕਹਿੰਦੇ ਤੁਸੀਂ ਇੰਗਲਿਸ਼ ਆਥਰ ਨੂੰ ਪੜ੍ਹੋ ਤੇ ਜਰਮਨ ਆਥਰ ਨੂੰ ਪੜ੍ਹੋ ਤੇ ਤੁਹਾਨੂੰ ਦੋਨੋਂ ਅਕਾਊਂਟਸ ਵਿੱਚ ਬੜਾ ਫਰਕ ਨਜ਼ਰ ਆਉ। ਦਿਸ ਇਜ਼ ਵਾਈ ਸੇਇੰਗ ਕਿ ਜਿਹੜੀ ਬ੍ਰਿਤਾਂਤਿਕ ਨੈਰੇਟਿਵ ਨੇ ਜਿਹਦੇ ਵਿੱਚ ਫਿਰ ਮੈਥਡੋਲੋਜੀ ਆਉਂਦੀ ਆ, ਮੈਥਡੋਲੋਜੀ ਵਿੱਚ ਪੋਲੀਟਿਕਸ ਵੀ ਹੁੰਦੀ ਹੈ। ਇਟਸ ਅ ਸਟੇਟ ਪੋਲੀਟਿਕਸ ਵੀ ਕਾਲ ਇਟ ਟੁਡੇ। ਕੌਣ ਲਿਖਵਾ ਰਿਹਾ, or as we say today, who's funding that study? You know, is it UGC? Is it Bhai Vir Singh Sadan? You know, that changes certain things. Okay, that's the point he's making. The what is presented changes based on who's writing it, in which political state structure it is being written. And accounts of World War are a good example. He says English and German writers show a complete difference, and we know that because on the narrative totally different. See. Okay, so Napoleon's accounts by English and French he writes also show the same difference, and same is seen in Maharaja Ranjit Singh accounts. ਉਸ ਤੋਂ ਬਾਅਦ ਉਹ ਲਿਖ ਪਏ ਨੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਅਕਾਊਂਟ ਕੌਣ ਲਿਖ ਰਿਹਾ, ਉਹਦੇ 'ਚ ਵੀ ਇਸੇ ਕਰਕੇ ਡਿਫਰੈਂਸਿਸ ਨੇ। ਇਹ ਸਾਰੀਆਂ ਇਸ਼ੂਜ਼ ਚੱਲਦੇ ਹੀ ਨੇ, ਸਾਨੂੰ ਬੜਾ ਨਹੀਂ ਘਬਰਾਉਣਾ ਚਾਹੀਦਾ, ਬਿਕੋਜ਼ they are all broken from ideals. In the Sikh sense, the ideal was Bani, and when Bani is not centric in writing the spiritual form of history, then these become debatable and they become amplified. ਤੇ ਇੱਥੇ ਫਿਰ ਉਹਨਾਂ ਨੇ ਕਿਹਾ ਇੱਕ ਹੋਰ ਅਪਰੋਚ ਹੈਗੀ ਹੈ ਕੋਮਲ ਉਂਦਰੀ ਦੀ, ਵਨ ਡੀਟੇਲ ਲਿਖਿਆ ਹੁੰਦਾ। ਕੋਮਲ ਉਂਦਰੀ ਉਹਨਾਂ ਦਾ ਵਰਡ ਆ, ਉਹਨੂੰ ਮੈਂ ਐਕਸਪਲੇਨੇਸ਼ਨ ਲਈ ਫਾਈਨ ਆਰਟਸ ਕਹਿ ਰਿਹਾ। ਕੋਮਲ ਫਾਈਨ, ਉਂਦਰੀ ਇਜ਼ ਆਰਟ। ਕਹਿੰਦੇ ਇੰਡਿਕ ਪੋਇਟਰੀ ਵਿੱਚ ਇਹ ਸੀ ਜ਼ਿਆਦਾ, ਦੈਟਸ ਵਾਈ ਇਟ ਵਾਜ਼ ਇੰਡਿਕ ਹਿਸਟਰੀ ਵਾਜ਼ ਇਨ ਪੋਇਟਰੀ, ਦੈਟਸ ਵਾਈ। ਪੋਇਟਰੀ ਵਿੱਚ ਹਿਸਟਰੀ ਵੈਸਟ ਵਿੱਚ ਤਾਂ ਹੈ ਹੀ ਨਹੀਂ। Ho exceptional, but not as a norm. It's an Indian system, which means the focus is on few episodes.
It is not on completeness or comprehensive. And you'll see those. So, but it is not complete, it cannot be assessed for everything. Even the scientific ones or ਵਿਗਿਆਨਿਕ ones which ਇਹ ਚੀਜ਼ਾਂ ਮਿਲ ਜਾਂਦੀਆਂ ਜਿਹੜੀਆਂ ਇੰਡੀਆ ਵਿੱਚ ਵਿਗਿਆਨਿਕ ਜਾਂ ਮੈਥੋਡੋਲੋਜੀਕਲੀ ਵੀ ਲਿਖੀਆਂ ਉਹਦੇ ਵਿੱਚ ਵੀ ਹੀ ਭਾਰੀ ਆ ਜ਼ਿਆਦਾ. ਫਾਈਨ ਆਰਟਸ ਇਜ਼ ਮੋਰ ਬਿਕੋਜ਼ ਉਹਦੇ 'ਚ ਅਲੰਕਾਰਸ ਦੀ ਬਹੁਤ ਵਰਤੋਂ ਆ ਹੈ ਨਾ. ਹੁਣ ਅਲੰਕਾਰ ਨੂੰ ਤੁਸੀਂ ਕਹਿ ਲਓ ਕਿ ਉਹਦੇ ਜਿਹੜੀ ਸੂਝ ਕਲਾ ਐਸਥੈਟਿਕਸ ਦੀਆਂ ਡਿਵਾਈਸਿਸ ਨੇ ਪੋਇਟਿਕ ਡਿਵਾਈਸਿਸ ਨੇ ਉਹ ਹਾਵੀ ਨੇ. ਸੋ ਆਪਾਂ ਕਹਿੰਦੇ ਦਾ ਹਿਸਟਰੀ ਹੈ ਨਹੀਂ. ਨੋ, ਦਿਸ ਇਜ਼ ਵਾਟ ਮੋਸਟ ਇੰਡੀਅਨ ਹਿਸਟਰੀਜ਼ ਵਰ ਰਿਟਨ in the common form of methodological way of writing history. ਇਹਦੇ ਵਿੱਚ ਫਿਰ ਉਹ basically ਗੱਲ ਕਰ ਰਹੇ ਹਾਂ ਕਿ ਇਹ approach spiritual element ਦੇ ਜ਼ਿਆਦਾ ਨੇੜੇ ਲੈ ਕੇ ਆਉਂਦੀ ਸੀ. ਇਸ ਕਰਕੇ ਇੰਡਿਕ ਟ੍ਰੈਡੀਸ਼ਨ ਇਹਨੂੰ ਯੂਜ਼ ਕੀਤਾ, which means ਕਿ ਜਦ ਐਪੀਸੋਡਸ ਦੀ ਗੱਲ ਆ ਰਹੀ ਹੈ ਇਹਨਾਂ ਵਿੱਚ, ਇਵੈਂਟਸ ਦੀ ਗੱਲ ਆ ਰਹੀ ਹੈ, ਉਹ ਜ਼ਿਆਦਾ symbolic ਗੱਲ ਆਉਂਦੀ ਹੈ, not literal, because poetic devices ਵਿੱਚ symbolically ਜਾਂ metaphorically ਗੱਲ ਜ਼ਿਆਦਾ ਕੀਤੀ ਜਾਂਦੀ ਹੈ. Okay, so basic point in all of this is that history, regardless of their approach, contains literary narratives, literary narrative or spiritual elements. And then depending on how you're doing it, if it's written in a methodological way, scientific way, ਵਿਗਿਆਨਿਕ ਤਰੀਕੇ ਨਾਲ ਲਿਖੀ ਗਈ ਹੈ ਜਾਂ ਕੋਮਲ ਹੁੰਦਰੀ ਜਾਂ ਫਾਈਨ ਆਰਟਸ ਦੇ ਤਰੀਕੇ ਨਾਲ ਲਿਖੀ ਗਈ ਹੈ, ਉਹਦੇ ਵਿੱਚ ਕਿਸੇ ਸਪਿਰਿਚੁਅਲਿਟੀ ਘੱਟ ਜਾਂਦੀ ਹੈ, ਕਿਸੇ ਵਿੱਚ ਸਪਿਰਿਚੁਅਲੀ ਵੱਧ ਜਾਂਦੀ ਹੈ, ਡਿਪੈਂਡਿੰਗ ਔਨ ਕਿਹੜੀ ਡਿਵਾਈਸ ਜ਼ਿਆਦਾ ਯੂਜ਼ ਕੀਤੀ ਗਈ. That's the point he's trying to make. Now, and he basically says then, ਜਦ ਇਹਦੇ ਵਿੱਚ ਬਹੁਤ ਜ਼ਿਆਦਾ creativity ਆ ਜਾਂਦੀ ਹੈ, creativity in the Undri and the other forms, and when people pick their favorite parts, that's the what becomes popular history. ਉਹਨਾਂ ਨੇ word use ਕੀਤਾ ਸਰਵਪ੍ਰਿਯ, loved by all. And this is not just historical Sikh today. ਅੱਜ ਵੀ ਤੁਸੀਂ ਦੇਖੋਗੇ popular history ਇਹਨੂੰ ਕਿਹਾ ਜਾਂਦਾ, ਸਰਵਪ੍ਰਿਯ, ਜਿਹੜੀ ਲੋਕਾਂ ਨੂੰ ਸਾਰਿਆਂ ਨੂੰ ਖੁਸ਼ ਕਰਨ ਲਈ ਲਿਖੀ ਜਾਂਦੀ. ਜਿਵੇਂ ਵਾਸ਼ਿੰਗਟਨ, ਜਾਰਜ ਵਾਸ਼ਿੰਗਟਨ ਦੀ 6th ਬਾਇਓਗ੍ਰਾਫੀ ਜਦ 6th ਐਡੀਸ਼ਨ ਛਪਿਆ ਨਾ, ਉਹਨੇ ਦੇਖਿਆ ਕਿ ਐਡੀਸ਼ਨ ਛਪਦੇ ਸੀ, ਵਿਕਦੇ ਨਹੀਂ ਸੀ, ਲੋਕੀ ਪਸੰਦ ਹੀ ਕਰਦੇ ਸੀ. ਉਹਨਾਂ ਨੇ 6th ਐਡੀਸ਼ਨ ਦੇ ਵਿੱਚ ਨਾ ਉਹਦੀ ਚੈਰੀ ਟਰੀ ਸਟੋਰੀ ਪਾਤੀ, ਉਹ ਟਰੂ ਸਟੋਰੀ ਨਹੀਂ ਹੈਗੀ. ਸੋ ਯੂ ਨੋ ਪੀਪਲ ਡੂ ਦੈਟ, we do that too. We take things out and we put it in to make it palatable, saleable. These are the words we use these days. So ਇਸ ਤਰ੍ਹਾਂ ਦੀਆਂ ਚੀਜ਼ਾਂ ਲੋਕੀ ਕਰਦੇ ਨੇ to create popular versions of history. He doesn't spend much time on it. He spent most time on what I laid out. So at the end of the day, what was this about? ਉਹਨਾਂ ਨੇ basically ਇਹ ਕਿਹਾ ਕਿ we need to be very aware of, ਸਾਨੂੰ ਪੂਰਾ ਪਤਾ ਹੋਣਾ ਚਾਹੀਦਾ ਜਿਹੜਾ ਲਿਖ ਰਿਹਾ ਹਿਸਟਰੀ, ਜਿਹੜਾ ਪੜ੍ਹ ਰਿਹਾ, ਕਿ ਕਿਸ ਸੰਦਰਭ ਵਿੱਚ ਲਿਖੀ ਗਈ ਹੈ, ਉਹਦਾ ਮਕਸਦ ਕੀ ਸੀ, what was the purpose of writing that particular thing. And Sikhs have done all of them. Sikhs have primarily started out with the Bani and gone into the early drafts of it to capture the essence which gives you Ji-dan, Nam-dan and Updesh-dan. ਇਸ ਚੀਜ਼ਾਂ ਤੇ ਉਹਨਾਂ ਨੇ ਫੋਕਸ ਕੀਤਾ ਸੀਗਾ. ਇਹਨੂੰ ਮੈਂ ਅੱਜ ਦੇ ਹੁਕਮ ਨਾਲ ਜੋੜ ਦਿੰਦਾ. ਦੇਖੋ ਤੁਹਾਨੂੰ ਲੱਗੂਗਾ ਕਿਉਂਕਿ ਬਾਣੀ ਚੋਂ ਹੀ ਨਿਕਲਣੀ ਹੈ ਗੱਲ, ਤਾਂ ਜੇ ਗੱਲ ਕਰਨੀ ਹੈ ਤਾਂ ਬਾਣੀ ਤੋਂ ਬਗੈਰ ਮੈਂ ਕਿਵੇਂ ਕਰ ਲਵਾਂ. ਅੱਜ ਦੇ ਹੁਕਮ ਦੀ ਰਹਾਓ ਲਾਈ ਨਹੀਂ ਸੀਗੀ, ਮੰਗੋ ਦਾਨ ਠਾਕੁਰ ਨਾ. ਮਹਿਲਾ 5ਵਾਂ ਟੋਡੀ ਰਾਗ 'ਚ ਹੈਗਾ, ਅਵਰ ਕਛ ਮੇਰਾ ਸੰਗ ਨਾ ਚਾਲੇ, ਮਿਲੈ ਕਿਰਪਾ ਗੁਣ ਗਾਓ. Point being, the word Naam is essential in Gurbani. Every page has it. Sikh world and Sikh historical traditions don't even employ this word anymore when they write. Inna vada gap aa gaya. You know, this is a very serious thing. Like I have caught myself on this in last 20-30 years. I'm trying to use more of our foundational words. Sikh foundational words are Shabad and Naam. Shabad ਫਿਰ ਵੀ ਆ ਜਾਂਦਾ ਕਿਤੇ ਕਿਤੇ. But Naam is almost all gone. In even referencing, it's gone. So how can we capture the essence if that's our essence? ਜਿਹੜੀ ਰੋਜ਼ ਹੀ ਅਸੀਂ ਮੰਗ ਰਹੇ ਹਾਂ. So Bhai Vir Singh's, to wrap it up, ਜਿਹੜੀ ਮੇਰੀ impression ਸੀਗੀ ਉਹਨਾਂ ਦੇ ਬਾਰੇ ਤੇ ਜਿਹੜੀ ਮੈਂ ਤੁਹਾਡੇ ਨਾਲ ਕਨਵੇ ਕਰਨ ਦੀ ਕੋਸ਼ਿਸ਼ ਕਰ ਰਿਹਾ, he is very aware of historical traditions. Before he writes his own ones, he's studying all of these. He is annotating this, even Guru Pratap Suraj Granth. He's studying Guru Granth Sahib thoroughly. He is writing novels based on these historical traditions. ਉਹ ਇੱਕ ਚੀਜ਼ ਕਿਹਾ ਨਾ, ਫਿਰ ਉਹ ਇੱਕ ਬ੍ਰਿਤਾਂਤ ਉਹਨਾਂ ਨੇ ਕ੍ਰੀਏਟ ਕੀਤਾ, ਨੈਰੇਟਿਵ, ਜਿਹਦੇ ਵਿੱਚ ਉਹਨਾਂ ਨੇ ਮੈਥੋਡੋਲੋਜੀ ਯੂਜ਼ ਕੀਤੀ ਆਫ ਨਾਵਲ ਰਾਈਟਿੰਗ. ਦੈਨ ਹੀ ਟਰਾਈਡ ਪੋਇਟਿਕ ਵਨਸ, ਕਿ ਉਹਦੇ ਵਿੱਚ ਐਸੈਂਸ ਕਿਵੇਂ ਕੈਪਚਰ ਕੀਤੀ ਜਾਵੇ, ਵੈਦਰ ਇਟ ਇਜ਼ ਕੰਸੀਡਰਡ ਸਪਿਰਿਚੁਅਲ ਔਰ ਨੈਚੁਰਲ. Then he's edited the secondary text which tried to do all of these, from a Janam Sakhi tradition to Prakash's tradition. And it's huge. Think about what he's doing. And then in those contexts,
he takes what he calls the chamatkars and presents them from a Sikh narrative of where history is secondary, nothing of history is dependent on Bani, and for Sikh inspiration and Sikh life and the Sikh teachings and the Sikh learnings, everything comes from Bani. These are some very nuanced and very detailed understandings of historical approaches of his time. I submit to you what he has done is, one may agree or disagree, but nobody gets to write. You cannot be a literary critic unless you have studied many things thoroughly. Ajikal problem है मेरे वर्गे ने पढ़ा नहीं होता तो critic बन जाता. Because in the age of YouTube, everyone can do whatever. You can write as even a movie critic in New York Times or in India Today just because you feel like it. You actually have to understand things. You have to understand the framing, which is where I started today. So I hope I am able to give you some glimpses of the serious framing before Bhai Vir Singh annotated 16-volume history in poetry for the first time written about 100 and 200 years ago. He spent a first volume just on framing it, how to look at it, to understand the issues with it, why the issues are there, and what to take from it. Thank you. Vaheguru Ji Ka Khalsa, Vaheguru Ji Ki Fateh. लगता है तुसी मेरे नाल सहमत होवोगे. We were all mesmerized. किन्नी इन्होंने स्टडी की होनी है तो हुण सामने है. तो मैं तो माफ़ी मंगदा कि इन्होंने कोई टॉपिक बोलने नहीं. मैं क्या भाई वीर सिंह नवा टॉपिक करो. भाई वीर सिंह तो नवा बोलनी इन्होंने किन्नी तैयारी की कि नवा भाई वीर सिंह साढ़े सामने पेश होता. दिस भाई वीर सिंह who's universal, not भाई वीर सिंह दे जेह्ड़े चाहण वाले प्यार करने वाले जेह्ड़े ਹੁਣ ਪਿਤਾ ਜੀ ਕਹਿੰਦੇ ਉਹਨਾਂ ਦੇ ਨਹੀਂ, ਯੂਨੀਵਰਸਲ ਭਾਈ ਵੀਰ ਸਿੰਘ ਇਹਦੀ ਲੋੜ ਹੈ ਕਿਉਂਕਿ ਸਪਿਰਿਚੁਅਲਿਟੀ ਇਜ਼ ਯੂਨੀਵਰਸਲ. ਅਸੀਂ ਪਹਿਲਾਂ ਗੱਲ ਕਰ ਰਹੇ ਸੀ ਜਿਹੜੀ ਪੋਇਟਰੀ ਉਹਦੇ 'ਚ ਕੋਈ ਕਮਿਊਨਿਜ਼ਮ ਨਹੀਂ ਹੁੰਦਾ. ਪੋਇਟਰੀ ਟ੍ਰਾਂਸੈਂਡ ਬਾਉਂਡਰੀਜ਼. ਪੋਇਟਰੀ ਹਿੰਦੂ ਸਿੱਖ ਦੀ ਨਹੀਂ ਹੁੰਦੀ, ਠੀਕ ਹੈ. ਅਤੇ ਭਾਈ ਵੀਰ ਸਿੰਘ ਦੀ ਪੋਇਟਰੀ ਇੰਨੀ ਪਾਪੂਲਰ ਹੈ. ਸੋ ਧੰਨਵਾਦ ਕਿ ਤੁਸੀਂ ਇੱਕ ਨਵਾਂ ਦਿਸ਼ਾ ਦਿੱਤੀ ਸਾਨੂੰ. ਬੇਨਤੀ ਕਰਦੇ ਆਸ ਕਰਦੇ ਸਾਡੇ ਨਾਲ ਜੁੜੇ ਰਹੋਗੇ. ਅਤੇ ਭਾਈ ਵੀਰ ਸਿੰਘ ਦਾ ਜਿਹੜਾ ਸੰਦੇਸ਼ ਹੈ ਉਹ ਯੂਨੀਵਰਸਲ ਹੈ. ਗੁਰੂ ਸਾਹਿਬਾਂ ਦਾ ਸੰਦੇਸ਼ ਭਾਈ ਵੀਰ ਸਿੰਘ ਦਾ ਕੀ ਹੈਗਾ? ਭਾਈ ਵੀਰ ਸਿੰਘ ਸਾਰਾ ਕੁਝ ਆਧਾਰਿਤ ਗ੍ਰੰਥ ਸਾਹਿਬ 'ਤੇ ਹੈ. ਉਹਨੇ ਕੋਈ ਗ੍ਰੰਥ ਸਾਹਿਬ ਨੂੰ ਬੇਸ ਬਣ ਕੇ ਬਣਦੇ ਹਨ. ਸੋ ਅਸੀਂ ਲੋੜ ਹੈ ਇਸ ਵੇਲੇ ਦੁਨੀਆ ਨੂੰ ਜਗ ਜਲੰਧਰ ਰੱਖ ਲੈ ਆਪਣੀ ਕਿਰਪਾਧਾਰ ਜਿਸ ਦੁਆਰੇ ਉਭਰੇ ਤੇ ਤੇਰੇ ਵਾਰ. ਦੁਨੀਆ ਦੇਖੋ ਕਿੱਥੇ ਨਹੀਂ ਲੜਾਈ ਹੋ ਰਹੀ. ਅੱਜ ਮੈਂ ਪੜ੍ਹ ਕੇ ਰੋਣ ਲੱਗ ਗਿਆ ਕਿ ਦਿਸ ਏ ਕਪਲ, ਹਸਬੈਂਡ ਇਜ਼ 82, ਵਾਈਫ ਇਜ਼ 78. ਕੋਰਟ 'ਚ ਗਏ ਨੇ ਐਲਬਨੀ ਕਿ ਬੰਦੇ ਤਾਂ ਮੇਰੇ ਘਰ ਵਾਲੇ ਨੂੰ 30,000 ਮਿਲਦੀ ਇਨਕਮ, ਮੈਨੂੰ 15,000 ਦੇ ਮੇਨਟੇਨੈਂਸ. ਉਹ ਜੱਜ ਕਹਿੰਦਾ ਕੱਲ੍ਹ ਜੋ ਆ ਕੇ ਕੀ ਹੋ ਗਿਆ? 82 ਸਾਲ ਦਾ ਬੰਦਾ ਹਸਬੈਂਡ, ਉੱਪਰ ਜਾਣ ਦੀ ਤਿਆਰੀ ਕਰਨੀ ਚਾਹੀਦੀ ਉਹਨੂੰ ਕਿ ਨਹੀਂ? तो एलिमनी ली वाइफ जारी की जी 15,000 दे, मैंने कि 30,000 की तनख्वाह. ये की बनेगा सारा एक्सेप्ट फॉर स्पिरिचुअलिटी. सो मैं और थोड़ा वक्त नहीं दिंदा. मैं बेनती करांगा डॉक्टर वीर सिंह कि कुछ अपने प्रधान जी शब्द दें. डॉक्टर हरिंदर सिंह होरी जी ने कहा कि मैसमराइजिंग सी ये लेक्चर. मैं समझदा कि भाई वीर सिंह बारे बड़ी किस्म के भरम पैदा किए गए. असीं पहले भी गल कर रहे सी बैठे इत्थे अंदर कि भाई वीर सिंह के बारे दो तरह दी लीडरशिप है उसदी. एक वो लोग जिहड़े उन्होंने गुरु बना के पेश कर देंगे तो एक वो लोग ने जिहड़े उन्होंने बिल्कुल ही इग्नोर करते हैं. पर मैनू लगता कि जो अज मैं सुनिया इन्होंने मूँह, शायद मैं भी नहीं पढ़िया सी सारे, इवें असी भी नहीं भाई वीर सिंह अजे तक पढ़िया जिवें तुसीं पढ़ के आए हो. कि भाई वीर सिंह बारे जिहड़ा उन्होंने क्रिटिक्स कहते हैं. पिछे चंडीगढ़ एक सैमीनार होया भाई वीर सिंह के उत्ते 150 साल से. उत्थे खास करके जिहड़े लैफ्टिस्ट क्रिटिक्स सी साडे बहुते, उन्होंने यही कहा कि भाई वीर सिंह अपने कंटैंपरेरी वैसटर्न ਜਿਹੜੀਆਂ ਥਾਟਸ ਹੈ ਉਸ ਵੇਲੇ ਦੀਆਂ ਔਰ ਉਸ ਤੋਂ ਪਹਿਲਾਂ ਬੜੀ ਵੀ ਉਹਨਾਂ ਤੋਂ ਬਿਲਕੁਲ ਅਣਭੇਜਿਆ ਕਹਿੰਦੇ. ਇਹ ਇਲਜ਼ਾਮ ਉੱਥੇ ਵਾਰ-ਵਾਰ ਲੱਗਦੇ ਰਹੇ ਕਿ ਭਾਈ ਵੀਰ ਸਿੰਘ ਨੇ ਆਪਣੇ ਇੱਕ ਕੋਨੇ 'ਚ ਵੜਿਆ ਰਿਹਾ, ਬਾਕੀ ਉਹਨੇ ਪੜ੍ਹਿਆ ਨਹੀਂ. ਪਰ ਮੈਨੂੰ ਲੱਗਦਾ ਕਿ ਅੱਜ ਤੁਸੀਂ ਉਹਨਾਂ ਦਾ ਸਾਰਿਆਂ ਦਾ ਵੀ ਫਿਟਿੰਗ ਜਵਾਬ ਦਿੱਤਾ
कि भाई वीर सिंह किन्ना पढ़िया लिखिया बंदा सी। और मैनूं ये भी लगता कि वो क्योंकि आप मिशनरी स्कूल का पढ़िया होया सी भाई वीर सिंह, और उन्होंने पता सी कि जो उस वेले दी उहदी कंटैंपरेरी जो पोलीटिकल सिचुएशन सी साडी जां जो सोशल सिचुएशन सी साडी इंडिया दी उस वेले खास करके पंजाब दी, उस वेले उन्हें मैनूं लगता है कि उस बचपन में ही शायद तहैया कर लिया होवे कि मैं इन्हां दे जवाब देने, इसलिए उन्हें जिवें हाउ टू राइट हिस्टरी जिहड़ियां तुसीं गल्लां दस्सियां कि वो हिस्टरी किवें लिखी जावे जां सिख हिस्टरी नूं किवें देखिया जावे, ਉਹਦੀਆਂ ਜੇ ਉਹ ਗੱਲਾਂ ਕਰ ਰਿਹਾ ਤੇ ਮੈਨੂੰ ਲੱਗਦਾ ਕਿ ਜਿਹੜੀ ਗੱਲ ਵਿਸ਼ਵ ਲਿਟਰੇਚਰ ਜਾਂ ਵਿਸ਼ਵ ਕ੍ਰਿਟਿਸਿਜ਼ਮ ਦੇ ਵਿੱਚ ਜਾਂ 1980 ਸ਼ੁਰੂ ਹੁੰਦੀ ਹੈ, ਜਿਹਨੂੰ ਅਸੀਂ ਨਿਊ ਹਿਸਟੋਰਿਸਿਜ਼ਮ ਕਹਿੰਦੇ ਹਾਂ, ਉਹ 1980 ਵਿੱਚ ਜਾ ਕੇ ਸ਼ੁਰੂ ਹੁੰਦਾ ਹੈ। ਪਰ ਭਾਈ ਵੀਰ ਸਿੰਘ ਇਹ ਗੱਲਾਂ 19ਵੀਂ ਸਦੀ ਦੇ 20ਵੀਂ ਸਦੀ ਦੇ 19ਵੀਂ ਸਦੀ ਦੇ ਅਖੀਰ ਵਿੱਚ ਕਰ ਰਿਹਾ, 1800 ਕੁਛ ਸਨ ਦੇ ਵਿੱਚ ਹੀ ਗੱਲਾਂ ਸ਼ੁਰੂ ਹੋ ਜਾਂਦੀਆਂ। तो ਇਹਦਾ ਮਤਲਬ ਹੈ ਕਿੱਡਾ ਵਿਜ਼ਨਰੀ ਸੀ ਕਿ ਜਿਹੜੀਆਂ ਸਿੱਖ ਹਿਸਟਰੀ ਆ ਜਾਂ ਜਿੰਨਾ ਕੁਛ ਗੁੰਮ ਗਿਆ ਸਾਡੇ ਕੋਲੋਂ, ਜਿਹੜਾ ਜ਼ਿਕਰ ਹੋਇਆ ਕਿ ਜੋ ਸਰਸਾ ਦੇ ਜੁਗਮਿਆਂ ਜਾਂ ਜਿਹੜੇ ਹੋਰ ਗ੍ਰੰਥ ਸਾੜੇ ਗਏ, ਉਹਨਾਂ ਨੂੰ ਕੰਪਨਸੇਟ ਕਿਵੇਂ ਕੀਤਾ ਜਾਵੇ, ਉਹਨਾਂ ਨੂੰ ਕੰਪਨਸੇਟ ਕਰਨ ਦੇ ਉਹ ਰਾਹ ਲੱਭ ਰਿਹਾ ਭਾਈ ਵੀਰ ਸਿੰਘ। ਔਰ ਉਹ ਗੁਰਬਾਣੀ ਦੇ ਵਿੱਚੋਂ ਹੀ ਜਿਹੜੇ ਹਵਾਲੇ ਲੈ ਕੇ ਜੋ ਰੈਫਰੈਂਸ ਲੈ ਕੇ ਸਿੱਖ ਹਿਸਟਰੀ ਨੂੰ ਉਸਾਰਨ ਦਾ ਯਤਨ ਕਰਦਾ ਹੈ। ਪਰ ਉਹਦੇ ਵਿੱਚ ਵੀ ਉਹ ਮੈਂ ਗੱਲ ਮੈਨੂੰ ਕੋਈ ਕਹਿਣ 'ਚ ਝਿਜਕ ਨਹੀਂ ਹੈ ਕਿ ਭਾਈ ਵੀਰ ਸਿੰਘ ਇੱਕ ਆਪਣਾ ਪੋਲੀਟੀਕਲ ਪੈਂਤੜਾ ਰਿਲੀਜੀਅਸ ਪੋਲੀਟੀਕਲ ਪੈਂਤੜਾ ਉਹਦਾ, ਉਸ ਪੈਂਤੜੇ ਨੂੰ ਲੈ ਕੇ ਹੀ ਸਾਰੀਆਂ ਰਾਈਟਿੰਗ ਜਿਹੜੀਆਂ ਖਾਸ ਕਰਕੇ ਪੈਂਤੜ ਲਿਟਰੇਚਰ ਦਾ ਸਟੂਡੈਂਟ ਹਾਂ, ਹਿਸਟਰੀ ਮੈਂ ਇੰਨੀ ਪੜ੍ਹੀ ਨਹੀਂ ਜਿਵੇਂ ਤੁਸੀਂ ਪੜ੍ਹੀ ਹੈ, ਜੇ ਮੈਂ ਉਹਦਾ ਲਿਟਰੇਚਰ ਵੀ ਵੇਖਦਾ ਭਾਈ ਵੀਰ ਸਿੰਘ ਦਾ, ਅਤੇ ਉਹ ਇੱਕ ਪੈਂਤੜਾ ਲੈ ਕੇ ਲਿਖਦਾ ਸਾਰੀ ਹਿਸਟਰੀ ਨੂੰ। ਜੇ ਖਾਸ ਕਰਕੇ ਕਲਗੀਧਰ ਤਿੰਨੋਂ ਚਮਤਕਾਰਾਂ ਦੀ ਵੀ ਗੱਲ ਮੈਂ ਕਰਾਂ, ਸਾਹਮਣੇ ਦਵਿੰਦਰ ਸਿੰਘ ਡਾਕਟਰ ਦਵਿੰਦਰ ਸਿੰਘ ਖੜਾਏ ਨੇ PhD ਮੇਰੇ ਨਾਲ ਕੀਤੀ, ਔਰ ਚਮਤਕਾਰਾਂ 'ਤੇ ਕੰਮ ਜਦੋਂ ਮੈਂ ਉਹਨੂੰ ਕਰਵਾ ਰਿਹਾ ਸੀ, ਉਸ ਵੇਲੇ ਅਸੀਂ ਚਮਤਕਾਰ, ਕਿਉਂਕਿ ਮੈਂ ਉਦੋਂ ਹੀ ਪੜ੍ਹੇ ਜਦੋਂ ਉਹ 'ਤੇ ਕੰਮ ਕਰ ਰਹੇ ਸੀ, ਅਤੇ ਮੈਂ ਵੇਖਦਾ ਸੀ ਕਿ ਚਮਤਕਾਰ ਲਿਖਣ ਪਿੱਛੇ ਵੀ ਵਿਜ਼ਨ ਜੋ ਉਹਨਾਂ ਦਾ ਔਰ ਪੈਂਤੜਾ ਜੋ ਉਹਨਾਂ ਦਾ, ਉਹ ਦੋਨੋਂ ਹੀ ਜਿਹੜੇ ਆ ਉਹ ਸਿੱਖ ਹਿਸਟਰੀ ਨੂੰ ਕਿਵੇਂ ਆਇਡੈਂਟੀਫਾਈ ਕਰਦੇ ਆ ਔਰ ਕਿਵੇਂ ਉਹਦਾ ਪ੍ਰਕਾਸ਼ਨ ਕਿਵੇਂ ਕਰਦਾ ਹੈ ਸਿੱਖ ਹਿਸਟਰੀ ਦਾ ਉਹਦੇ ਵਿੱਚ, ਕਿਉਂਕਿ ਉਹਦੇ ਸਾਹਮਣੇ ਇੱਕ ਬਹੁਤ ਵੱਡਾ ਉਸ ਲਈ ਮਸਲਾ ਹੈ ਜਿਹੜਾ 1849 ਤੋਂ ਬਾਅਦ ਸਿੱਖ ਹਿਸਟਰੀ ਵਿੱਚ ਆਉਂਦਾ ਹੈ ਕਿ ਜਦੋਂ ਇੱਥੇ ਜਾ ਕੇ ਜਦੋਂ ਮਿਸ਼ਨਰੀ ਪ੍ਰੈਸ ਲੱਗਦੀ ਹੈ ਪਹਿਲੀ ਵਾਰ, ਔਰ ਮਿਸ਼ਨਰੀ ਪ੍ਰੈਸ ਤੋਂ ਬਾਅਦ ਜਿਹੜਾ ਵੈਸਟ ਦਾ ਲਿਟਰੇਚਰ ਅੰਗਰੇਜ਼ੀ ਲਿਟਰੇਚਰ ਸਾਡੇ 'ਚ ਛਪ ਕੇ ਆਉਂਦਾ ਹੈ, ਔਰ ਉਸ ਤੋਂ ਬਾਅਦ ਦੀ ਜਿਹੜੀ ਪੂਰੀ ਦੀ ਪੂਰੀ ਇੱਕ ਮੁਹਿੰਮ ਹੈ, ਕੰਪੇਨ ਹੈ ਜਿਹੜਾ ਬ੍ਰਿਟਿਸ਼ ਗਵਰਨਮੈਂਟ ਦਾ ਕਿ ਇਹਨਾਂ ਤੋਂ ਇਹਨਾਂ ਦਾ ਲਿਟਰੇਚਰ ਖੋਲ੍ਹੋ, ਇਹਨਾਂ ਤੋਂ ਇਹਨਾਂ ਦੀ ਭਾਸ਼ਾ ਖੋਲ੍ਹੋ, ਇਹਨਾਂ ਤੋਂ ਇਹਨਾਂ ਦਾ ਕਲਚਰ ਖੋਲ੍ਹੋ, ਔਰ ਉਹਦੇ ਉਸ ਵਾਸਤੇ ਉਹ ਲਿਟਰੇਚਰ ਆਇਆ ਸਾਡੇ ਕੋਲ। ਉਹ ਆਪਣੀ ਚਾਲ ਚੱਲ ਰਹੇ ਸੀ, ਪਰ ਮੈਨੂੰ ਲੱਗਦਾ ਕਿ ਭਾਈ ਵੀਰ ਸਿੰਘ ਵਰਗੇ ਲੇਖਕ ਇੱਕ ਆਪਣੀ ਚਾਲ ਵੀ ਚੱਲ ਰਹੇ ਸੀ, ਔਰ ਉਹਦਾ ਫਾਇਦਾ ਵੀ ਹੋਇਆ ਉਸ ਲਿਟਰੇਚਰ ਦਾ, ਜਿਹਨੂੰ ਅਸੀਂ ਵਾਰ-ਵਾਰ ਨਿੰਦਦੇ ਰਹੇ ਕਿ ਕ੍ਰਿਸਚੀਅਨਟੀ ਨੇ ਆ ਕੇ ਲਿਟਰੇਚਰ ਸਾਨੂੰ ਦਿੱਤਾ ਹੈ, ਕੁਛ ਆ ਗਿਆ। ਮੈਨੂੰ ਲੱਗਦਾ ਕਿ ਉਹਦਾ ਇਹ ਫਾਇਦਾ ਹੋਇਆ ਕਿ ਇਹੋ ਜਿਹਾ ਵਿਦਵਾਨ ਉਸ ਲਿਟਰੇਚਰ ਨੇ ਪੈਦਾ ਕਰ ਦਿੱਤੇ ਜਿਹੜੀ ਉਸ ਸੋਚ ਨੂੰ ਕਿਸੇ ਤਰ੍ਹਾਂ ਕਾਊਂਟਰ ਕਰਨ ਨੂੰ ਬੈਠੇ ਸੀ, ਤਿਆਰ ਬੈਠੇ ਸੀ। ਪਰ ਭਾਈ ਵੀਰ ਸਿੰਘ ਉਹਨੂੰ ਬਹੁਤ ਜ਼ਬਰਦਸਤ ਤਰੀਕੇ ਨਾਲ ਕਾਊਂਟਰ ਕਰਦਾ ਹੈ, ਔਰ ਸਿਰਫ ਜਿਹੜੀ ਹੈਗੀ ਸਿੱਖ ਹਿਸਟਰੀ ਨੂੰ ਰੀਕ੍ਰੀਏਟ ਕਰਨ ਵਿੱਚ ਜਾਂ ਰੀਰਾਈਟ ਕਰਨ ਵਿੱਚ ਹੀ ਨਹੀਂ ਕਰ ਰਿਹਾ, ਉਹ ਜਿਹੜੀ ਬਾਕੀ ਵੀ ਉਹਦਾ ਲਿਟਰੇਚਰ ਹੈ ਸਾਰਾ, ਉਹ ਸਾਰਾ ਹੀ ਇੱਕ ਪੈਂਤੜੇ ਨਾਲ ਇੱਕ ਪੋਜੀਸ਼ਨ ਲੈ ਕੇ ਲਿਖਿਆ ਹੋਇਆ ਲਿਟਰੇਚਰ ਹੈ ਭਾਈ ਵੀਰ ਸਿੰਘ ਦਾ। ਥੋੜ੍ਹੀ ਜਿਹੀ ਪੋਇਟਰੀ ਨੂੰ ਮੈਂ ਉਹਦੀ ਜ਼ਰੂਰ ਅਲੱਗ ਰੱਖਦਾ, ਪਰ ਜਿਹੜੇ ਜਿੰਨੀ ਉਹਦੀ ਪ੍ਰੋਜ਼ ਰਾਈਟਿੰਗ ਹੈ, ਜਿੰਨੇ ਉਹਦੇ ਨਾਵਲਸ ਹੈਗੇ ਆ, ਮਤਲਬ ਸੁੰਦਰੀ ਨਾਵਲ ਲੈ ਲਓ, ਸਤਵੰਤ ਕੌਰ ਲੈ ਲਓ, ਜਾਂ ਜਿਵੇਂ ਦੋਨੋਂ ਨਾਟਕ ਵੀ ਹੈ ਉਹਨਾਂ ਦੇ, ਰਾਜਾ ਲਖਦਾਤਾ ਸਿੰਘ ਔਰ ਦੂਸਰਾ ਨਾਟਕ ਜਿਹੜਾ ਬਾਅਦ ਵਿੱਚ ਅਸੀਂ ਲੱਭਿਆ, ਇਹਨਾਂ ਨਾਟਕਾਂ ਵਿੱਚ ਵੀ ਭਾਈ ਵੀਰ ਸਿੰਘ ਜਿਹੜਾ ਇੱਕੋ ਹੀ ਪੈਂਤੜਾ ਲੈ ਕੇ ਲਿਖਦਾ ਹੈ। ਉਹ ਪੈਂਤੜਾ ਹੋਇਆ ਕਿ ਸਿੱਖ ਜਿਹੜਾ ਵਕਾਰ ਹੈ ਉਹਨੂੰ ਕਿਵੇਂ ਰੱਖਣਾ, ਬਰਕਰਾਰ ਰੱਖਣਾ, ਔਰ ਇਹਦੇ ਵਿੱਚੋਂ ਜਿਹੜੀ ਸਿੱਖ ਕੌਮ ਹੈ ਉਹਨੂੰ ਕਿਵੇਂ ਖੜੀ ਕਰਨਾ ਕਿ ਤੁਸੀਂ ਇਨਫੀਰੀਅਰ ਨਹੀਂ ਹੋ ਕਿਸੇ ਤੋਂ। ਉਹ ਸੁਪੀਰੀਅਰਿਟੀ ਦਾ ਜਿਹੜਾ ਕੰਪਲੈਕਸ ਲਿਆਉਣ ਵਾਸਤੇ, ਇਨਫੀਰੀਅਰਿਟੀ ਘਟਾਉਣ ਵਾਸਤੇ, ਉਹ ਮੈਨੂੰ ਲੱਗਦਾ ਕਿ ਉਹ ਖਾਸ ਨੁਕਤੇ ਪਛਾਣਦਾ ਹੈ ਭਾਈ ਵੀਰ ਸਿੰਘ। ਉਹਦੇ ਵਿੱਚ ਉਹਨੇ ਜ਼ਰੂਰ ਹੈ ਕਿ ਨਾ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹਿਸਟਰੀ ਰਾਈਟਿੰਗ ਦੀਆਂ ਗੱਲਾਂ ਜਿਹੜੀਆਂ ਕਰ ਰਿਹਾ, ਜੋ ਉਹਦਾ ਆਪਣਾ ਲਿਟਰੇਚਰ ਵੀ ਸਾਰਾ ਹੈ, ਕਿਉਂਕਿ ਉਹਨੂੰ ਉਸ ਤਰ੍ਹਾਂ ਪੜ੍ਹਨ ਤੋਂ ਬਾਅਦ
ਜਿਹੜੀ ਮੈਂ ਕਿਹਾ ਕਿ ਨਿਊ ਹਿਸਟੋਰਿਸਿਜ਼ਮ ਜਿਹੜਾ 1980 ਚ ਆਇਆ, ਔਰ ਭਾਈ ਵੀਰ ਸਿੰਘ ਕਿੱਡਾ ਵਿਜ਼ਨਰੀ ਹੈ ਕਿ ਉਹ ਇੱਕ 100 ਸਾਲ ਪਹਿਲਾਂ ਉਹ ਗੱਲਾਂ ਕਰ ਰਿਹਾ ਜਿਹੜੀਆਂ ਵੈਸਟ ਵਿੱਚ ਜਾ ਕੇ 100 ਸਾਲ ਬਾਅਦ ਹੁੰਦੀਆਂ। ਔਰ ਅਸੀਂ ਕਹਿ ਰਹੇ ਹਾਂ, ਸਾਡੇ ਕ੍ਰਿਟਿਕ ਜਿਹੜੇ ਪੰਜਾਬੀ ਦੇ ਉਹ ਕਹਿ ਰਹੇ ਆ ਕਿ ਭਾਈ ਵੀਰ ਸਿੰਘ ਨੇ ਕੰਟੈਂਪਰੇਰੀ ਲਿਟਰੇਚਰ ਨਹੀਂ ਪੜ੍ਹਿਆ ਵੈਸਟ ਦਾ, ਉਹਨੇ ਸਾਰਾ ਕੁਛ ਪੜ੍ਹਿਆ ਹੋਊਗਾ ਤਾਂ ਹੀ ਉਹਨੂੰ ਸਮਝ ਆਈ ਕਿ ਇਹ ਕਿਵੇਂ ਹੋਇਆ। ਜਾਂ ਅਸੀਂ ਇਹ ਕਹੀਏ ਕਿ ਜੇ ਭਾਈ ਵੀਰ ਸਿੰਘ ਨੇ, ਜੇ ਉਹ ਕਹਿੰਦੇ ਆ ਕਿ ਹੀਗਲ ਨਹੀਂ ਪੜ੍ਹਿਆ, ਤੇ ਮੈਂ ਉੱਥੇ ਕਿਹਾ ਸੀ ਤੇ ਹੀਗਲ ਨੇ ਕਿਉਂ ਨਹੀਂ ਸੀ ਭਾਈ ਵੀਰ ਸਿੰਘ ਨੂੰ ਪੜ੍ਹਿਆ, ਜਾਂ ਉਹਦੇ ਬਾਅਦ ਦੇ ਕੰਟੈਂਪਰੇਰੀ ਸੀ ਉਹਨੂੰ ਭਾਈ ਵੀਰ ਸਿੰਘ ਨੂੰ ਕਿਉਂ ਨਹੀਂ ਪੜ੍ਹਿਆ? ਜੇ ਭਾਈ ਵੀਰ ਸਿੰਘ ਉਹ ਜਿਹੀਆਂ ਗੱਲਾਂ ਕਰ ਰਿਹਾ ਸੀ ਬਾਅਦ ਵਿੱਚ ਜਿਹੜੀਆਂ ਉਹਨੇ ਕੀਤੀਆਂ, ਤੇ ਭਾਈ ਵੀਰ ਸਿੰਘ ਦੇ ਕੰਟੈਂਪਰੇਰੀਜ਼ ਨੇ ਉਹਨੂੰ ਕਿਉਂ ਨਹੀਂ ਪੜ੍ਹਿਆ? ਉਹਦੀ ਗੱਲ ਇਹਨਾਂ ਨੇ ਬਹੁਤ ਵਧੀਆ ਉਹਦਾ ਵੀ ਜਵਾਬ ਇਹਨਾਂ ਨੇ ਦਿੱਤਾ ਹੈ ਕਿ ਕਿਉਂਕਿ ਸਾਡੇ ਕੋਲ ਜਿਹੜੀ ਹੈਗੀਆਂ ਸਾਡੇ ਕੋਲ ਟ੍ਰਾਂਸਲੇਸ਼ਨਸ ਨਹੀਂ ਹੈਗੀਆਂ, ਅਸੀਂ ਦੂਜੀਆਂ ਲੈਂਗੁਏਜ ਵਿੱਚ ਭਾਈ ਵੀਰ ਸਿੰਘ ਨੂੰ ਪਹੁੰਚਾ ਹੀ ਨਹੀਂ ਸਕੇ। ਅਸਲ ਜੇ ਅਸੀਂ ਆਪਣਾ ਲਿਟਰੇਚਰ ਜਿਹੜੇ ਸਾਡੇ ਥਿੰਕਰਸ ਹੈ ਉਹ ਵੈਸਟ ਵਿੱਚ ਗਏ ਹੀ ਨਹੀਂ, ਤੇ ਉਹਨਾਂ ਬਾਰੇ ਗੱਲ ਵੀ ਸਾਡੀ ਕਿੱਥੋਂ ਹੋਏਗੀ? ਔਰ ਇਹ ਹੁਣ ਕਰ ਲਏ ਆ, ਉੱਥੇ ਜਾ ਕੇ ਅਮਰੀਕਾ ਵਿੱਚ ਬੈਠੇ ਸਾਡੇ ਜਿਹੜੀ ਆ ਸਿੱਖ ਥੋਟਸ ਨੂੰ ਉੱਥੇ ਪਹੁੰਚਾ ਰਹੇ ਆ। ਮੈਨੂੰ ਲੱਗਦਾ ਕਿ ਇਹ ਸਾਡੇ ਅਸਲ ਵਿੱਚ ਅੰਬੈਸਡਰ ਨੇ ਸਿੱਖੀ ਦੇ ਵੀ ਔਰ ਪੰਜਾਬੀਅਤ ਦੇ ਵੀ, ਜਿਹੜੇ ਉੱਥੇ ਜਾ ਕੇ ਸਾਡੀਆਂ ਗੱਲਾਂ ਉਹਨਾਂ ਤੱਕ ਹੁਣ ਪਹੁੰਚਾਈਆਂ ਜਾ ਰਹੀਆਂ, ਜਿਹੜੀਆਂ ਕਿ ਅੱਜ ਤੋਂ 100-150 ਸਾਲ ਪਹਿਲਾਂ ਪਹੁੰਚਣੀਆਂ ਚਾਹੀਦੀਆਂ ਸੀ। ਔਰ ਭਾਈ ਵੀਰ ਸਿੰਘ ਜਿਹੜੇ ਹੈਗੇ ਆ ਉਹਨਾਂ ਨੂੰ ਮੈਂ ਦੇਖਿਆ ਕਿ ਉਹ ਤੇ ਜਦੋਂ ਤੁਸੀਂ ਗੱਲ ਕੀਤੀ ਹੈ ਜਿਹੜਾ ਆਪਣਾ ਸੂਰਜ ਪ੍ਰਕਾਸ਼ ਗ੍ਰੰਥ ਦਾ ਜਦੋਂ ਉਹ ਕਰ ਰਹੇ ਨੇ ਉਹਦੀ ਵਿਆਖਿਆ ਵਿੱਚ, ਜਿਹੜਾ ਉਹਦਾ ਗ੍ਰੰਥ ਹੈ ਉਹਦੇ ਬਾਰੇ, ਉਹਦੇ ਵਿੱਚ ਤੇ ਉਹ ਜਿਹੜੇ ਰੈਫਰੈਂਸਸ ਦੇ ਰਹੇ ਆ, ਉਹ ਰੈਫਰੈਂਸਸ ਤੇ ਬਹੁਤ ਸਾਰੇ ਹਿੰਦੂ ਧਰਮ ਗ੍ਰੰਥਾਂ 'ਚੋਂ ਰੈਫਰੈਂਸ ਲੈ ਰਹੇ ਆ। ਔਰ ਉਹਨਾਂ ਹਿੰਦੂ ਧਰਮ ਗ੍ਰੰਥਾਂ 'ਚੋਂ ਜਿੱਥੇ ਦੇਵੀ ਪੂਜਕ ਵਾਲਾ ਖਾਸ ਕਰਕੇ ਜਿਹੜਾ ਹੁੰਦਾ ਇੱਕ ਹੈਗਾ ਉਹਨਾਂ ਦਾ ਇੱਕ ਲੇਖ ਹੈ ਦੇਵੀ ਪੂਜਕ, ਸਿੱਖ ਦੇਵੀ ਪੂਜਕ ਨਹੀਂ, ਜਿਹਦੇ ਵਿੱਚ ਉਹ ਦੱਸਦੇ ਆ। ਔਰ ਇਹਦੇ ਵਿੱਚ ਸਾਰੇ ਰੈਫਰੈਂਸਸ ਜਿਹੜੇ ਹੈਗੇ ਆ ਉਹ ਵੇਦਾਂ 'ਚੋਂ ਵੀ ਹੈਗੇ ਆ, ਉਹ ਮਨੁਸਿਮਰਤੀ 'ਚੋਂ ਵੀ ਲੈਂਦੇ ਆ, ਉਹ ਪੁਰਾਣਾਂ 'ਚੋਂ ਵੀ ਲੈ ਰਹੇ ਆ। ਔਰ ਫਿਰ ਉਹ ਕਿਵੇਂ ਸਿੱਖ ਜਿਹੜਾ ਥੋਟ ਹੈ ਉਹਨੂੰ ਕਿਵੇਂ ਡਿਵੈਲਪ ਕਰਦੇ ਆ ਕਿ ਸਿੱਖ ਜਿਹੜਾ ਹੈ ਉਹ ਦੇਵੀ ਪੂਜਕ ਨਹੀਂ ਹੈਗਾ, ਜਿੱਥੇ ਦਸ਼ਮ ਗ੍ਰੰਥ ਦਾ ਆ ਕੇ ਬਾਅਦ 'ਚ ਰੌਲਾ ਪੈਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਆ ਦੇਵੀ ਪੂਜਕ ਹੈ ਜਾਂ ਹੈ ਨਹੀਂ। ਉਹਦਾ ਜਵਾਬ ਉਹ ਭਾਈ ਵੀਰ ਸਿੰਘ ਉਸ ਵੇਲੇ ਦੇ ਰਿਹਾ ਸੀ। ਸੋ ਭਾਈ ਵੀਰ ਸਿੰਘ ਨੂੰ ਸਮਝਣ ਵਾਸਤੇ ਭਾਈ ਵੀਰ ਸਿੰਘ ਦੀਆਂ ਕਿਤਾਬਾਂ ਜੋ ਸਿੱਧਾ ਜਿਵੇਂ ਅਸੀਂ ਪੜ੍ਹਦੇ ਰਹੇ ਅੱਜ ਤੱਕ ਲਿਟਰੇਚਰ ਨੂੰ, ਮੈਨੂੰ ਲੱਗਦਾ ਕਿ ਸਰਦਾਰ ਹਰਿੰਦਰ ਸਿੰਘ ਨੇ ਜਿਵੇਂ ਸਾਨੂੰ ਪੜ੍ਹਨਾ ਦੱਸਿਆ ਕਿ ਭਾਈ ਵੀਰ ਸਿੰਘ ਨੂੰ ਕਿਸ ਨੁਕਤੇ ਤੋਂ ਜਿਹੜਾ ਉਹਨਾਂ ਨੂੰ ਰੀਵਿਜ਼ਿਟ ਕੀਤਾ ਜਾਵੇ, ਉਹ ਬਿਲਕੁਲ ਲੱਗਦਾ ਕਿ ਅੱਜ ਬਹੁਤ ਵਧੀਆ ਗੱਲ ਸੀ। ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਸਾਡੇ ਸਭ ਦੇ ਉਹਨਾਂ ਨੇ ਕਬਾੜ ਖੋਲ੍ਹੇ ਅੱਜ, ਕਿ ਅਸੀਂ ਇਕੱਲੇ ਭਾਈ ਵੀਰ ਸਿੰਘ ਨੂੰ ਨਹੀਂ ਪੜ੍ਹਨਾ, ਸਾਡੇ ਉਸ ਵੇਲੇ ਦੇ ਕੰਟੈਂਪਰੇਰੀ ਹੋਰ ਵੀ ਲੇਖਕ ਹੈ ਜਿਹੜੇ, ਖਾਸ ਕਰਕੇ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਨੂੰ ਅਸੀਂ ਅਜੇ ਉਵੇਂ ਨਹੀਂ ਪੜ੍ਹਿਆ ਜਿਵੇਂ ਤੁਸੀਂ ਅੱਜ ਭਾਈ ਵੀਰ ਸਿੰਘ ਨੂੰ ਪੜ੍ਹਿਆ। ਔਰ ਮੈਂ ਸੱਚੀ ਗੱਲ ਹੈ ਕਿ ਬਹੁਤ ਧੰਨਵਾਦੀ ਹਾਂ ਡਾਕਟਰ ਮਹਿੰਦਰ ਸਿੰਘ ਦਾ ਤੁਹਾਡਾ ਕਿ ਮੈਨੂੰ ਇਹੋ ਜਿਹਾ ਲੈਕਚਰ ਸੁਣਨ ਨੂੰ ਮਿਲਿਆ। ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ ਵੈਰੀ ਮਚ। ਲਾਸਟ ਟਾਈਮ few people said it, ਕੋਈ ਤੁਹਾਡਾ ਸਵਾਲ ਹੋਵੇ ਜਾਂ ਕੋਈ ਰਿਸਪੌਂਸ ਹੋਵੇ, ਸ਼ੋਰ ਥੋੜਾ ਉੱਚੀ ਬੋਲਿਓ ਜਾਂ ਇੱਥੇ ਆ ਜਾਓ ਔਰ ਕਮ ਹੇਅਰ। Okay, this is better. Thank you. Tell us your name as well. My name is Komal Rajesh. I am doing PhD from Ambedkar University, Delhi, and my topic is Dalit consciousness in Punjab. So it was an interesting talk. But when you talked about Bani as being, conveying spirituality, then I understand that Bani is also an interpretation of spirituality. For me, it's my personal opinion, because there are multiple interpretations for spirituality as well. So it might be one. And other thing is, when we are talking about Sikh history, we don't include the Dalit history in the Sikh history. So I want to understand, even when we are talking about even Harjot Rai, his book I read, The Religious Boundaries, I know he is a different kind of scholar and he has a different kind of bent of mind and inclination. And he talks about the Sanatan Sikhism and Brahmanicalization of Sikhism. So I would also like to have your views on it. I mean, how institutionalization of Sikhism, the Sanatan Sikhism, when it entered into Sikhism, how it kind of infiltrated the Sikh thought, and how it kind of alienated the Dalits, and how do we, as even now we could see that most of the Sikh scholarship is kind of dominated by a particular caste of Sikhs. So how do you understand these debates? Yeah, thank you. I mean, that's a topic in itself. And it is not today's topic, but I appreciate your comments. By the way, my last lecture here in end of February or March earlier this year was exactly on that. I gave statistics on it and why
It's not that but just you can listen to it. They have a YouTube video on it. The issue is not that the Dalit history was not mentioned or cited, how it is not being mentioned again. That has to do with Sikhs by very design were anti-casters, but we have become casteist again. We must acknowledge the data is very clear on it, but that wasn't today's topic. So it was on Bhai Vir Singh's approaches to Sikh history. I would say to you, look at the approach he gave, how the Sikh history is written more for spiritual lessons. Don't go after the word other people use. He then explained what is meant by adhyatmak or spiritual historical tradition among Sikhs, and that was to do three things: how to gather the essence of being, the essence of identifying with the one, and the essence of listening to those teachings which help you do both too. That was the crux of the argument. Thank you. Hanji, mic utte pass karo. Thank you. Apna raise kar liyo hand and he will bring mic. But congratulations on doing PhD on Dalit consciousness. I'm all for it. We should talk afterwards. There are lots of issues with academia, positive and negative, but Dalit consciousness is very much alive. In this context, मैं कह रहे हैं, out of context नहीं आ जाता. 2 weeks ago, I was doing a retreat in Denver. I got a call from a NPR reporter from New York City. And in the break, then I called him back. He's like, they are announcing a street today across from Dr. Ambedkar Street. There's a new street being named Guru Ravidas Street. So Mandu कहता how do you look at this? Because Sikh Research Institute just last month put out a very comprehensive report on caste and race among Sikhs globally. So I invite you to read that. So मैं उन्हें को गल कही मैं कि साढ़े लिए तो इधर कोई issue ही नहीं. The Ambedkar was a 20th century version of 16th century version of Guru Ravidas or Bhagat Ravidas. We are not after the personalities. The idea remains same. He talked about Begumpura. Ambedkar was trying to establish that in the contemporary India. Hanji. My question is not related to the topic that you spoke on. My question essentially is that it is an eye-opener for a lot of people here, and it inspires us to learn Sikh history. So you gave us a perspective. I'm myself motivated to read more. My challenge is I don't see more than 5% people here who are in the true youth category here. In this world of shorts and reels and podcasts, what is Sikhi or let's say Bhai Vir Singh Sadan doing to basically inspire the youth to get attached to Sikh history and discover Sikh history on our website? So I'll take your comment in good faith and I will say Google. Don't ask this question. You want to do some work, do some work. ਤੁਸੀਂ ਬਾਕੀ ਚੀਜ਼ਾਂ ਵੀ ਇਹੀ ਨਹੀਂ ਕਰਦੇ ਅੱਜ ਕੱਲ੍ਹ ਪਹਿਲਾਂ ਗੂਗਲ ਨਹੀਂ ਕਰਦੇ. I can tell you there are so many podcasts and so many videos available. We live in the age of what's called adaptive learning, where no one person or institution can tell how to learn. People learn in different ways and they're seeking it. You better make it available. That's what we also do and others are also trying to do. When it comes to a pull strategy, I'm not here for marketing. मैं ਤੁਹਾਨੂੰ answer ਦਿੱਤਾ ਕਿ ਤੁਸੀਂ ਕੀ ਕਰੋ. And ਤੁਹਾਡਾ data ਬੜਾ off ਹੈਗਾ. 5% ਤੋਂ ਵੱਧ ਬੈਠੇ ਨੇ ਇੱਥੇ below the age of 24 in my opinion. So I know what you're saying. 5% ਬਹੁਤ ਛੋਟਾ number ਹੈ. And it's also, see, my concern is you right now. You're sitting here. I appreciate your acknowledgement. ਪਹਿਲੀ ਗੱਲ ਮੈਂ ਇਹ ਕਹਿ ਰਿਹਾ. But I'm asking you to do more work. Don't worry about rest of the world. We worry too much about older generation ਕਹਿੰਦੀ young ਨਹੀਂ ਠੀਕ. Young ਕਹਿੰਦੀ ਵੱਡੇ ਤਾਂ ਪੂਰੇ ਹੀ ਮੂਰਖ ਨੇ. And I may agree with both. ਵੱਡੇ ਕਿਹੜਾ ਠੀਕ ਨੇ ਆ ਸਾਰਾ ਗਾਹ ਜਿਹੜਾ ਪਾਇਆ ਹੋਇਆ ਵੱਡਿਆਂ ਨਹੀਂ ਪਾਇਆ ਬੱਚਿਆਂ ਨੇ ਥੋੜੀ ਪਾਇਆ ਇਸ ਵੇਲੇ ਸਿੱਧੀ ਪੰਜਾਬੀ 'ਚ ਗੱਲ ਕਰੀਏ. ਸੋ ਭਾਈ ਵੀਰ ਸਿੰਘ did both. ਉੱਥੇ ਮੈਂ ਲੈ ਆਵਾਂਗਾ. See, you cannot tell an early student to read fine arts approach to history. But the early student needs what we call cliff notes in US. ਤੇ ਇੱਥੇ ਜਿਹਨੂੰ ਕਹਿੰਦਾ ਨੇ ਉਹ ਕੁੰਜੀ ਜੀ ਬਣਾ ਕੇ ਦਿਓ. That's where you have the summaries which AI will do it for you now. ਉਹਨਾਂ ਨੇ ਹਰ ਤਰੀਕੇ ਨਾਲ ਮੈਂ ਦੱਸੀ ਸੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਇੱਕ ਐਵਲ ਤੇ ਪਹਿਲਾਂ ਛੋਟੇ ਛੋਟੇ ਲੇਖ ਵੀ ਲਿਖੇ ਤੇ ਵੱਡੀਆਂ ਵੱਡੀਆਂ ਕਿਤਾਬਾਂ ਵੀ ਲਿਖਤੀਆਂ. ਹੁਣ ਤੁਸੀਂ ਕਹੋ ਕਿ ਬਈ ਇਹ ਕਿਉਂ ਲਿਖੀ ਉਹ ਕਿਉਂ ਨਹੀਂ ਲਿਖੀ. ਇੱਦਾਂ ਨਹੀਂ ਹੁੰਦਾ. Education, that's how it works. So you see what you need and what your network needs and go study and spend time on it.
that will do wonders for you. Okay. Anyone else? Yes. It is वैसे मैंने हैरानी भी होंदी है कि टॉपिक ते इन्ने डूंगा जाए थोड़ा जिहा पंजाबी च कहना कि बाबा भी बाणी जिहड़ा हैगा डुबकी मार के लैके आया सी थोड़ी डुबकी मारन दी आदत तो पाओ इट्स लाइक जो शावर कोल्ड शावर होवे ना बंदा शावर थले खड़ा रहता थले जावा ना जावा once you're in there you discover other things आजकल तो पूरा ट्रीटमेंट चल रहा है globally people are going extreme freezing things right so at least you gotta get wet थोड़ा जिहा गिला भिजो पानी दे लफ्ज़ ने मैं तां कह रहा वो भिजण दे विच ही रस आ that's how you discover the colors and the sentiments and within there then you discover the highest one which Bani is after what Bhai Vir Singh is trying to go after. Hanji. Guru Fateh, exactly from what you said right now, I know that you are madly in love with Bhai Vir Singh and his writings. So I want to ask you, how did your relationship or your perspectives on Sikhi change? What was the turning point of you reading Bhai Vir Singh? How did your personal relationship? So if you could share something around that. Yeah, Anika, I'm madly in love with the one, and Bhai Vir Singh has helped me in that regard. I'm not in love with him. But in the Victor Hugo sense, you can say it's expendable to every human being, including him. So look, my relationship with him changed. I came to Bhai Vir Singh through poetry. I was a very logical kind of a teenager. I mean, I'm an engineering student, so you can imagine. मैं उन्हां दी जदों I've shared that in one of the lectures here. उन्हां दी जिहड़ी एक हफ्ता जद पढ़ी ना, it actually took me somewhere else, and that was basically he's imagining that he's meeting the Guru. ਸੁਪਨੇ ਵਿੱਚ ਤੁਸੀਂ ਮਿਲੇ ਆ ਸਾਨੂੰ ਅਸੀਂ ਤਾਂ ਗੱਲ ਵਕੜੀ ਪਾਈ that kind of thing. Now what he ends with was haiku like for me, and there it was कि अर्शा दा चंद जिमी आ खड़ोता मतलब the moon of the heavens descended on the earth is standing in front of me, but I didn't know what I was looking for. Jind gayi main to nirkhi na parkhi. Do I know what I'm looking for? That's the real question. Otherwise we also romance with the Guru also, and Sikhs have created particular fixation with the Guru as much as we say asi but pooj nahi hai. But pooj bhi ek fine line hi hundi hai. Like I say this and I feel this, so Bhai Vir Singh helped me with that, to get out of this idea of only locating the history or the Guru or the Sikhi in only one way, in one fixation. He aided that, and my relationship with Sikhi did change, with the Guru did change, and also I would say his novels had a great influence. I didn't like the English translation, I'll be very honest. I think ਉਹਨਾਂ ਵਿੱਚ ਰਸ ਨਹੀਂ ਹੈਗਾ. ਦੇਖੋ ਲੈਂਗੁਏਜ ਜਿਹੜਾ ਨਾ ਹਰ ਇੱਕ ਲੈਂਗੁਏਜ ਦਾ ਆਪਣਾ ਇੱਕ ਚਾਲ ਹੁੰਦੀ ਹੈ. I read translations, any translation I read them as reference, and if the reference appeals to you then you got to go to the original. So Bhai Vir Singh ਨੇ ਮੇਰੇ ਲਈ ਉਹ ਵੀ ਕ੍ਰੀਏਟ ਕੀਤਾ ਕਿ ਜਿਹੜੀ ਉਹਨਾਂ ਨੇ imagination create ਕੀਤੀ. Well, you need creative imagination to write because everything is not historically available. So ਉਹ ਉਹਨਾਂ ਨੇ ਬੜੀ ਜ਼ਬਰਦਸਤ ਕੀਤੀ, which I appreciated, but he did it through Gurbani, which I really appreciated. That's why I read his work, even in the Chamatkars as well as the novels. Historical fiction the novel ਉਹਨਾਂ ਦੇ, and every novel's protagonist is a woman. A feminist history ਦੇ angle ਤੋਂ ਤਾਂ ਜੀ ਉਹਨਾਂ ਨੂੰ ਪੜ੍ਹਿਆ ਹੀ ਨਹੀਂ, ਜਿਹੜੇ ਪੜ੍ਹ ਰਹੇ ਨੇ ਉਹਨੂੰ ਬੜਾ ਗਲਤ ਕੋਈ contextualize ਕਰ ਰਹੇ ਨੇ. Every protagonist in a male-centric, dominant society where she is an object. Like ਤੁਸੀਂ ਸ਼ੁਰੂਆਤ ਹੀ ਦੇਖੋ ਨੋਵਲਾਂ ਦੀ, ਉਹ ਪਹਿਲੇ ਚੈਪਟਰ 'ਚ ਤੁਹਾਨੂੰ ਦੱਸ ਦਿੰਦੇ ਨੇ ਕਿ ਬੰਦੇ ਦੀ ਕਿੰਨੀ ਵਲਗਰ ਆਈਜ਼ ਨੇ ਜਦੋਂ ਜਨਾਨੀ ਵੱਲ ਦੇਖਦੇ ਨੇ, ਤੇ ਉਹਦਾ ਲਿਖਦੇ ਹੀ ਨੇ, ਕਹਿੰਦਾ ਪ੍ਰੀਸਟ ਵੀ ਆਈ ਆ, ਪਾਦਰੀ ਵੀ ਉਹਨਾਂ ਨੇ ਵਰਡ ਯੂਜ਼ ਕੀਤਾ, ਕਹਿੰਦਾ ਵਕੀਲ ਵੀ ਆਈ ਆ. ਜਸਟ ਲਾਈਕ ਟੂਡੇ ਦ ਪ੍ਰੋਬਲਮ ਇਜ਼ ਇਨ ਦ ਵਲਗੈਰਿਟੀ. ਜਿਵੇਂ ਪੂਰਨ ਸਿੰਘ ਕਹਿੰਦੇ ਨੇ ਨਾ, ਜਿਹੜੀ ਮਾਈ ਆਈਜ਼ ਆਰ ਵਲਗਰ, ਸੋ ਦਿਸ ਇਜ਼ ਵਾਟ ਆਈ ਸੀ, ਸੋ ਆਈ ਬੈਟਰ ਚੇਂਜ ਦ ਵੇ ਆਈ ਲੁੱਕ. ਇਹ ਬਾਣੀ ਕਹਿੰਦੀ ਹੈ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ. The way you know the eternal wisdom has entered you
the way you perceive and see things changes. So Bhai Vir Singh aided me in these things, and he continues to impress upon me even in historical tradition. Honestly, now I've been reading for last 6-7 years more secondary texts, and I find them remarkably good, much better than recent books, because उन्होंने बहुत समझ के लिखा है. And जिथे भाई वीर सिंह लगे नहीं ठीक, जिवें तुसीं हवाला दिता ना एक, you know, look at how mature he is. I mean, मेरे वर्गा तो कहता नहीं ठीक नहीं, मैं इस तरह बोलना अजे भी कई बार, such arrogance, right? And where he finds that it is not matching with the idea of Bani, even in Suraj Pratap Granth, उत्थे एस्ट्रिक्स ला के थल्ले पता की लिखते हैं, एक कवि जी दा कहा होया नहीं जापदा. I mean, just pause and think that he also knows कि कितना मलगूबा चल रहा जिमें उस तो पहला ने जी होया होया. But it's okay. But look at his creativity, and so this is, Bhai Vir Singh is helping us become patient and mature and not pronouncing judgments, but rather basically what we call today, don't throw the baby with the bathwater, right? Take what you need to. The end goal is Barney, the idea of Guru Granth Sahib, so primarily. Okay. Chalo, maybe one more question. Okay, two more. One and one right there. Hanji. माइक दे दोगे प्लीज. अच्छा जी, माइक उठे पहला उठे दे दो फिर. Is that okay? Okay. My name is Komal Kiran Dang. I'm from Baltimore, Maryland, USA. I happen to be here, and last evening when one of my friends actually showed me the circular and said Harinder is here, and I've known him for several years. So, I just want to comment that Harinder's work and any Partinger's work is just phenomenal. And I would request that all of you all go into Sikhi website and please enroll your email addresses and get the articles that are written on there. And especially for the young folks, I think they're doing an amazing job. The other issue that we are having is about all this so-called quote-unquote scholars and some of the criticism that's going around, and that's kind of very worrisome for all of us. And they are doing a lot of work in counteracting that, and so is in Pragas, USA. There's Amarjot Singh and Harjot Kaur who do rebuttals, on some of the criticisms, and it's amazing. And I would request today that Bhai Vir Singh Sadan must have so many scholars, and you all must first understand Bhai Vir Singh Ji's message and his thoughts, apart from the commitment that he had, his humility, and Harinder has described his personality through and through. But please, if you go on the internet and find that there is any criticism, please get in touch with the scholars, ask them questions, and prepare yourselves for and give rebuttals. That's really important on the internet. Thank you, Dr. Dang. By the way, she is a direct descendant of Bhai Vir Singh. In case you're interested in talking to her more, you can talk with her. We have known each other for a while. I did not tell her to plug in Sikhri. I don't like to do that. Unhone aaphe hi kita. I'm here to talk about what the issues are. Ek last question, Siga, if we can get a. Were you going to ask as well? चलो फिर second last हैगा. We really need to end time देख करके. हाँ जी, बोलो जी. Basically, ਜਦੋਂ ਅਸੀਂ idea of history ਦੀ ਗੱਲ ਕਰਦੇ ਹਾਂ, idea is history is directly concerned with the idea of time. और time ਜਿਹੜਾ ਹੈਗਾ ਉਹ ਜਾਂ ਤਾਂ ਸਾਡੇ ਕੋਲ Indic tradition ਦੇ ਵਿੱਚ ਹੈ ਜੋ cyclic ਹੈ, ਜਾਂ ਸਾਡੇ ਕੋਲ Western tradition ਜੋ linear ਹੈ. ਕੀ ਸਾਡੇ ਕੋਲ Sikh history ਦੇ ਵਿੱਚ ਇਹਨਾਂ ਦੋਵਾਂ conceptions ਤੋਂ ਬਿਨਾਂ time ਨੂੰ ਦੇਖਣ ਦਾ ਕੋਈ ਹੋਰ ਕਿਸੇ ਤਰ੍ਹਾਂ ਦਾ ਹੈ? ਨੰਬਰ 2 ਕਿ ਜਦੋਂ ਭਾਈ ਵੀਰ ਸਿੰਘ particularly history ਨੂੰ deal ਕਰ ਰਹੇ ਆ ਔਰ ਆਪਣੀ ਪ੍ਰਤੰਤਕ ਪੈਰਾਮੀਟਰਸ ਦੇ ਵਿੱਚ ਕਰ ਰਹੇ ਆ, ਤਾਂ ਉਹ 18ਵੀਂ ਸਦੀ ਨੂੰ ਸਪੈਸੀਫਾਈ ਕਰਦੇ ਆ. ਕੀ ਤੁਹਾਨੂੰ ਲੱਗਦਾ ਜਿਹੜੀ ਤੁਸੀਂ ਇੱਕ ਆਰਗੂਮੈਂਟ ਬਣਾ ਰਹੇ ਸੀ ਕਿ ਉਹ 18ਵੀਂ ਸਦੀ ਦੇ ਵਿੱਚ ਬਹੁਤ ਕੁਝ ਸਾਡੇ ਕੋਲ ਇਹੋ ਜਿਹਾ ਸੀ ਜੋ ਗੁੰਮ ਹੋ ਗਿਆ, ਕੀ ਇਹ ਕੋਈ ਕੌਨਸ਼ੀਅਸ ਐਫਰਟ ਹੈ? ਔਰ ਹੈ ਤਾਂ ਕੀ ਸਾਈਕੋ ਐਨਾਲਿਟਿਕਲੀ ਭਾਈ ਵੀਰ ਸਿੰਘ ਜਿਸ ਕਿਸਮ ਦੀ ਹਿਸਟੋਰੀਕਲ ਐਵੀਡੈਂਸ ਕਿਸਮ ਦੀ ਜਿਹੜੀ ਹਿਸਟਰੀ ਨੂੰ ਦੇਖਣ ਦੀ ਇੱਕ ਜਾਂਚ ਸੀਗੀ,
ਉਹਦੇ ਨਾਲ ਇੱਕ ਖਾਸ ਕਿਸਮ ਦਾ ਇੱਕ ਵੱਖਰਾ ਹਿਸਟੋਰੀਕਲ ਮਾਡਲ ਜਿਹਨੂੰ ਬਾਅਦ ਦੇ ਵਿੱਚ ਮੈਟਾ ਹਿਸਟਰੀ ਦੇ ਤੌਰ 'ਤੇ ਤੁਸੀਂ ਦੇਖਦੇ ਆ, ਉਸ ਕਿਸਮ ਦਾ ਕੋਈ ਮਾਡਲ ਕ੍ਰੀਏਟ ਕਰਨ ਵੱਲ ਜਾ ਰਹੇ ਆ, ਜਾਂ ਅਸੀਂ ਉਹਨਾਂ ਨੂੰ ਸਮਝਣ 'ਚ ਕਿਤੇ ਢਿੱਲ ਕੀਤੀ ਆ ਇਸ ਪਰਸਪੈਕਟਿਵ ਤੋਂ। ਤੇ ਇਹਦੀ ਪੋਲਿਟਿਕਸ ਆਫ ਜਿਹੜੀ ਸਾਡੀ ਹੈ ਉਸ ਸਮੇਂ ਦੀ, ਕਿਉਂਕਿ ਇੱਕ ਪਰਟੀਕੂਲਰ ਕਲੋਨੀਅਲ ਪੀਰੀਅਡ ਦੇ ਵਿੱਚ ਹਿਸਟਰੀ ਦਾ ਇੱਕ ਜਿਹੜਾ ਮਾਡਲ ਆ ਰਿਹਾ, ਕਿਉਂਕਿ ਉਹਦੇ ਨਾਲ ਵੀ ਤੁਸੀਂ ਆਰਗਿਊ ਤਾਂ ਕਰਨਾ ਹੀ ਪੈਣਾ ਤੁਹਾਨੂੰ, ਔਰ ਭਾਈ ਵੀਰ ਸਿੰਘ ਇਜ਼ ਵੈਰੀ ਕੌਨਸ਼ੀਅਸ ਅਬਾਊਟ ਦੈਟ। ਤਾਂ ਕੀ ਭਾਈ ਵੀਰ ਸਿੰਘ ਉਸ ਤਰ੍ਹਾਂ ਦੀ, ਕਿਉਂਕਿ ਉਹ ਇੱਕ ਤਰ੍ਹਾਂ ਦਾ ਲਵ ਤੇ ਹੇਟ ਦਾ ਰਿਲੇਸ਼ਨ ਵੀ ਤੁਹਾਡਾ ਹੈ, ਜੇ ਤੁਸੀਂ ਉਹਨੂੰ ਲਾਕੀਅਨ ਸੈਂਸ ਦੇ ਵਿੱਚ ਥੋੜਾ ਸਮਝਣ ਦੀ ਅਸੀਂ ਕੋਸ਼ਿਸ਼ ਕਰੀਏ, ਤਾਂ ਕੀ ਉਸ ਪਰਸਪੈਕਟਿਵ ਤੋਂ ਵੀ ਅਸੀਂ ਦੇਖ ਸਕਦੇ ਹਾਂ? ਹਾਂਜੀ, ਫਰਸਟਲੀ ਥੈਂਕ ਯੂ ਤੁਸੀਂ ਜਿਹੜੇ ਸਵਾਲ ਪੁੱਛੇ। ਪਹਿਲੀ ਗੱਲ, ਮੈਂ ਨਾ ਆਪਣਾ ਪਰਸਪੈਕਟਿਵ ਐਡ ਨਹੀਂ ਕੀਤਾ, ਮੈਂ ਕਿਹਾ ਉਹਨਾਂ ਨੇ ਇਹ ਗੱਲਾਂ ਕੀਤੀਆਂ, ਮੈਂ ਉਹਨੂੰ ਪੈਰਾਫਰੇਜ਼ ਜ਼ਰੂਰ ਕੀਤਾ ਕਈ ਥਾਵਾਂ 'ਤੇ। ਆਈ ਵਾਂਟ ਟੂ ਬੀ ਵੈਰੀ ਕਲੀਅਰ ਔਨ ਦੈਟ। ਇਨ ਕਪਲ ਆਫ ਪਲੇਸਿਸ ਮੈਂ ਆਪਣੀ ਜਰਨੀ ਵਿੱਚ ਆਪਣੀ ਸ਼ੁਰੂ 'ਚ ਦੱਸੀ ਸੀ ਕਿਉਂ ਮੈਂ ਇਹਨੂੰ ਸਟੱਡੀ ਕਰ ਰਿਹਾ ਇਸ ਤਰ੍ਹਾਂ। ਦੇਖੋ, ਇਹ ਓਪੀਨੀਅਨ ਤੁਸੀਂ ਮੰਗ ਰਹੇ ਹੋ, ਮੈਂ ਉਹਦੇ ਵੱਲ ਨਹੀਂ ਜਾਵਾਂਗਾ ਇਸ ਵੇਲੇ ਜ਼ਿਆਦਾ। ਜਿਹੜਾ ਤੁਹਾਡਾ ਸਵਾਲ ਆ ਟਾਈਮ ਬਾਰੇ, ਆਈ ਥਿੰਕ ਕਿ ਇਹਦੇ ਉੱਤੇ ਸਮਝਣ ਦੀ ਹੋਰ ਲੋੜ ਆ। ਵੈਸੇ ਮੈਂ ਆਪਣੇ 2 ਹਵਾਲੇ ਉਹਦੇ ਦਿੱਤੇ ਸੀ, ਉਹਨਾਂ ਨੇ ਐਪੀਸੋਡਿਕਲ ਅਤੇ ਕ੍ਰੋਨੋਲੋਜੀਕਲ ਇਸ਼ੂਜ਼ ਬਾਰੇ ਗੱਲ ਕੀਤੀ ਹੈਗੀ, ਬਟ ਬਾਣੀ ਵਿੱਚ ਇਹਦਾ ਹੈ ਜ਼ਿਕਰ। ਇਨਫੈਕਟ ਉਹਨਾਂ ਨੇ ਉਹਦਾ ਇਨਡਾਇਰੈਕਟ ਗੱਲ ਕੀਤੀ ਜਦੋਂ ਉਹਨਾਂ ਨੇ ਕਿਹਾ ਸੱਚ ਨੂੰ ਮੈਂ ਟ੍ਰਾਂਸਲੇਟ ਕੀਤਾ ਤਾਂ ਹੀ ਇਟਰਨਲ, ਮਤਲਬ ਟਾਈਮ ਦਾ ਲੀਨੀਅਰਿਟੀ ਔਰ ਸਰਕੂਲੈਰਿਟੀ ਦੋਨਾਂ ਨੂੰ ਡਿਸਟਰਪਟ ਹੋ ਰਿਹਾ ਉਹਦੇ 'ਚ। ਦਿਸ ਇਜ਼ ਵਾਈ ਕਈ ਵਾਰੀ ਨਾ ਜਦ ਸਿੱਖੀ ਨੂੰ ਪ੍ਰੈਜ਼ੈਂਟ ਕਰਨਾ ਹੁੰਦਾ, ਨਾ ਅਸੀਂ ਆਰੀ ਧਰਮਾਂ 'ਚ ਨਾ ਸਮੈਟਿਕ ਸਾਮੀ ਧਰਮਾਂ 'ਚ ਫਿੱਟ ਹੁੰਦੇ ਆ। ਇਸੇ ਤਰ੍ਹਾਂ ਹਿਸਟੋਰੀਕਲ ਮਾਡਲਸ ਵੀ ਉਹਨਾਂ ਨੇ ਨਹੀਂ ਕਿਹਾ ਕਿ ਇੱਕੋ ਹੀ ਅਪਣਾਓ, ਉਹ ਤਾਂ ਦੱਸ ਰਹੇ ਹੈ ਕਿ ਕਿਹੜੇ ਕੌਂਟੈਕਸਟ 'ਚ ਕਿਹੜਾ ਅਪਣਾਇਆ ਗਿਆ ਸਿੱਖਾਂ ਵੱਲੋਂ। ਬਟ ਇਵੈਂਚੁਅਲੀ ਜਿਹੜਾ ਜ਼ਿਆਦਾ ਮੰਨਿਆ ਜਾਂਦਾ ਸੀ ਉਹ ਜਿਹੜਾ ਐਸੈਂਸ ਵੱਲ ਜਾ ਰਿਹਾ, ਉਹਦੇ ਵੱਲ ਜਾ ਰਹੇ ਸੀ। ਸੋ ਆਈ ਵੁੱਡ ਸੇ ਐਬਸੋਲੂਟਲੀ ਟਾਈਮ ਦੇ ਕੁਐਸਚਨ 'ਤੇ ਇਟ ਇਜ਼ ਨਾਟ ਅਬਾਊਟ, ਇਨਫੈਕਟ ਜਿਹੜੀ ਪਿਛਲੇ 20 ਸਾਲਾਂ ਵਿੱਚ ਟਾਈਮ ਦੀ ਗੱਲ ਆ, ਉਹ ਇਸ ਗੱਲ ਦਾ ਹਾਮੀ ਹੋਰ ਭਰ ਰਹੀ ਹੈ ਕਿ ਹੋਰ ਖੋਜ ਹੋਣੀ ਚਾਹੀਦੀ ਹੈ ਕਿ ਵੀ ਲਿਵ ਇਨ ਅ ਵੈਰੀ ਡਿਫਰੈਂਟ ਆਈਡੀਆ ਆਫ ਟਾਈਮ। ਇਹ ਤਾਂ ਸਿਰਫ ਰੈਫਰੈਂਸਿਸ ਨੇ ਜਿਵੇਂ ਅਸੀਂ ਬਣਾ ਲਈਆਂ ਨੇ ਹੁਣ। ਨੋਬਡੀ ਇਵਨ ਨੋਜ਼ ਕਿ ਉਹਦਾ ਪੈਟਰਨ ਕੀ ਹੈ। So we are just referring to a particular moment as we understand it and how now we have defined it. Even, you know, I grew up in Kansas City partly. मैं उत्थे एक बार बड़ा इंटरेस्ट होया, उत्थे रेलवेज़ का ना बड़ा इंट्रेंसिक नेटवर्क आ, मैं टाइम की गल ते लिया, मैं उत्थे म्यूजियम च गया, तो सेकंड लार्जेस्ट हब हुंदा सी अमेरिका दा आफ्टर शिकागो ऑफ रेलवे नेटवर्क। उत्थे मैं पहली बार देखिया कि जिन्होंने असी अजकल टाइम कहते हैं कि 6 बजण 10 मिनट ने अजकल जिवें कहण लग गए, ये पहली बार रेलवे दे करके बनिया सी, नहीं तो उत्थे भी नहीं टाइम हुंदा सीगा। जिवें आपां कहंदे ने कि इन्ने क वेले आ जाओ, इस वेले लैंदे वेले, लाइक देयर आर डिफरेंट पहर दा आइडिया सी हिंदुस्तानी परंपरा। सो आवर आइडिया ऑफ इवन इन लिनियरिटी इज सो न्यू, इज ओनली 100 years old। सो बाणी दे विच हैगा कि जिहड़ा टाइम आ, जिहड़ी लैंगुएज आ, जिहड़ियां कंसैप्शनस ने, इफ आई मे कॉल इट एज आई अंडरस्टैंड, ये बड़ियां डिसरप्टिव ने। नोबडी कैन से इट्स ओनली दिस। ਜਿਹੜਾ ਸੈਕਿੰਡ ਪਾਰਟ ਆ, ਐਬਸੋਲੂਟਲੀ ਉਹ ਪਰਸਪੈਕਟਿਵਸ ਨੂੰ ਸਾਰਿਆਂ ਨੂੰ ਦੇਖਣ ਦੀ ਲੋੜ ਆ। ਹੀ ਇਜ਼, ਡਾਕਟਰ ਵੇਲ ਸਿੰਘ ਨੇ ਵੀ ਮੈਂਸ਼ਨ ਕੀਤਾ, ਮੈਂ ਆਪਣੇ 'ਚ ਵੀ ਗੱਲ ਕੀਤਾ, ਐਵਰੀਥਿੰਗ ਇਜ਼ ਪੋਲੀਟੀਕਲ। ਇਸ ਗੱਲ ਤੋਂ ਤਾਂ ਕੋਈ ਭੱਜ ਹੀ ਨਹੀਂ ਸਕਦਾ ਨਾ। ਈਵਨ ਵੈਨ ਦੇ ਥਿੰਕ ਦੇ ਆਰ ਬੀਇੰਗ ਸਪਿਰਿਚੁਅਲ, ਇਟ ਇਜ਼ ਵੈਰੀ ਪੋਲੀਟੀਕਲ। ਇਟਸ ਅ ਪੋਲੀਟੀਕਲ ਕੌਨਸ਼ੀਅਸਨੈਸ ਉਹਨਾਂ ਵਿੱਚ ਪੂਰੀ ਹੈ। ਬਟ ਇੱਕ ਗੱਲ ਮੈਂ ਉਹਦੇ ਵੱਲ ਇਸ਼ਾਰਾ ਕਰਾਂਗਾ ਕਿ ਉਹ ਪਰਸਪੈਕਟਿਵ ਤਾਂ ਪੜ੍ਹੋ, ਹੋਰ ਵੀ ਪੜ੍ਹ ਲਓ, ਬਟ ਭਾਈ ਵੀਰ ਸਿੰਘ ਇਜ਼ ਅ ਪ੍ਰੋਡਕਟ ਆਫ 2 things, not 1। ਇਟਸ ਨਾਟ ਜਸਟ ਕਲੋਨੀਅਲਿਜ਼ਮ। ਇਹ ਉਹਨਾਂ ਬਾਰੇ ਕ੍ਰਿਟਿਸਿਜ਼ਮ ਦਿੱਤਾ ਜਾਂਦਾ, ਬਟ ਉਹ ਅਧੂਰੀ ਹੈਗਾ। ਉੱਥੇ ਮੈਂ ਰੀਕਨਸੀਡਰੇਸ਼ਨ ਲਈ ਕਹਾਂਗਾ, ਹੋ ਸਕਦਾ ਮੈਨੂੰ ਤੁਸੀਂ ਦੱਸ ਦਿਓ ਹੋਰ ਮੈਂ ਵੀ ਕੰਸੀਡਰ ਕਰ ਲਾਂਗਾ। ਉਹ ਹੈਗੇ ਨੇ ਗਿਆਨੀ ਸੰਪਰਦਾਇ ਦੇ ਟ੍ਰੈਡੀਸ਼ਨਸ ਆਲਸੋ। ਗਿਆਨੀ ਸੰਪਰਦਾ ਕਿਹੜਾ ਕਲੋਨੀਅਲ ਹੈਗੀ, ਉਹਦਾ ਜਿਹੜਾ ਆਪਣੇ ਜਿਹੜੀਆਂ ਗੱਲਾਂ ਹੋਈਆਂ ਸੀ ਇੰਡਿਕ ਪਰੰਪਰਾ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਸਿੱਖਾਂ ਨੇ ਅਪਣਾ ਲਈ, ਜਿਹਨੂੰ ਅੱਜ ਕੱਲ੍ਹ ਅਸੀਂ ਸਿਰਫ ਦਮਦਮੀ ਟਕਸਾਲ ਕਹਿਣ ਲੱਗੇ ਨੇ, ਉਹਦੇ 'ਚ ਵਰਾਇਟੀਜ਼ ਸੀਗੀਆਂ ਬੜੀਆਂ। ਉਹਨਾਂ ਨੇ ਜੋ ਉਦਾਸੀਆਂ ਨੇ ਕੀਤਾ ਜਾਂ ਜੋ ਨਿਰਮਲਿਆਂ ਨੇ ਕੀਤਾ, ਉਹਨਾਂ 'ਚ ਲੈ ਕੇ ਉਹਨੂੰ ਸਿਖਰ 'ਤੇ ਲਿਜਾਣ ਲਈ ਬਾਣੀ ਅੱਗੇ ਲਿਆਏ ਹੋਰ, ਹੈ ਨਾ। ਉਹ ਉਹਨਾਂ ਦੀ ਟ੍ਰੇਨਿੰਗ ਆ। ਇਨਫੈਕਟ ਉਹਨਾਂ ਦੇ ਗ੍ਰੈਂਡਫਾਦਰ ਦੇ ਥਰੂ ਵੀ ਉਹੀ ਟ੍ਰੇਨਿੰਗ ਆ ਰਹੀ ਸੀ ਉਹਨਾਂ ਦੀ। ਸੋ ਹੀ ਇਜ਼ ਅ ਪ੍ਰੋਡਕਟ ਆਫ ਡਾਕਟਰ ਹਰਬੰਸ ਸਿੰਘ ਨੇ ਬੈਸਟ ਲਿਖਿਆ ਉਹਨਾਂ ਬਾਰੇ। ਹੀ ਹੈਜ਼ ਅ ਲਾਈਨ, ਹੀ ਸੇਜ਼ ਹੀ ਇਜ਼ ਟੇਕਿੰਗ ਦ ਓਲਡ ਐਂਡ ਕਨੈਕਟਿੰਗ ਇਟ ਟੂ ਦ ਨਿਊ। ਹੀ ਇਜ਼ ਬ੍ਰਿੰਗਿੰਗ what Indic traditions have been and learning the new oriental the British tradition ਜਿਹਨੂੰ ਅਸੀਂ ਕਹਿ ਸਕਦੇ ਹਾਂ, ਤੇ ਉਹ colonial tradition ਤੇ ਉਹਨਾਂ ਦਾ ਸੰਵਾਦ ਕਰਾ ਰਹੇ ਨੇ। ਹੁਣ ਲਾਈਫ ਵਿੱਚ ਵੀ ਇਹੀ ਦਿਖਦਾ। ਡਾਕਟਰ ਗੰਡਾ ਸਿੰਘ ਦੀ ਕਿਉਂਕਿ ਜ਼ਿਕਰ ਹੋਇਆ, ਉਹਨਾਂ ਦੀ ਹੀ ਹੈਗੀ ਇੱਕ ਰਿਪੋਰਟ ਲੱਗੀ ਹੋਈ ਔਨ ਦ seditious literature of ਪੰਜਾਬ 1911 ਦੀ ਰਿਪੋਰਟ। ਉਹਦੇ ਵਿੱਚ ਭਾਈ ਵੀਰ ਸਿੰਘ ਬਾਰੇ ਇਹ ਲਿਖਿਆ, ਕਹਿੰਦੇ ਜਿਹੜੇ ਬ੍ਰਿਟਿਸ਼ ਗਵਰਨਮੈਂਟ ਦੇ ਨਾਲ ਨੇ ਚੀਫ ਖਾਲਸਾ ਦੀਵਾਨ ਵਾਲੇ, ਉਹ ਵੀ ਇਹਦੀ ਰਾਏ ਲੈਂਦੇ ਨੇ। ਤੇ ਜਿਹੜਾ
ਪੁਜਾਰੀ ਹੈਗਾ ਹਰਮੰਦਰ ਸਾਹਿਬ ਦਾ, ਉਹ ਵੀ ਸਟੂਜ ਆਪਰੇਸ਼ਨ ਕਰਦਾ, ਉਹ ਵੀ ਇਹਨਾਂ ਦੀ ਰਾਏ ਲੈਂਦਾ, ਤੇ ਜਿਹੜੇ ਇਹਨਾਂ ਦੇ ਖਿਲਾਫ ਲੜ ਰਹੇ ਨੇ ਉਹ ਵੀ ਇਹਨਾਂ ਦੀ ਰਾਏ ਲੈਂਦੇ ਨੇ। ਸੋ ਸਭ ਤੋਂ ਡੇਂਜਰਸ ਬੰਦਾ ਇਹ ਆ, ਕਿਉਂਕਿ ਇਹ ਆ ਬਾਣੀ। ਆਈ ਐਮ ਬ੍ਰਿੰਗਿੰਗ ਦਿਸ ਮੇਰੇ ਵਰਕ ਤੋਂ। ਆਈ ਡੋਂਟ ਕੰਸੀਡਰ ਭਾਈ ਵੀਰ ਸਿੰਘ ਟੂ ਬੀ ਅ ਪਰਫੈਕਟ ਮੈਨ। ਬਾਣੀ ਮੁਤਾਬਕ ਆਈ ਕੰਸੀਡਰ ਟੂ ਬੀ ਐਨ ਐਕਸਲੈਂਟ ਮੈਨ। ਪਿਛਲੀ ਵਾਰੀ ਮੈਂ ਉਹਨਾਂ ਦਾ ਇੱਕ ਹੋਰ ਲੈਕਚਰ ਕੀਤਾ ਸੀ, ਹਾਊ ਹੀ ਇਜ਼ ਐਨ ਐਕਸਲੈਂਟ ਐਕਸੀਜੀਟ। ਉਹ ਕੁਆਲਿਟੀ ਤਾਂ ਦੇਖੋ ਬੰਦਾ ਹੈ ਕਿੰਨਾ ਵੱਡਾ। ਸੋ ਉਸ ਕੁਆਲਿਟੀ ਵਿੱਚ ਬਾਣੀ ਮੁਤਾਬਕ ਹੀ ਇਜ਼ ਜਿਹੜੇ ਪੂਰਨਤਾ ਵੱਲ ਜਾ ਰਹੇ ਨੇ, ਜਿਨ੍ਹਾਂ ਵਿੱਚ ਪੋਲੀਟੀਕਲ ਕੌਨਸ਼ੀਅਸਨੈਸ ਵੀ ਹੈ ਅਤੇ ਸਪਿਰਿਚੁਅਲ ਕੌਨਸ਼ੀਅਸਨੈਸ ਵੀ ਹੈ। ਬਿਕੋਜ਼ ਐਵਰੀ ਰਿਸਪੌਂਸ, ਈਵਨ ਟੁਡੇ, ਆਪਾਂ ਆਪਣੀ ਗੱਲ ਹੋਈ ਟੁਡੇ ਕਰਿਕੂਲਮਸ ਪਿਛਲੇ 20 ਸਾਲਾਂ 'ਚ ਦਿੱਲੀ 'ਚ ਕੀ ਹੋਇਆ? ਸੁਪਰੀਮ ਕੋਰਟ ਕੇਸਿਸ ਤੇ ਕਰ ਜਿੱਤ ਕੇ NCERT ਫਿਰ ਕਿਤਾਬਾਂ ਨਹੀਂ ਬਦਲਦੀ। ਇਟ ਇਜ਼ ਪੋਲੀਟੀਕਲ। ਪੜ੍ਹਾਉਣਾ ਉਹਨਾਂ ਦੇ ਗੁਰੂ ਤੇਗ ਬਹਾਦਰ ਪਾਤਸ਼ਾਹੀ ਬਾਰੇ, ਬਟ ਲਿਖਣਾ ਕੀ ਹੈ ਉਹ ਵਰਡ ਚੋਇਸ ਤੇ ਆ। ਇਹੀ ਹਰਜੋਤ ਓਬਰੋਏ ਦਾ ਹੀ ਇਜ਼ ਡੂਇੰਗ, ਕਿਉਂਕਿ ਮੈਂਸ਼ਨ ਕੀਤਾ ਗਿਆ। ਆਈ ਲਵ ਦੈਟ ਬੁੱਕ ਵੈਨ ਆਈ ਰੈਡ ਇਟ, when I didn't know anything else, because it was written in beautiful English and I needed beautiful English. It's amazing. It's a sociological study, you can say even somewhat historical, but pronouncements are theological. ਇਹ ਤਾਂ ਇਹ ਹੋਇਆ ਕਿ ਮੈਂ ਦਿੱਲੀ 'ਚ ਆ ਕੇ ਪਿਛਲੇ 10 ਸਾਲ ਦੇਖਾਂ ਕਿ ਦਿੱਲੀ ਦੇ ਸਿੱਖ ਨੇ ਤੇ ਕਹਾਂ ਇਹ ਸਿੱਖੀ ਆ, ਇਹ ਤਾਂ ਕੋਈ ਗੱਲ ਨਹੀਂ ਹੋਈ। and he completely ignored the contemporary evidence. This is why I'm bringing it. Bhai Vir Singh does not ignore the contemporary evidence. Harjot Oberoi completely ignored Sri Gursopa, ਜਿਹਦੇ ਵਿੱਚ ਇੰਨਾ ਡੀਟੇਲ ਹੈਗਾ ਕਿ ਕੀ ਹੋਇਆ ਸੀ। That's how this Macleodian thesis became ਕਿ ਇਹ ਸਾਰੀ ਖਾਲਸਾ ਆਈਡੈਂਟੀਟੀ ਇਜ਼ ਅ ਸਿੰਘ ਸਬ ਆਈਡੈਂਟੀਟੀ। ਬਟ ਆਈ ਡੋਂਟ ਵਾਂਟ ਟੂ ਗੋ ਦੇਅਰ। ਉਹ ਤੁਹਾਡੇ ਜਿਹੜਾ ਗੱਲ ਸੀ ਉਹਦੇ 'ਚ ਮੈਂ ਕਹਿ ਰਿਹਾ ਕਿ ਭਾਈ ਵੀਰ ਸਿੰਘ is actually an incredible amalgamation, because every response is in the culture you live. ਉਹਦੇ ਵਿੱਚ ਤੁਹਾਡਾ ਡੇਟਾ ਜਿਹਨੂੰ ਅਸੀਂ ਕਹਿੰਦੇ ਹਾਂ ਜਿੰਨਾ ਜ਼ਿਆਦਾ ਭਰਪੂਰ ਹੁੰਦਾ, ਜਿੰਨਾ ਰਿਚ ਹੁੰਦਾ, ਤੁਸੀਂ ਰਿਸਪੌਂਸ ਫਿਰ ਉੱਦਾਂ ਦਿੰਦੇ ਹੋ। ਐਬਸੋਲੂਟਲੀ ਹੀ ਹੈਜ਼ ਐਨ ਏਜੰਡਾ ਐਂਡ ਹੀ ਡਜ਼ਨਟ ਹਾਈਡ ਇਟ। ਹੀ ਹੈਜ਼ ਈਵਨ ਐਕਸਪ੍ਰੈਸਿਵਲੀ ਰਿਟਨ ਅਬਾਊਟ ਇਟ ਕਿ ਮੈਂ ਤਾਂ ਇਸ ਚੀਜ਼ ਨੂੰ ਉਜਾਗਰ ਕਰ ਰਿਹਾ। ਅੱਜ ਦੇ ਲੈਕਚਰ 'ਚ ਮੈਂ ਕਿਹਾ, ਉਹਨਾਂ ਨੇ ਬਾਰ-ਬਾਰ ਕਿਹਾ ਮੈਂ ਤਾਂ ਇਹ ਚੀਜ਼ ਗੁਰੂ ਦੀ ਤੇ ਬਾਣੀ ਦੀ ਉਜਾਗਰ ਕਰ ਰਿਹਾ। ਸੋ ਹੀ ਇਜ਼ ਵੈਰੀ ਓਪਨ ਅਬਾਊਟ ਇਟ। ਲਾਸਟ ਕੁਐਸਚਨ। ਥੈਂਕ ਯੂ ਫॉर ਵੇਟਿੰਗ। ਤੁਹਾਨੂੰ 2 ਵਾਰ ਸਕਿਪ ਕਰ ਦਿਓ। My question is कि ਤੁਸੀਂ ਨਾ ਇੱਕ ਵਿੱਚ ਗੱਲ ਕਰੀ ਸੀ ਐਂਡ ਕਿ ਸਿੱਖ ਟ੍ਰੈਡੀਸ਼ਨ ਕਹਿ ਲਓ ਜਾਂ ਸਿੱਖੀਜ਼ਮ ਦੇ ਵਿੱਚ ਜਿਹੜੇ ਬਿਲੀਵ ਕਰਦੇ ਨੇ ਉਹ ਗੁਰਬਾਣੀ ਨੂੰ ਪ੍ਰਾਇਰ ਰੱਖਦੇ ਨੇ ਰੈਦਰ ਦੈਨ ਦ ਹਿਸਟਰੀ ਇਟਸੈਲਫ। ਐਂਡ ਤੁਸੀਂ ਉਹਦਾ ਐਗਜ਼ਾਮਪਲ ਗੁਰੂ ਨਾਨਕ ਦੇਵ ਜੀ ਨੂੰ ਵੀ ਕੋਟ ਕੀਤਾ ਹੈ, ਮਾਡਰਨ ਹਿਸਟਰੀ ਲਈ ਭਾਈ ਵੀਰ ਸਿੰਘ ਜੀ ਦਾ ਆਪਾਂ ਉਹਨਾਂ ਤੇ ਡਿਸਕਸ਼ਨ ਕੀਤਾ। ਬਟ ਆਈ ਥਿੰਕ ਸਮਵੇਅਰ ਵੀ ਸਟਕ ਐਟ ਗੁਰੂ ਗੋਬਿੰਦ ਸਿੰਘ ਜੀ, ਬਿਕਾਜ਼ ਉਹਨਾਂ ਤੋਂ ਰਿਲੇਟਿਡ ਜੇ ਆਪਾਂ ਪ੍ਰਾਇਮਰੀ ਸੋਰਸਿਸ ਕਾਊਂਟ ਕਰਦੇ ਤਾਂ ਸਾਨੂੰ ਉਹਦਾ 10 ਗ੍ਰੰਥ ਹੈ। ਸੈਕੰਡਰੀ ਸੋਰਸਿਸ ਵਿੱਚ ਆਪਾਂ ਸ਼੍ਰੀ ਗੁਰੂ ਸੋਭਾ ਲੈ ਲੈਂਦੇ ਹਾਂ, ਕਵੀ ਸੈਨਾਪਤੀ ਜੀ ਦਾ ਗੁਰੂ ਪ੍ਰਕਾਸ਼ ਸੂਰਜ ਪ੍ਰਕਾਸ਼ ਗ੍ਰੰਥ ਵਗੈਰਾ ਇਹ ਸਾਰੇ ਆਪਾਂ ਕਾਊਂਟ ਕਰਦੇ ਹਾਂ। ਸੋ ਨਾਓ ਇਫ ਵੀ ਵਾਂਟ ਟੂ ਸਟੱਡੀ ਅਬਾਊਟ ਗੁਰੂ ਗੋਬਿੰਦ ਸਿੰਘ ਜੀ ਤਾਂ ਆਪਾਂ 10 ਗ੍ਰੰਥ ਨੂੰ ਲੈ ਲੈਂਦੇ ਕਿ ਦੈਟ ਇਜ਼ ਅ ਪ੍ਰਾਇਮਰੀ ਸੋਰਸ। ਬਟ ਜੇ ਆਪਾਂ ਨੂੰ ਐਜ਼ ਅ ਗੁਰਬਾਣੀ ਦੇਖਦੇ ਦੈਟ ਬਿਕਮਸ ਆਬਜੈਕਸ਼ਨੇਬਲ ਔਰ ਕੰਟਰੋਵਰਸ਼ੀਅਲ। ਸੋ ਆਈ ਜਸਟ ਵਾਂਟ ਟੂ ਨੋ ਯੋਰ ਓਪੀਨੀਅਨ ਫॉर ਦਿਸ, that how you deal with this and what's your clear opinion over this. Thank you. Sure. ਥੈਂਕ ਯੂ ਫॉर ਆਸਕਿੰਗ। ਦੇਖੋ ਇਹ 10 ਗ੍ਰੰਥ ਦਾ ਮੁੱਦਾ ਨਹੀਂ ਹੈ, ਨਾ ਮੈਂ ਇਹਨੂੰ ਬਣਾਉਣਾ। ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਮੈਂ 15 ਸਾਲ ਹੋ ਗਏ ਡਿਬੇਟਸ ਤੋਂ ਬਾਹਰ ਆਇਆ, ਬਟ ਮੈਂ ਸਟੱਡੀ ਥੋਰੋਲੀ ਕਰਦਾ। ਓਕੇ, ਕੈਨ ਆਈ ਕੰਟੀਨਿਊ ਜੀ ਪਲੀਜ਼? ਸੋ ਬਟ ਤੁਹਾਡਾ ਕੁਐਸਚਨ ਬੜਾ ਜਾਇਜ਼ ਆ, ਪ੍ਰਾਇਮਰੀ ਤੇ ਸੈਕੰਡਰੀ ਸੋਰਸ। Exactly. I want to relate it to the history itself. I will come to 10th Guru and primary and secondary source. First thing we have to understand is primary source ਕੱਲਾ ਉਹ ਨਹੀਂ ਹੁੰਦਾ ਜਿਵੇਂ ਅਸੀਂ ਲਿਆ ਹੋਇਆ। If you deeply go into it, in fact I will recommend one article because ਅਸੀਂ ਉਹ ਪੜ੍ਹਾ ਰਹੇ ਹਾਂ ਤੇ ਉਹਦੇ 'ਚ ਅਸੀਂ ਡੀਟੇਲ ਡਿਸਕ੍ਰਾਈਬ ਕੀਤਾ ਕਿ ਸਿੱਖਾਂ ਵਿੱਚ ਪ੍ਰਾਇਮਰੀ ਤੇ ਸੈਕੰਡਰੀ ਸੋਰਸ ਕੀ ਨੇ ਐਂਡ ਐਸਟੈਬਲਿਸ਼ਮੈਂਟ ਐਕੈਡਮੀਆ ਵਿੱਚ ਉਹ ਕੀ ਮੰਨੇ ਜਾਂਦੇ ਨੇ। ਉਹਦੇ 'ਚ ਫਰਕ ਆ ਥੋੜ੍ਹਾ ਜਿਹਾ, ਬਿਕਾਜ਼ ਈਵਨ ਵਿਦਇਨ ਪ੍ਰਾਇਮਰੀ ਵਨ ਟੇਕਸ ਮੋਰ ਪ੍ਰਾਇਓਰਿਟੀ ਔਰ ਦੀ ਅਦਰ। ਉਹਦੇ ਵਿੱਚ ਤੁਸੀਂ ਉਹਦੀ ਕੋਲੈਬੋਰੇਸ਼ਨ ਦੇਖਦੇ ਹੋ, ਉਹਦੀ ਡੇਟਿੰਗ ਦੇਖਦੇ ਹੋ ਤੇ ਉਸ ਇੰਡੀਵਿਜੂਅਲ ਦੀ ਕੀ ਹਸਤੀ ਹੈ। ਮਾਈ 5th grade students learn this in US now। ਹੁਣ ਤਾਂ ਮੇਰੇ ਮਿਡਲ ਸਕੂਲ ਤੋਂ ਆ ਗਏ ਨੇ ਬਾਹਰ। 5ਵੀਂ grade 'ਚ ਸਿਖਾਇਆ ਜਾਂਦਾ ਸੀ ਕਿ will you believe this statement and the questions asked were who wrote it, when did they write it, where were they trained. So we should ask same questions. So primary source on 10th Guru, primary source for Sikhi by the way is only Guru Granth Sahib। Then in the primary source of Banis, ਉਹ ਮੈਂ ਆਪਣੇ ਲੈਕਚਰਸ ਕਵਰ ਕੀਤਾ, ਉਹ ਮੇਰਾ ਓਪੀਨੀਅਨ ਨਹੀਂ ਸੀ, ਭਾਈ ਵੀਰ ਸਿੰਘ ਦਾ ਸੀ। ਉਹਨਾਂ ਨੇ ਹੀ ਕਿਹਾ ਵੈਨ ਇਟ ਕਮਸ ਟੂ ਲਾਰਜਰ ਗੁਰਬਾਣੀ ਟ੍ਰੈਡੀਸ਼ਨ 'ਚੋਂ ਬਾਣੀ ਟ੍ਰੈਡੀਸ਼ਨ ਆ ਗਿਆ, ਦੈਨ ਹੀ ਇਨਕਲੂਡਡ ਕਿ ਜਿਹੜੀਆਂ 10ਵੇਂ ਪਾਤਸ਼ਾਹ ਪ੍ਰਥਾਏ 10 ਗ੍ਰੰਥ ਵਰਡ ਯੂਜ਼ ਨਹੀਂ ਹੁੰਦਾ ਸੀ ਪਹਿਲਾਂ ਵੀ, ਅੱਜ ਕੱਲ੍ਹ ਜ਼ਿਆਦਾ ਯੂਜ਼ ਹੋ ਰਿਹਾ।
Bhai Gurdas te Bhai Nand Lal. After that, he said everything else is considered outside of Bani tradition and it's considered historical. Second gal, so whether it's a Bani of any Guru, if it is not in Guru Granth Sahib, in the hierarchy of things, it will be considered secondary. So ਇਸ ਤਰ੍ਹਾਂ ਦੇ ਹਿਸਟੋਰੀਕਲ ਟ੍ਰੈਡੀਸ਼ਨ ਬਣਦਾ ਕਿ ਸਾਡੇ 27 ਗ੍ਰੰਥ ਨੇ। ਸੋ ਇਹ ਨਾ ਤੁਸੀਂ ਲੈ ਲਿਓ ਇੱਕ ਦੋ ਹੀ ਨੇ, ਹੈ ਨਾ। ਜਿਹਦਾ ਰੌਲਾ ਜ਼ਿਆਦਾ ਪੈ ਜਾਂਦਾ ਉਹ ਪੜ੍ਹਿਆ ਹੁੰਦਾ ਨਹੀਂ, ਅਸੀਂ ਠੀਕ ਤਰੀਕੇ ਨਾਲ ਅਸੀਂ ਉੱਤੇ ਬਹਿਸ ਸ਼ੁਰੂ ਕਰ ਦਿੰਦੇ ਹਾਂ। ਸੋ ਉਹ 27 ਸਾਰੇ ਹੀ ਇਹ ਰੈਫਰੈਂਸ ਦਿੰਦੇ ਨੇ। ਗੁਰਮਤ ਮਾਰਤੰਡ ਦੇ ਵਿੱਚ ਉਹਦੇ ਬੜੇ ਜ਼ਬਰਦਸਤ ਰੈਫਰੈਂਸਿਸ ਦਿੱਤੇ ਨੇ। ਯੂ ਹੈਵ ਟੂ ਸਟੱਡੀ ਕਿ ਪਰਪਸ ਕੀ ਸੀ, ਵਿਚ ਇਜ਼ ਵਾਟ ਭਾਈ ਵੀਰ ਸਿੰਘ ਵਾਸ ਐਕਸਪਲੇਨਿੰਗ ਕਿ ਮਹਿਮਾ ਪ੍ਰਕਾਸ਼ ਨੂੰ, ਉਹਨਾਂ ਦਸਮ ਗ੍ਰੰਥ ਨੂੰ ਤੇ ਹੋਰਾਂ ਨੂੰ ਕਿਸ ਲੈਵਲ ਤੇ ਦੇਖਿਆ ਜਾਵੇ। There I mentioned one because he mentioned it, but I'll add one more. It is very clear that we don't know much about Dasme Padsha, but we have two contemporary sources which are not debated. This is the thing I want to know about. We talk about contested things too much. Contested ਗੱਲ ਉਸ ਵੇਲੇ ਕਰਨੀ ਚਾਹੀਦੀ ਹੈ ਜਦ ਕੋਈ ਐਕੈਡੈਮਿਕ ਇਕੱਠੇ ਹੋਣ ਜਾਂ ਜਿਨ੍ਹਾਂ ਨੇ 20-25 ਸਾਲ ਲਾ ਕੇ ਕੁਝ ਪੜ੍ਹਿਆ ਹੋਵੇ, ਤਾਂ ਹੀ ਮੈਂ ਕਹਿੰਦਾ ਕ੍ਰਿਟਿਸਿਜ਼ਮ ਇੰਨੀ ਚੀਜ਼ ਥੋੜ੍ਹੀ ਹੋ ਜਾਂਦਾ। But two uncontested sources exist on the life of Guru Gobind Singh. One is Ganjnama, ਉਹਦੇ 'ਚ ਇੱਕ ਚੈਪਟਰ ਹੈ Sultanate-e-Daham on the 10th Guru. ਉਹਦੇ ਵਿੱਚ ਇੱਕ spiritual element ਹੈ ਜਿਹੜਾ mostly translate ਨਹੀਂ ਹੋਇਆ। I'm recently working on personally for myself, ਮੈਂ ਕੀਤਾ ਸੀ, ਹੁਣ ਮੈਂ publish ਵੀ ਕਰਾਂਗਾ ਇਹਨੂੰ। ਉਹਦੇ ਵਿੱਚ ਨਾ ਉਹਨਾਂ ਨੇ it's like a poetic genre ਕਿ ਹਰ ਲੈਟਰ ਪਰਸ਼ੀਅਨ ਦਾ, ਗੱਗੇ ਦਾ ਮਤਲਬ ਕੀ ਹੈ ਗੋਬਿੰਦ ਵਿੱਚ, ਬੱਬੇ ਦਾ ਕੀ ਹੈ, ਨੰਨੇ ਦਾ ਕੀ ਹੈ, ਦਾ ਮਤਲਬ ਉਹਦੇ ਫਾਰਸੀ ਦੇ ਨੇ, ਮੈਂ ਅੰਗਰੇਜ਼ੀ ਪੰਜਾਬੀ ਕਰਕੇ ਦੱਸ ਰਿਹਾ ਉਹਦਾ, ਉਹ ਚੀਜ਼ਾਂ ਦੱਸੀਆਂ ਨੇ। ਹੀ ਇਜ਼ ਅ ਕੋਰਟ ਪੋਇਟ ਆਫ ਗੁਰੂ ਗੋਬਿੰਦ ਸਿੰਘ, ਪਿਆਰਾ ਸਿੰਘ ਪਦਮ ਮੁਕਤਾਵਾ ਕੋਈ ਸ਼੍ਰੋਮਣੀ ਕਵੀ ਬੰਦੇ ਜਾਂਦੇ ਸੀ। ਐਂਡ ਉਹ ਸਿੱਖ ਟ੍ਰੈਡੀਸ਼ਨ ਨੇ ਦਿਸ ਇਜ਼ ਵਾਈ ਐਕਸੈਪਟਡ ਐਮ ਐਸ ਬੀਇੰਗ ਆਲਮੋਸਟ ਐਟ ਦਾ ਬਾਣੀ ਲੈਵਲ ਬਟ ਨਾਟ ਗੁਰਬਾਣੀ। ਫਰਕ ਆ ਗਿਆ ਦੋ ਚੀਜ਼ਾਂ 'ਚ। ਓਕੇ, ਸੈਕਿੰਡ ਸੋਰਸ ਹੈ ਸ੍ਰੀ ਗੁਰੂ ਸੋਭਾ। People contest when it was finished. Nobody contests, it was not contemporary. 1711 is the latest research. I have read what Anne Murphy has written. I have read 3 translations available. I have also, I mean, I read about these things. Eventually मैं तो वो देखा collaboration कितने आई। Collaboration आ रही है कि somewhere it was completed after Jyoti Jyot of Guru Gobind Singh Maharaj. And I recently just went a thorough study of it again in the last 3 months. Because I am convinced we don't know the thoughts of Guru Gobind Singh Maharaj. We actually don't. ਸਾਡੇ ਕੋਲ 2-3 ਮੇਜਰ ਬੁਲੇਟਸ ਨੇ, ਅਸੀਂ ਉਹੀ ਕਹੀ ਜਾਂਦੇ ਹਾਂ ਦਸਵੇਂ ਪਾਤਸ਼ਾਹ ਬਾਰੇ। ਰਿਮੈਂਬਰ ਗੁਰੂ ਇਜ਼ ਮੋਰ ਅਬਾਊਟ देयर ਥਾਟਸ। ਉਹ ਸ੍ਰੀ ਗੁਰੂ ਸੋਭਾ ਜਿਹੜੇ ਸੀ ਅੱਜ ਕੱਲ੍ਹ ਹਿਸਟੋਰੀਕਲ ਡਿਟੇਲ ਮੰਗਦੇ ਆ, ਕ੍ਰੋਨੋਲੋਜੀਕਲ ਆਈਡੀਆ ਵਾਲੇ, ਉਹ ਸ੍ਰੀ ਗੁਰੂ ਸੋਭਾ ਵਿੱਚ ਮਿਲਦੇ ਨੇ। ਇਜ਼ ਐਵਰੀਥਿੰਗ ਐਕੂਰੇਟ? ਨੋ, ਬਿਕਾਜ਼ ਇਟਸ ਨਾਟ ਬਾਣੀ। ਸੋ ਦੈਨ ਵੀ ਹੈਵ ਟੂ ਮੈਜਰ ਇਟ ਅਗੇਂਸਟ ਬਾਣੀ। ਬਟ ਉਹਦਾ ਅਪਰੋਚ ਦੇਖੋ, ਹੀ ਇਜ਼ ਰਾਈਟਿੰਗ ਅਬਾਊਟ ਕੀ ਹੋਇਆ, ਕਿੱਥੇ ਹੋਇਆ, ਗੁਰੂ ਨਾਲ ਟਰੈਵਲ ਕਰ ਰਹੇ ਨੇ, ਤੁਹਾਨੂੰ ਡੀਟੇਲਸ ਦੇ ਰਹੇ ਨੇ। So those are the kind of things available. So on Dasme Pasha, I would say read those two. Those are contemporary. And then we have Mahima Prakash and other Prakashes as well. But other my benti hun hogi, main apna request bhi kara tanu sareyan nu and a disclaimer. Look, everything is not academic. Remember, most people need general stuff. The problem I'm noticing for actually I'm going to say since 1997, and I'm sharing that year. That's the year the 2 committees were made by Akal Takht Sahib, one on Dasam Granth and one on RSS. ਕੀ ਕਰ ਕੀ ਰਹੇ ਨੇ। ਮੈਂ ਉਹਦੇ 'ਚ ਨਾ ਸਾਇਲੈਂਟ ਮੈਂਬਰ ਸੀ, ਬੈਠਾ ਹੁੰਦਾ ਸੀ ਚੰਡੀਗੜ੍ਹ ਦੀ ਮੀਟਿੰਗ ਅਤੇ ਦਿੱਲੀ 'ਚ। ਉਹਨਾਂ ਨੇ ਅੱਜ ਤੱਕ ਕੁਝ ਨਹੀਂ ਕਰਕੇ ਦਿੱਤਾ ਹੈ। ਪ੍ਰੋਬਲਮ ਇਜ਼ these are not new problems. We have had these problems even earlier. There are external attacks. ਕਦੇ ਉਹ ਕੋਈ ਪੋਲੀਟੀਕਲ ਸਕੈਟਰਸ ਹੁੰਦੇ ਨੇ, ਉਹਦੇ ਰੂਪ ਅਰਲੀਅਰ ਕੁਛ ਹੋਰ ਹੁੰਦੇ ਸੀਗੇ। ਆਰਿਆ ਸਮਾਜੀ ਡਿਡ ਦੈਟ ਟੂ, ਉਹਨਾਂ ਨੇ ਖੁੱਲ੍ਹ ਕੇ ਕੀਤਾ ਸੀਗਾ। ਐਂਡ ਦੈਨ that's when early 20th century, including a Dalit writer, Gyani Dit Singh, handled him well. Lot of Dalits. ਨਹੀਂ ਚਲੋ ਆਪਾਂ ਉੱਧਰ ਨਹੀਂ ਜਾਂਦੇ। I'm not into titles. I'm into the behaviors. Titles ਦਾ ਕੋਈ ਅੰਤ ਨਹੀਂ, ਅੱਜ ਕੱਲ੍ਹ ਲੋਕੀ ਦੇ ਹੀ ਜਾਂਦੇ ਨੇ, ਤੇ ਉਹਦਾ ਕੋਈ ਫਰਕ ਨਹੀਂ ਪੈਂਦਾ। They are for sale. I'm not kidding you. Sainthood has a actual price tag now in Catholic Church. ਤੇ ਪੰਜਾਬੀ ਦੇ ਸਿੱਖਾਂ ਤੇ ਇੰਡੀਆ ਵਿੱਚ ਤਾਂ ਤੁਹਾਡੇ ਸਾਹਮਣੇ ਹੀ ਆ, ਰੇਪਿਸਟ ਵੀ ਬਣੇ ਹੋਏ ਨੇ। So let's not go there. We are trying to learn here. So ਉਹਦੇ ਵਿੱਚ ਮੈਂ ਇਹ ਕਹਿ ਰਿਹਾ ਕਿ there is a way to study them. And he gave an approach. You can disagree with the approach, but look at
the level of details and understanding, and then you can pick what you want to read. ਇਹ ਤਾਂ ਇੱਕ ਉਹਦਾ ਸਰਵੇ ਸੀ ਉਸ ਗੱਲ ਦਾ. ਸੋ ਮਾਈ ਡਿਸਕਲੇਮਰ ਇਜ਼, ਮੈਂ ਵੀ ਜੋ ਕਿਹਾ ਤੁਸੀਂ ਮੇਰੀ ਗੱਲ ਨਾ ਇੰਨੀ ਛੇਤੀ ਮੰਨ ਲਿਓ, ਮੈਂ ਤਾਂ ਬਹੁਤ ਘੱਟ ਆਪਣੀ ਐਡ ਕੀਤੀ ਹੈ, ਥੋੜਾ ਪੈਰਾਫਰੇਜ਼ ਜ਼ਰੂਰ ਕੀਤੀ ਹੈ. ਬਟ ਮਾਈ ਹੋਪ ਇਜ਼ ਦੈਟ you can also look at Bhai Vir Singh as somebody who understands elements of aspects of history, not just creative writing, not just Gurbani, not just editing, not just exegete, not just novelist, not just philanthropist, not just a planner, not just a founder of banks and colleges and presses. Look at the man. ਉਹਦੇ 'ਚ ਇਹ ਐਂਗਲ ਬਹੁਤ ਵੱਡਾ ਐਂਗਲ ਹੈ ਹਿਸਟਰੀ ਦਾ. I have never seen anyone write this detailed approach to how to approach history from Sikh angle. That's the first I have seen. I hope I get to see more of these with the new students, especially the ones sitting here doing PhDs. So thanks to everyone, and thanks to Sadan, and thanks to Dr. Bhai Vir Singh and all of you for coming here and allowing me to share a few elements. All mistakes are mine. Take the larger element and connect to history in a more creative way, not necessarily in just chronological way. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ.